जसबीर भुल्लर का नॉवल है मुहूर्त, समर्पण है। सुपने पल्ले बन के माया नगरी नूं तुर गए उन्हां पुत्तां दे नां जिन्हां उत्ते वक्त ने लीक फेर दित्ती है, ते उन्हां मावां दे नां जिन्हां दियां बुढ़ियां अखां विच आंदरां दे टोटियां लई वापसी दी उड़ीक हाले नहीं हंभी। भाग एक, बोध बिरख दी छां। पहला अंग। थ्री व्हीलर लॉ कॉलेज रोड दे एक अध खुले लोहे दे फाटक अगे रुक गया। सुहेल ने समान उतार के हेठां रख्या ते थ्री व्हीलर वाले नूं भाड़ा दे के तोर दिता। उन्हें उबासी लैंदिया आकड़ भन्नी ते तण के सीधा खलो गया। उहदा समान सड़क उत्ते पिया सी। समान चुकण तों पहलां उन्हें नजर भर के बीम दे सहारे लटक रहे चिट्टे बोर्ड दे काले हरफां नूं पढ़िया, फिल्म एंड टैलीविजन इंस्टीट्यूट ऑफ इंडिया। वह मुस्कुराया। उहदे सुपनियां दे महल दा नींह पत्थर रख्या जा चुका सी, हुण वह फिल्म इंस्टीट्यूट दा विद्यार्थी सी। गेट दे नेड़े ही सड़क दे किनारे कैफेटेरिया वैन खड़ी सी। वैन दे नाल बेंच उत्ते एक अधखड़ जिहा बंदा बैठा सी। किसे हारे हुए बंदे वर्गा उहदा चेहरा सी, कुछ कुछ गुआचा होया ते उदास। उहदी दाढ़ी दे वाल करड़ बरड़े सन ते सूइयां वांग सीधे खड़े सन। लगदा सी उहने कई दिनां तों हजामत नहीं कीती। उह कुछ चिर सुहेल नूं घूरदा रिहा ते फिर उठ के उहदे वल आ गया। नवें बैच विच दाखला लिया? उहने उंगलां च फसी हुई सिगरेट दा लम्मा कश लिया ते चुटकी मार के गुल झाड़ दिता। बेगाने शहर च किसी अजनबी दा ठेठ पंजाबी च पुछया सवाल उहदे अपने होण दी तसदीक वर्गा सी। सुहेल ने हाँ विच सिर हिलाया। तू जानना मैनू? उस अजनबी दा चेहरा मोहरा ना इंस्टीट्यूट दे अध्यापक वाला सी ते ना विद्यार्थी वाला। वह हेठले दर्जे दा मुलाजम हो सकदा सी। तू इम्तिहान ते इंटरव्यू वेले भी मैनू नहीं मिलिया? पहले सवाल दा जवाब उड़ीके तो बगैर उस उलामा देण वांग गल कीती। हाँ, आपां पहलों नहीं मिले। सुहेल कुछ भमत्रिया जिहा बोलिया। क्यों? इस क्यों दा उह की जवाब देवे? उस अजनबी दे मूंहों शराब दी मुश्क आ रही सी। सुहेल नूं पछाण आई। उस काली नाल आखिया, मैं चलदा हूं। तू इस तरह किवें चलिया जाएगा? फिल्म इंस्टीट्यूट विच पैर धरन तों पहलां लोक मैनूं जाणदे हुंदे ने। तेरे लई वी इहो चंगा रहू कि तू मैनूं जाण लवें। सुहेल दे मोढ़ियां दे उत्तों दी बांह वला के वह कैफेटेरिया वैन वल तुर पिया ते उच्ची आवाज़ च वैन वाले नूं मुखातिब होया। ओ बई चड्डे, अपना मुंडा पंजाबों आया है, जरा चाह बना काने गड्डवी। मेरा समान? उहदे नाल तुरदिया सुहेल ने सड़क दे किनारे पए अपने समान वाल इशारा किया। उहने एक बार मुड़ सिगरेट दा लम्मा सूटा लाया ते बचिया टोटा चप्पल हेठ मसल दिता। उहने नक चों धुआं कढ़िया ते फिर धुएं वलों सुरखरू हो के हसया। तू समान इत्थे छड के एक बार भावें पिंडों भी हो आवें, तां वी तेरे समान नूं किसे नहीं चुकना। अब्दुल रहमान दा वज का इन्ना कु तां हैगा ही है। वैन दे कोल फुटपाथ उत्ते डट्ठे बेंच उत्ते बैठदे अब्दुल रहमान ने दस्या, मेरा ये नाम बस कागजां विच ही है। इत्थे सब मैनू चाचा कहिंदे ने, तू वी चाचा ही कहीं। तेरा की नाम है? सुहेल। तू मलेरकोटले दा है? नहीं, मेरा पिंड मुलांपुर खेड़ा है, जिला अमृतसर च। अब्दुल रहमान खिड़पुड़ गया। तू इदां कहो कि ग्राई है मेरा? 100 200 को दी विथ भी कोई विथ हुंदी है? किसे तरह दी कोई लोड़ पवे, कोई औकड़ आवे तां निजक हो के दसी। पर तू हाले तक खड़ा क्यों है? बैठ। सुहेल उसे बेंच दे दूजे सिरे वल बैठ गया। सुहेल लम्मे सफर दा झंबिया होया सी। उहनूं सचमुच ही चाह दी लोड़ सी। ਉਹ ਚਾਹ ਦੀਆਂ ਘੁੱਟਾਂ ਭਰਦਾ ਰਿਹਾ ਤੇ ਅਬਦੁਲ ਰਹਿਮਾਨ ਦੀਆਂ ਗੱਲਾਂ ਸੁਣਦਾ ਰਿਹਾ। ਚਾਹ ਮੁਕਾ ਕੇ ਸੁਹੇਲ ਨੇ ਅਬਦੁਲ ਰਹਿਮਾਨ ਦਾ ਧੰਨਵਾਦ ਕੀਤਾ। ਧੰਨਵਾਦ? ਅਬਦੁਲ ਰਹਿਮਾਨ ਹੱਸਿਆ। ਧੰਨਵਾਦ ਕਾਹਦਾ? ਕਿਸੇ ਦਿਨ ਤੂੰ ਵੀ ਪਿਆ ਦੇਵੀਂ, ਪਰ ਮੈਂ ਚਾਹ ਨਹੀਂ ਪੀਂਦਾ। ਇਸ ਗੱਲ ਵੱਲ ਸੁਹੇਲ ਦਾ ਧਿਆਨ ਹੀ ਨਹੀਂ ਗਿਆ। ਅਬਦੁਲ ਰਹਿਮਾਨ ਨੇ ਆਪਣੀ ਗਲਾਸੀ ਵਿੱਚੋਂ ਚਾਹ ਦਾ ਇੱਕ ਘੁੱਟ ਵੀ ਨਹੀਂ ਸੀ ਭਰਿਆ। ਉਸ ਦੱਸਿਆ, ਮੈਂ ਜਾਂ ਸਾਦਾ ਪਾਣੀ ਪੀਂਦਾ ਤੇ ਜਾਂ ਫਿਰ ਪਾਗਲ ਪਾਣੀ। ਪਾਗਲ ਪਾਣੀ? ਸੁਹੇਲ ਨੇ ਉਲਝਣ ਜਿਹੀ ਚ ਦੁਹਰਾਇਆ। ਇਹ ਪਾਗਲ ਪਾਣੀ ਕੀ ਹੁੰਦਾ? ਤੈਨੂੰ ਪਾਗਲ ਪਾਣੀ ਦਾ ਨਹੀਂ ਪਤਾ?
ਸੁਹੇਲ ਨੇ ਇੱਕ ਛਿਣ ਸੋਚਿਆ ਤੇ ਫਿਰ ਹੱਸਣ ਲੱਗ ਪਿਆ। ਹਾਂ ਠੀਕ ਹੈ ਪਾਗਲ ਪਾਣੀ, ਦੋਵੇਂ ਠਹਾਕਾ ਮਾਰ ਕੇ ਹੱਸੇ। ਸ਼ਾਮ ਹਨੇਰੇ ਵੱਲ ਤੁਰ ਰਹੀ ਸੀ। ਸੁਹੇਲ ਉੱਠ ਕੇ ਖਲੋ ਗਿਆ। ਮੈਂ ਜਾਵਾਂ ਹੁਣ, ਮੈਂ ਵੀ ਤੇਰੇ ਨਾਲ ਚੱਲਦਾ। ਅਬਦੁਲ ਰਹਿਮਾਨ ਉੱਠ ਕੇ ਉਹਦੇ ਨਾਲ ਤੁਰ ਪਿਆ। ਸੁਹੇਲ ਦੇ ਸਮਾਨ ਕੋਲ ਪਹੁੰਚ ਕੇ ਉਹਨੇ ਇੱਧਰ ਉੱਧਰ ਵੇਖਿਆ। ਇੰਸਟੀਚਿਊਟ ਦੇ ਅੰਦਰੋਂ ਆਉਂਦੇ ਇੱਕ ਜਵਾਨ ਮੁੰਡੇ ਨੂੰ ਹਾਕ ਮਾਰੀ। ਓ ਬਈ ਗਾਇਕਵਾੜ, ਇੱਧਰ ਆ। ਆਪਣਾ ਸੁਹੇਲ ਪੰਜਾਬ ਤੋਂ ਆਇਆ, ਮਦਦ ਕਰ ਕੁਛ। ਸਮਾਨ ਚੁੱਕ ਕੇ ਹੋਸਟਲ ਤੱਕ ਲੈ ਜਾ, ਅਸੀਂ ਵੀ ਕਮਰੇ ਦਾ ਨੰਬਰ ਪਤਾ ਕਰਕੇ ਆਏ ਤੇਰੇ ਪਿੱਛੇ ਪਿੱਛੇ। ਚਾਚਾ ਮੈਂ ਤਾਂ ਬਾਜ਼ਾਰ ਚੱਲਿਆ ਸਾਂ, ਗਾਇਕਵਾੜ ਨੇ ਬਹਾਨਾ ਘੜਿਆ। ਉੱਥੇ ਆਸ਼ਕ ਬੈਠਾ ਹੈ ਤੇਰਾ, ਚੱਲ ਪਹਿਲਾਂ ਸਮਾਨ ਛੱਡ ਕੇ ਆ ਤੇ ਫਿਰ ਜਾਵੀਂ ਕਿਤੇ ਹੋਰ। ਅਬਦੁਲ ਰਹਿਮਾਨ ਨੇ ਉਹਨੂੰ ਮਿੱਠਾ ਜਿਹਾ ਝਿੜਕਿਆ। ਨਾਲੇ ਚਾਚਾ ਆਖਦਾ ਹੈ ਤੇ ਨਾਲੇ ਆਖੇ ਲੱਗਣੋਂ ਕੰਨੀ ਕਤਰਾਉਂਦਾ ਹੈ। ਗਾਇਕਵਾੜ ਚੁੱਪ ਚਾਪ ਸਮਾਨ ਚੁੱਕ ਕੇ ਤੁਰ ਪਿਆ। ਉਹ 25 ਕੁ ਸਾਲਾਂ ਦਾ ਜਵਾਨ ਮੁੰਡਾ ਸੀ। ਉਹਨੇ ਅੱਖਾਂ 'ਚ ਧਾਰੀ ਬੰਨ੍ਹ ਕੇ ਸੁਰਮਾ ਪਾਇਆ ਹੋਇਆ ਸੀ। ਉਹਦੇ ਬੁੱਲ੍ਹਾਂ ਉੱਤੇ ਗੂੜੇ ਰੰਗ ਦੀ ਸੁਰਖੀ ਤੇ ਗੱਲਾਂ ਉੱਤੇ ਲਾਲੀ ਸੀ। ਉਹ ਇੱਕ ਬੁਝਾਰਤ ਵਰਗਾ ਸੀ। ਫਿਲਮ ਇੰਸਟੀਚਿਊਟ ਵਿੱਚ ਪੈਰ ਧਰਨਸਾਰ ਸੁਹੇਲ ਦਾ ਦੋ ਜਣਿਆਂ ਨਾਲ ਸਾਹਮਣਾ ਹੋਇਆ ਸੀ। ਉਹ ਦੋਵੇਂ ਅਚੰਭੇ ਸਨ। ਇੱਕ ਤਾਂ ਸਮਾਨ ਚੁੱਕ ਕੇ ਹੋਸਟਲ ਵੱਲ ਤੁਰ ਗਿਆ ਸੀ ਤੇ ਦੂਸਰਾ ਸੁਹੇਲ ਨਾਲੋਂ ਅੱਡ ਹੋਣ ਨੂੰ ਤਿਆਰ ਹੀ ਨਹੀਂ ਸੀ ਤੇ ਸੁਹੇਲ ਉਹਨਾਂ ਵਿੱਚੋਂ ਕਿਸੇ ਬਾਰੇ ਵੀ ਕੁਝ ਨਹੀਂ ਸੀ ਜਾਣਦਾ। ਅੰਗ 2। ਪਿੰਡ ਮੁੱਲਾਂਪੁਰ ਖੇੜਾ ਤੋਂ ਲੈ ਕੇ ਪੁਣੇ ਦੇ ਫਿਲਮ ਇੰਸਟੀਚਿਊਟ ਤੱਕ ਦਾ ਪੈਂਡਾ ਬਹੁਤ ਵਿਖੜਾ ਸੀ। ਸੁਹੇਲ ਦੇ ਚਿੱਤ ਖਿਆਲ ਵੀ ਨਹੀਂ ਸੀ ਕਿ ਉਹਨੇ ਫਿਲਮਾਂ ਵਾਲੇ ਰਾਹ ਉੱਤੇ ਤੁਰਨਾ। ਉਹਨੂੰ ਚਿੱਤਰਕਾਰੀ ਦਾ ਸ਼ੌਕ ਸੀ, ਉਹ ਚੰਗੇ ਚਿੱਤਰ ਉਲੀਕ ਲੈਂਦਾ ਸੀ, ਪਰ ਉਹ ਵਗਦੀ ਪਾਉਣ ਦਾ ਕੀ ਕਰਦਾ। ਪਾਉਣ ਦਾ ਰੁੱਖ ਫਿਲਮਾਂ ਵੱਲ ਦਾ ਸੀ। ਸਕੂਲ ਦੀ ਪੜ੍ਹਾਈ ਮੁਕਾ ਕੇ ਸੁਹੇਲ ਤੇ ਰਣਬੀਰ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿਦਿਆਰਥੀ ਹੋ ਗਏ ਸਨ। ਇੱਥੇ ਉਹਨਾਂ ਦੇ ਬੂਹੇ ਫਿਲਮਾਂ ਵੱਲ ਖੁੱਲ੍ਹੇ ਸਨ ਤੇ ਫਿਰ ਫਿਲਮਾਂ ਨੇ ਦੋਹਾਂ ਬੇਲੀਆਂ ਨੂੰ ਹੌਲੀ ਹੌਲੀ ਆਪਣੇ ਘੇਰੇ 'ਚ ਲੈ ਲਿਆ ਸੀ। ਇੱਕ ਦਿਨ ਦੋਵੇਂ ਯਾਰ ਚਿੱਤਰਾ ਟਾਕੀਜ਼ ਤੋਂ ਕੋਈ ਫਿਲਮ ਵੇਖ ਕੇ ਮੁੜੇ ਸਨ। ਉਹ ਤਫਰੀ ਦੇ ਰੌਂ 'ਚ ਸਨ। ਉਹ ਦੋਵੇਂ ਪੈਦਲ ਹੀ ਹਾਲ ਗੇਟ ਵੱਲ ਤੁਰ ਪਏ। ਸੁਹੇਲ ਨੇ ਬੁੱਕ ਸਟਾਲ ਤੋਂ ਇੱਕ ਫਿਲਮੀ ਰਸਾਲਾ ਖਰੀਦਿਆ ਤੇ ਦੋਵੇਂ ਨੇੜੇ ਇੱਕ ਢਾਬਾ ਲੱਭ ਕੇ ਚਾਹ ਪੀਣ ਬੈਠ ਗਏ। ਚਾਹ ਦੀਆਂ ਘੁੱਟਾਂ ਭਰਦਿਆਂ ਸੁਹੇਲ ਰਸਾਲੇ ਦੇ ਸਫ਼ੇ ਫਰੋਲਣ ਲੱਗ ਪਿਆ। ਉਹ ਇੱਕ ਸਫ਼ੇ ਉੱਤੇ ਅਚਨਚੇਤੀ ਅਟਕ ਗਿਆ। ਉਸ ਸਫ਼ੇ ਉੱਤੇ ਕਿਸੇ ਅੱਧ ਨੰਗੀ ਐਕਟਰੈਸ ਦੀ ਤਸਵੀਰ ਨਹੀਂ ਸੀ, ਕਿਸੇ ਹੀਰੋ ਦਾ ਕੋਈ ਸਕੈਂਡਲ ਵੀ ਉਸ ਸਫ਼ੇ ਉੱਤੇ ਨਹੀਂ ਸੀ, ਪਰ ਉਸ ਸਫ਼ੇ ਉੱਤੇ ਉਹ ਜੋ ਕੁਝ ਪੜ੍ਹਨ ਲੱਗ ਪਿਆ ਸੀ ਇੱਕ ਪਰੀ ਕਹਾਣੀ ਦੀ ਭੂਮਿਕਾ ਸੀ। ਮੈਨੂੰ ਵੀ ਤਾਂ ਦੱਸ ਇਹੋ ਜਿਹਾ ਕੀ ਹੈ ਕਿ ਤੂੰ ਚਾਹ ਪੀਣੀ ਵੀ ਭੁੱਲ ਗਿਆ ਹੈ, ਰਣਬੀਰ ਨੇ ਪੁੱਛਿਆ। ਉਸ ਸਫ਼ੇ ਉੱਤੇ ਇੱਕ ਗਰੀਬ ਮੁੰਡੇ ਦੀ ਕਹਾਣੀ ਸੀ ਤੇ ਉਹ ਕਹਾਣੀ ਦੋਹਾਂ ਲਈ ਸੀ। ਉਸ ਮੁੰਡੇ ਦਾ ਨਾਂ ਲਾਰੈਂਸ ਸੀ। ਉਹ ਮੰਗਲੌਰ ਵਿੱਚ ਇੱਕ ਮਠਿਆਈ ਦੀ ਦੁਕਾਨ ਉੱਤੇ ਕੰਮ ਕਰਦਾ ਸੀ, ਪਰ ਉੱਥੇ ਉਹਦਾ ਜੀ ਨਹੀਂ ਸੀ ਲੱਗਦਾ। ਅਵਸਰ ਮਿਲਿਆ ਤੋਂ ਮੰਗਲੌਰ ਛੱਡ ਕੇ ਕਿਸੇ ਨਾਲ ਮੁੰਬਈ ਆ ਗਿਆ। ਉੱਥੇ ਉਹ ਇੱਕ ਕੰਟੀਨ ਵਿੱਚ ਨੌਕਰੀ ਕਰਨ ਲੱਗ ਪਿਆ। ਉਸ ਕੰਟੀਨ ਵਿੱਚ ਲਾਰੈਂਸ ਦਾ ਕੰਮ ਮੇਜ਼ਾਂ ਸਾਫ਼ ਕਰਨੀਆਂ ਤੇ ਜੂਠੇ ਭਾਂਡੇ ਮਾਂਜਣਾ ਸੀ। ਉਹ ਕੰਟੀਨ ਇੱਕ ਫਿਲਮ ਸਟੂਡੀਓ ਦੇ ਅੰਦਰ ਸੀ। ਲਾਰੈਂਸ ਦੀ ਦਿਲਚਸਪੀ ਕੰਟੀਨ ਦੇ ਕੰਮਾਂ 'ਚ ਘੱਟ ਤੇ ਕੰਟੀਨ ਤੋਂ ਬਾਹਰ ਦੀਆਂ ਸਰਗਰਮੀਆਂ 'ਚ ਜ਼ਿਆਦਾ ਸੀ। ਫਿਲਮਾਂ ਦੇ ਨਿਰਮਾਣ ਦਾ ਕੰਮ ਉਹਦੇ ਲਈ ਜਾਦੂਈ ਕੰਮ ਸੀ। ਜਦੋਂ ਵੀ ਲਾਰੈਂਸ ਨੂੰ ਵਿਹਲਾ ਵੇਲਾ ਮਿਲਦਾ, ਉਹ ਫਿਲਮ ਦੀ ਸ਼ੂਟਿੰਗ ਵੇਖਣ ਪਹੁੰਚ ਜਾਂਦਾ। ਉਹ ਸਿਰਫ ਸ਼ੂਟਿੰਗ ਹੀ ਨਹੀਂ ਸੀ ਵੇਖਦਾ, ਫਿਲਮ ਦੇ ਨਿਰਮਾਣ ਨਾਲ ਸੰਬੰਧ ਰੱਖਦੇ ਹਰ ਪੱਖ ਨੂੰ ਡੂੰਘੀ ਦਿਲਚਸਪੀ ਨਾਲ ਘੋਖਦਾ ਸੀ। ਉਹਨੀ ਦਿਨੀ ਜਿਸ ਫਿਲਮ ਦੀ ਸ਼ੂਟਿੰਗ ਉਸ ਸਟੂਡੀਓ ਵਿੱਚ ਚੱਲ ਰਹੀ ਸੀ, ਉਸ ਫਿਲਮ ਦਾ ਨਾਂ ਕੈਮਰਾਮੈਨ ਬਾਬੂ ਭਾਈ ਉਦੇਸ਼ੀ ਸੀ। ਉਹ ਕਈ ਦਿਨਾਂ ਤੋਂ ਲਾਰੈਂਸ ਨੂੰ ਵੇਖ ਰਿਹਾ ਸੀ। ਉਹਨੂੰ ਜਾਪਿਆ ਉਸ ਮੁੰਡੇ 'ਚ ਸ਼ੂਟਿੰਗ ਵੇਖ ਰਹੇ ਤਮਾਸ਼ਬੀਨਾਂ ਦੀ ਭੀੜ ਨਾਲੋਂ ਕੁਝ ਵੱਖਰਾ ਸੀ। ਇੱਕ ਦਿਨ ਬਾਬੂ ਭਾਈ ਉਦੇਸ਼ੀ ਨੇ ਲਾਰੈਂਸ ਨੂੰ ਕੋਲ ਬੁਲਾ ਕੇ ਪੁੱਛਿਆ, ਤੂੰ ਮੇਰੇ ਨਾਲ ਕੰਮ ਕਰੇਂਗਾ? ਲਾਰੈਂਸ ਨੂੰ ਭਲਾ ਹੋਰ ਕੀ ਚਾਹੀਦਾ ਸੀ? ਉਹਨੇ ਉਸੇ ਵੇਲੇ ਹਾਮੀ ਭਰ ਦਿੱਤੀ ਤੇ ਉਹ ਬਾਬੂ ਭਾਈ ਉਦੇਸ਼ੀ ਦਾ ਸਹਾਇਕ ਹੋ ਗਿਆ। ਲਾਰੈਂਸ ਤੀਖਣ ਬੁੱਧੀ ਵਾਲਾ ਮੁੰਡਾ ਸੀ। ਉਹਨੇ ਸੁਹਿਰਦਤਾ ਤੇ ਲਗਨ ਨਾਲ ਸਹਾਇਕ ਦਾ ਕੰਮ ਕੀਤਾ ਤੇ ਛੇਤੀ ਬਾਬੂ ਭਾਈ ਉਦੇਸ਼ੀ ਦਾ ਚੀਫ ਅਸਿਸਟੈਂਟ ਹੋ ਗਿਆ ਤੇ ਫਿਰ ਉਹ ਆਪਣੇ ਕੰਮ 'ਚ ਇੰਨਾ ਮਾਹਰ ਹੋ ਗਿਆ ਕਿ ਉਹਨੂੰ ਸੁਤੰਤਰ ਕੈਮਰਾਮੈਨ ਵਜੋਂ ਵੀ ਕੰਮ ਮਿਲਣ ਲੱਗ ਪਿਆ। ਜਦੋਂ ਹੱਤਿਆ ਨਾਂ ਦੀ ਫਿਲਮ ਫਿਲਮਾਈ ਗਈ ਤਾਂ ਹਵਾੜਾ ਉੱਡਿਆ ਕਿ ਉਸ ਫਿਲਮ ਦਾ ਨਿਰਦੇਸ਼ਨ ਵੀ ਲਗਭਗ ਲਾਰੈਂਸ ਦਾ ਹੀ ਸੀ। ਫਿਰ ਉਹ ਵੇਲਾ ਵੀ ਆਇਆ ਜਦੋਂ ਲਾਰੈਂਸ ਇੱਕ ਨਿਰਦੇਸ਼ਕ ਵਜੋਂ ਉਭਰਿਆ। ਸੁਧਾਕਰ ਬੁਕਾਡੇ ਨੇ ਨਿਆਏ ਅਨਿਆਏ ਨਾਂ ਦੀ ਫਿਲਮ ਦਾ ਨਿਰਮਾਣ ਆਰੰਭ ਕੀਤਾ ਤਾਂ ਉਹਨੇ ਲਾਰੈਂਸ ਨੂੰ ਵੀ ਆਪਣੇ ਨਾਲ ਲੈ ਲਿਆ। ਨਿਆਏ ਅਨਿਆਏ ਭਾਵੇਂ ਇੱਕ ਸਧਾਰਨ ਫਿਲਮ ਸੀ, ਪਰ ਇਸ ਫਿਲਮ ਨਾਲ ਲਾਰੈਂਸ ਦਾ ਇੱਕ ਨਿਰਦੇਸ਼ਕ ਵਜੋਂ ਵੀ
ਫਿਲਮਾਂ ਵਿੱਚ ਪੈਰ ਧਰਾਵਾ ਹੋ ਗਿਆ। ਇਸ ਤੋਂ ਪਿੱਛੋਂ ਲਾਰੈਂਸ ਨੇ ਕੁਝ ਹੋਰ ਫਿਲਮਾਂ ਦਾ ਨਿਰਦੇਸ਼ਨ ਵੀ ਕੀਤਾ। ਤੇ ਫਿਰ ਲਾਰੈਂਸ ਦੇ ਹੱਥ ਇੱਕ ਸੁਨਹਿਰੀ ਮੌਕਾ ਲੱਗਾ। ਉਹਦੇ ਇੱਕ ਮਿੱਤਰ ਰਾਕੇਸ਼ ਨਾਥ ਨੇ ਇੱਕ ਦਿਨ ਆਪਣੀ ਪਤਨੀ ਰੀਮਾ ਦੀ ਲਿਖੀ ਹੋਈ ਸਕ੍ਰਿਪਟ ਲਾਰੈਂਸ ਨੂੰ ਦਿੱਤੀ। ਉਸ ਸਕ੍ਰਿਪਟ ਵਿੱਚ ਲਾਰੈਂਸ ਨੂੰ ਇੱਕ ਚੰਗੀ ਫਿਲਮ ਦੀਆਂ ਸੰਭਾਵਨਾਵਾਂ ਲੁਕੀਆਂ ਹੋਈਆਂ ਦਿਸੀਆਂ। ਉਹਨੇ ਸੁਧਾਕਰ ਬੋਕਾਡੇ ਨੂੰ ਉਹ ਸਕ੍ਰਿਪਟ ਪੜ੍ਹਾਈ ਤਾਂ ਬੋਕਾਡੇ ਨੇ ਝੱਟ ਫਿਲਮ ਬਣਾਉਣ ਦਾ ਨਿਰਣਾ ਲੈ ਲਿਆ। ਲਾਰੈਂਸ ਨੇ ਫਿਲਮ ਲਈ ਸੰਜੇ ਦੱਤ, ਮਾਧੁਰੀ ਦੀਕਸ਼ਿਤ ਤੇ ਸਲਮਾਨ ਖਾਨ ਵਰਗੇ ਸਿਤਾਰੇ ਚੁਣੇ ਤੇ ਫਿਲਮ ਦਾ ਨਾਂ ਰੱਖਿਆ ਸਾਜਨ। ਜਦੋਂ ਫਿਲਮ ਬਣ ਕੇ ਰਿਲੀਜ਼ ਹੋਈ ਤਾਂ ਥੀਏਟਰ ਖਿੜਕੀਆਂ ਉੱਤੇ ਲੰਮੀਆਂ ਕਤਾਰਾਂ ਲੱਗਣੀਆਂ ਸ਼ੁਰੂ ਹੋ ਗਈਆਂ। ਫਿਲਮ ਦੀ ਬੇਮਿਸਾਲ ਸਫਲਤਾ ਕਾਰਨ ਬੀਤੇ ਹੋਏ ਕੱਲ੍ਹ ਦਾ ਲਾਰੈਂਸ ਭਾਰਤ ਦੀ ਫਿਲਮ ਇੰਡਸਟਰੀ ਦਾ ਇੱਕ ਪ੍ਰਸਿੱਧ ਨਿਰਦੇਸ਼ਕ ਲਾਰੈਂਸ ਡਿਸੂਜ਼ਾ ਹੋ ਗਿਆ। ਲਾਰੈਂਸ ਡਿਸੂਜ਼ਾ ਦੀ ਕਹਾਣੀ ਸੁਹੇਲ ਲਈ ਪ੍ਰੇਰਣਾ ਹੋ ਗਈ ਸੀ। ਸੁਹੇਲ ਨੇ ਢਾਬੇ ਵਾਲੇ ਨੂੰ ਚਾਹ ਦੇ 2 ਕੱਪ ਹੋਰ ਭੇਜਣ ਲਈ ਆਖਿਆ ਤੇ ਫਿਰ ਰਣਬੀਰ ਨੂੰ ਪੁੱਛਿਆ, ਮੂੰਹ ਮਿੱਠਾ ਕਰਨਾ, ਕੋਈ ਖਾਸ ਗੱਲ ਹੈ? ਹਾਂ, ਮੈਨੂੰ ਪਤਾ ਲੱਗ ਗਿਆ ਕਿ ਆਪਾਂ ਕੀ ਕਰਨਾ ਹੈ। ਕੀ ਤੈਨੂੰ ਇੰਨਾ ਵੀ ਨਹੀਂ ਪਤਾ? ਸੁਹੇਲ ਖੁੱਲ੍ਹ ਕੇ ਹੱਸਿਆ ਤੇ ਫਿਰ ਗੰਭੀਰ ਹੁੰਦਾ ਬੋਲਿਆ, ਆਪਾਂ ਫਿਲਮਾਂ ਲਈ ਬਣੇ ਹੋਏ ਹਾਂ ਯਾਰ। ਅੰਗ 3। ਕਈ ਵਰੇ ਪਹਿਲਾਂ ਸੁਹੇਲ ਦੇ ਚਾਚੇ ਮੱਖਣ ਸਿੰਘ ਦੇ ਸਿਰ ਉੱਤੇ ਵੀ ਫਿਲਮਾਂ ਦਾ ਭੂਤ ਸਵਾਰ ਹੋਇਆ ਸੀ। ਉਹ ਭੂਤ ਸਿਰ ਚੜ੍ਹ ਕੇ ਬੋਲਿਆ ਸੀ, ਕਾਲਜ ਦੇ ਦਿਨਾਂ ਤੋਂ ਇਹ ਪੰਜਾਬ ਇਪਟਾ ਨਾਲ ਜੁੜਿਆ ਹੋਇਆ ਸੀ, ਨਾਟਕਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ। ਉਹਨੂੰ ਪੁਣੇ ਦੇ ਫਿਲਮ ਇੰਸਟੀਚਿਊਟ ਵਿੱਚ ਐਕਟਿੰਗ ਦੇ ਕੋਰਸ ਵਿੱਚ ਦਾਖਲਾ ਲੈਣ ਲਈ ਮੁਸ਼ਕਿਲ ਪੇਸ਼ ਨਹੀਂ ਸੀ ਆਈ। ਕੋਰਸ ਸਫਲਤਾ ਨਾਲ ਪੂਰਾ ਕਰਨ ਪਿੱਛੋਂ ਮੁੰਬਈ ਦੀਆਂ ਸੜਕਾਂ ਉਹਦੇ ਪੈਰਾਂ ਹੇਠ ਆ ਗਈਆਂ ਸਨ। ਸੰਘਰਸ਼ ਦੇ ਸ਼ੁਰੂ ਵੇਲੇ ਤਾਂ ਉਹਨੂੰ ਲੱਗਾ ਸੀ ਉਹ ਛੇਤੀ ਜੁਬਲੀ ਸਟਾਰ ਬਣਨ ਵਾਲਾ ਸੀ। ਕੁਝ ਵਰ੍ਹਿਆਂ ਪਿੱਛੋਂ ਜਾਪਿਆ ਉਹ ਥੱਕ ਗਿਆ ਸੀ, ਬਹੁਤ ਥੱਕ ਗਿਆ ਸੀ। ਉਹਦੇ ਸਾਥੀਆਂ ਵਿੱਚੋਂ ਕੁਝ ਜਣਿਆਂ ਦੇ ਫਿਲਮਾਂ 'ਚ ਪੈਰ ਜੰਮ ਗਏ ਸਨ, ਕੁਝ ਹੋਰ ਨੂੰ ਨਿੱਕੇ ਨਿੱਕੇ ਰੋਲ ਮਿਲਣ ਲੱਗ ਪਏ ਸਨ, ਪਰ ਬਹੁਤੇ ਜਣੇ ਲੂਣੇ ਟਾਪੂ ਦੀ ਭੇਡ ਵਿੱਚ ਗੁਆਚ ਗਏ ਸਨ। ਗੁੰਮ ਗਿਆਂ ਦੀ ਫਰਿਸਤ ਵਿੱਚ ਮੱਖਣ ਸਿੰਘ ਦਾ ਵੀ ਨਾਂ ਸੀ। ਪਹਿਲਾਂ ਜਦੋਂ ਉਹ ਫਿਲਮ ਇੰਸਟੀਚਿਊਟ ਤੋਂ ਕਦੀ ਕਦਾਈ ਪਿੰਡ ਆਉਂਦਾ ਸੀ ਤਾਂ ਲੋਕ ਉਹਨੂੰ ਹੀਰੋ ਕਹਿ ਕੇ ਮੁਖਾਤਿਬ ਹੁੰਦੇ ਸਨ, ਉਹਦੇ ਕੋਲੋਂ ਐਕਟਰ ਐਕਟਰਸਾਂ ਬਾਰੇ ਗੱਲਾਂ ਪੁੱਛਦੇ ਸਨ। ਮੱਖਣ ਸਿੰਘ ਉਹਨਾਂ ਨੂੰ ਵਧਾ ਚੜ੍ਹਾ ਕੇ ਗੱਲਾਂ ਦੱਸਦਾ ਸੀ ਤੇ ਆਪਣੇ ਆਪ ਨੂੰ ਵੀ ਉਹਨਾਂ ਵਿੱਚੋਂ ਇੱਕ ਸਮਝ ਕੇ ਖੁਸ਼ ਹੁੰਦਾ ਸੀ। ਹਾਰ ਜਾਣ ਪਿੱਛੋਂ ਵਾਪਸ ਪਿੰਡ ਮੁੜਨਾ ਉਹਦੇ ਲਈ ਮੁਹਾਲ ਸੀ। ਜਦੋਂ ਪਿੰਡ ਦੇ ਲੋਕ ਉਹਨੂੰ ਹੀਰੋ ਕਹਿ ਕੇ ਮੁਖਾਤਿਬ ਹੋਣਗੇ ਤਾਂ ਉਹ ਪਹਿਲਾਂ ਵਾਂਗ ਹੱਸ ਨਹੀਂ ਸਕੇਗਾ, ਉਹ ਥਾਈਂ ਗਰਕ ਜਾਏਗਾ। ਉਦੋਂ ਮੱਖਣ ਸਿੰਘ ਦੇ ਵੱਡੇ ਭਰਾ ਹਰਦਿਆਲ ਸਿੰਘ ਨੂੰ ਆਪਣੇ ਹਿੱਸੇ ਦੀ ਜ਼ਮੀਨ ਬੈਕ ਕਰ ਦੇਣ ਲਈ ਆਖਿਆ ਸੀ। ਇੱਕ ਰਿਸ਼ਤੇਦਾਰ ਰਾਹੀਂ ਉਹਨੇ ਯੂਪੀ ਵਿੱਚ ਨੈਨੀਤਾਲ ਜ਼ਿਲ੍ਹੇ ਦੇ ਇੱਕ ਪਿੰਡ ਬਾਜਪੁਰ ਵਿੱਚ ਜ਼ਮੀਨ ਖਰੀਦ ਲਈ ਸੀ। ਕੁਝ ਜ਼ਮੀਨ 'ਚ ਮੱਖਣ ਸਿੰਘ ਨੇ ਮੁਰਗੀ ਫਾਰਮ ਖੋਲ੍ਹ ਲਿਆ ਸੀ ਤੇ ਬਾਕੀ ਜ਼ਮੀਨ ਉਹਨੇ ਠੇਕੇ ਉੱਤੇ ਦੇ ਦਿੱਤੀ ਸੀ। ਮੱਖਣ ਸਿੰਘ ਨੇ ਹੌਲੀ ਹੌਲੀ ਤਰੱਕੀ ਕੀਤੀ ਸੀ। ਉਹਦੇ ਕੋਲ ਜ਼ਮੀਨ ਵੀ ਸੀ, ਮੁਰਗੀ ਫਾਰਮ ਵੀ ਤੇ ਆਲ ਇੰਡੀਆ ਪਰਮਿਟ ਉੱਤੇ ਚੱਲ ਰਹੇ 2 ਟਰੱਕ ਵੀ। ਹੁਣ ਉਹ ਵਿਆਹਿਆ ਵਰਿਆ ਸੀ ਤੇ 3 ਸੁਨੱਖੇ ਬੱਚਿਆਂ ਦਾ ਪਿਓ ਸੀ। ਹੁਣ ਉਹਨੂੰ ਫਿਲਮਾਂ ਯਾਦ ਨਹੀਂ ਸਨ ਆਉਂਦੀਆਂ, ਹੁਣ ਉਹਨੂੰ ਥੀਏਟਰ ਲਈ ਕਦੀ ਅਚਵੀ ਨਹੀਂ ਸੀ ਲੱਗੀ। ਉਹ ਉਹਦੀ ਖੁਸ਼ਹਾਲੀ ਦੇ ਦਿਨ ਸਨ। ਉਹਨਾਂ ਦਿਨਾਂ ਵਿੱਚ ਹੀ ਉਹਨੂੰ ਖੰਡਰਾਂ ਦੇ ਸੁਪਨੇ ਆਉਣ ਲੱਗ ਪਏ ਸਨ। ਸੁਪਨਿਆਂ ਦੇ ਖੰਡਰਾਂ 'ਚੋਂ ਡਿੱਗੀਆਂ ਹੋਈਆਂ ਛੱਤਾਂ ਦੇ ਮਲਬੇ ਵਿੱਚੋਂ ਲਾਸ਼ਾਂ ਕੱਢਦਾ ਸੀ ਤੇ ਮਿੱਟੀ ਪੁੱਟਦਿਆਂ ਨੰਗੇ ਹੱਥਾਂ ਨੂੰ ਲਹੂ ਲੁਹਾਨ ਕਰ ਲੈਂਦਾ ਸੀ ਤੇ ਫਿਰ ਉਹ ਲਾਉਣੀਆਂ ਗਾਉਂਦਾ ਗਾਉਂਦਾ ਬਦੇਵਾਸ ਹੋ ਜਾਂਦਾ ਸੀ। ਮੋਏ ਹੋਏ ਸੁਪਨਿਆਂ ਦੀਆਂ ਲਾਸ਼ਾਂ ਢੋਣ ਵਾਲਾ ਉਹੀ ਇੱਕ ਸੀ ਜੋ ਸੁਹੇਲ ਦੀ ਸਹੀ ਅਗਵਾਈ ਕਰ ਸਕਦਾ ਸੀ। ਸੁਹੇਲ ਨੇ ਮੱਖਣ ਸਿੰਘ ਨੂੰ ਤਾਬੜ ਤੋੜ ਚਿੱਠੀ ਲਿਖ ਦਿੱਤੀ। ਮੱਖਣ ਸਿੰਘ ਦਾ ਜਵਾਬ ਉਹਦੇ ਸੁਪਨਿਆਂ ਦੇ ਸਿਵੇ ਦੀ ਰਾਖ ਵਰਗਾ ਸੀ। ਉਸ ਲਿਖਿਆ ਸੀ, ਸੁਹੇਲ, ਫਿਲਮਾਂ 'ਚ ਜਿਹੜੇ ਤੈਨੂੰ ਚਮਕਦੇ ਹੋਏ ਦਿਸਦੇ ਨੇ ਉਹ ਤਾਂ ਬਸ ਉਂਗਲੀਆਂ ਉੱਤੇ ਗਿਣੇ ਜਾਣ ਜੋਗੇ ਨੇ। ਉਹਨਾਂ ਬਾਰੇ ਵੀ ਗੌਰ ਕਰੀ, ਮੁੰਬਈ ਨੇ ਜਿਨ੍ਹਾਂ ਦੀ ਉਮਰ ਖਾ ਲਈ ਹੈ। ਉਹ ਫਿਲਮਾਂ ਨੂੰ ਆਪਣਾ ਕਹਿਣਾ ਚਾਹੁੰਦੇ ਹਨ ਸਨ, ਪਰ ਹੁਣ ਉਹ ਕਿਤੇ ਵੀ ਨਹੀਂ। ਜਿਵੇਂ ਹਵਾ ਦੇ ਬੁੱਲੇ ਨਾਲ ਅਚਨਚੇਤੀ ਬੰਦ ਹੋਈ ਕਿਤਾਬ ਦੇ ਵਰਕਿਆਂ ਵਿੱਚ ਕੀੜੀਆਂ ਦੱਬ ਕੇ ਮਰ ਜਾਂਦੀਆਂ ਨੇ, ਉਹ ਸਾਹ ਲੈਂਦੇ ਹੋਏ ਵੀ ਮੋਇਆਂ ਵਰਗੇ ਹੀ ਨੇ, ਆਪਣਿਆਂ ਲਈ ਵੀ ਤੇ ਆਪਣੇ ਲਈ ਵੀ। ਹੁਣ ਉਹ ਕਦੀ ਵਾਪਸ ਨਹੀਂ ਪਰਤ ਸਕਣਗੇ। ਤੂੰ ਵੀ ਆਪਣੇ ਫੈਸਲੇ ਉੱਤੇ ਨਜ਼ਰਸਾਨੀ ਕਰੀਂ, ਤੂੰ ਸਫਲ ਹੋ ਜਾਵੇਂ ਤਾਂ ਵਾਹ ਭਲਾ, ਪਰ ਜੇ ਅਜਿਹਾ ਨਾ ਹੋਇਆ ਤਾਂ ਤੈਥੋਂ ਵੀ ਮੁੜਿਆ ਨਹੀਂ ਜਾਣਾ। ਮੈਂ ਮੁੰਬਈ ਜਾ ਕੇ ਉੱਥੋਂ ਪਰਤਿਆ ਹੋਇਆ ਵੀ ਕਦੋਂ ਪਰਤਿਆ ਹਾਂ?
ਸ਼ਬਦਾਂ ਉਲੇ ਕੋਈ ਜ਼ਖਮ ਟਸ ਟਸ ਕੀਤਾ। ਸੁਹੇਲ ਦੇ ਉਤਸ਼ਾਹ ਨੂੰ ਤੇਲਾ ਪੈ ਗਿਆ। ਦਿਨ ਆਮ ਵਾਂਗ ਲੰਘਦੇ ਰਹੇ। ਇੱਕ ਦਿਨ ਰਣਬੀਰ ਨੇ ਉਹਨੂੰ ਅਖਬਾਰ ਦਾ ਇੱਕ ਇਸ਼ਤਿਹਾਰ ਵਿਖਾਇਆ। ਇਹ ਫਿਲਮ ਐਂਡ ਟੈਲੀਵਿਜ਼ਨ ਇੰਸਟੀਚਿਊਟ ਆਫ ਇੰਡੀਆ ਵਿੱਚ ਦਾਖਲੇ ਸੰਬੰਧੀ ਸੂਚਨਾ ਸੀ। ਸੁੱਤਾ ਹੋਇਆ ਉਤਸ਼ਾਹ ਮੁੜ ਜਾਗ ਪਿਆ। ਮੱਖਣ ਸਿੰਘ ਦੀ ਚੇਤਾਵਨੀ ਅਣਗੌਲੀ ਰਹਿ ਗਈ। ਸੁਹੇਲ ਨੇ ਇਸ਼ਤਿਹਾਰ ਨੂੰ ਵੇਰਵੇ ਨਾਲ ਪੜ੍ਹਿਆ ਤਾਂ ਨਿਰਾਸ਼ਤਾ ਹੋਈ। ਫਿਲਮ ਇੰਸਟੀਚਿਊਟ ਦੇ ਐਕਟਿੰਗ ਦੇ ਕੋਰਸ ਬਾਰੇ ਸੁਹੇਲ ਨੇ ਬੜਾ ਕੁਝ ਸੁਣਿਆ ਹੋਇਆ ਸੀ। ਉਹ ਕੋਰਸ ਬੰਦ ਹੋ ਚੁੱਕਿਆ ਸੀ। ਉਹਨੇ ਤਾਂ ਐਵੇਂ ਹੀ ਫਿਲਮਾਂ 'ਚ ਹੀਰੋ ਬਣਨ ਦੇ ਸੁਪਨੇ ਪਾਲ ਲਏ ਸਨ। ਕਾਲਜ ਵਿੱਚ ਉਹਦੇ ਨਾਲ ਪੜ੍ਹਦੇ ਦੋਸਤਾਂ ਨੇ ਵੀ ਹੁੰਗਾਰਾ ਭਰਿਆ ਸੀ। ਉਹਦਾ ਲੰਮਾ ਕੱਦ, ਸਾਂਵਲਾ ਰੰਗ, ਤਿੱਖੇ ਨੈਣ ਨਕਸ਼ ਤੇ ਸਡੋਲ ਸਰੀਰ ਹਰ ਤਰ੍ਹਾਂ ਨਾਲ ਸਿਨਮੇ ਹਾਲ ਦੇ ਪਰਦੇ ਉੱਤੇ ਦਿਸਣ ਲਈ ਬਣਿਆ ਹੋਇਆ ਸੀ। ਹੁਣ ਉਹ ਕੀ ਕਰੇ? ਫਿਲਮਾਂ ਦੇ ਖੇਤਰ 'ਚ ਬਹੁਤ ਸਾਰੇ ਲੋਕ ਐਕਟਰ ਤੋਂ ਨਿਰਦੇਸ਼ਕ ਬਣ ਜਾਂਦੇ ਸਨ। ਸੁਭਾਸ਼ ਘਈ ਦੀ ਮਿਸਾਲ ਸਾਹਮਣੇ ਸੀ। ਉਹ ਸਿਰਫ ਨਾਇਕ ਵਜੋਂ ਹੀ ਫਿਲਮਾਂ 'ਚ ਸਥਾਪਿਤ ਹੋਣਾ ਚਾਹੁੰਦਾ ਸੀ, ਪਰ ਨਿਰਦੇਸ਼ਕ ਬਣ ਗਿਆ। ਗੁਰੂ ਦੱਤ ਨਿਰਦੇਸ਼ਕ ਤੋਂ ਐਕਟਰ ਬਣਿਆ ਸੀ ਅਤੇ ਉਹ ਦੋਹੀਂ ਥਾਈਂ ਸਫਲ ਸੀ। ਬਹਿਸ ਮੁਬਾਸੇ ਤੋਂ ਪਿੱਛੋਂ ਦੋਹਾਂ ਨੇ ਅਰਜ਼ੀ ਭੇਜਣ ਦਾ ਮਨ ਬਣਾ ਲਿਆ। ਅਰਜ਼ੀ ਦੇ ਨਾਲ ਭੇਜਣ ਲਈ ਕੁਝ ਰੁਪਈਆਂ ਦੀ ਲੋੜ ਸੀ। ਸੁਹੇਲ ਲੋੜੀਂਦੀ ਰਕਮ ਲੈਣ ਪਿੰਡ ਪਹੁੰਚ ਗਿਆ। ਸ਼ਾਮ ਵੇਲੇ ਦੋਵੇਂ ਪਿਓ ਪੁੱਤ ਆਪਣੇ ਫਾਰਮ ਹਾਊਸ ਦੇ ਵਿਹੜੇ 'ਚ ਬੈਠੇ ਹੋਏ ਸਨ। ਇੱਧਰ ਉੱਧਰ ਦੀਆਂ ਗੱਲਾਂ ਤੋਂ ਪਿੱਛੋਂ ਹਰਦਿਆਲ ਸਿੰਘ ਨੇ ਪੁੱਛਿਆ, ਤੂੰ ਪੜ੍ਹਾਈ ਮੁਕਾ ਕੇ ਅੱਗੇ ਕੀ ਕਰਨ ਬਾਰੇ ਸੋਚਿਆ? ਬਾਪੂ ਜੀ, ਮੈਂ ਫਿਲਮਾਂ 'ਚ ਕੰਮ ਕਰਨਾ ਹੈ। ਸੁਹੇਲ ਇੱਕ ਪਲ ਝਿਜਕਿਆ ਤੇ ਫਿਰ ਆਪਣੀ ਇੱਛਾ ਜ਼ਾਹਰ ਕਰ ਦਿੱਤੀ। ਕੀ? ਹਰਦਿਆਲ ਸਿੰਘ ਨੂੰ ਆਪਣੇ ਕੰਨਾਂ ਉੱਤੇ ਯਕੀਨ ਹੀ ਨਾ ਆਇਆ। ਜੀਤ ਕੌਰ ਚੁੱਲ੍ਹੇ 'ਚ ਛਿਟੀਆਂ ਦਾ ਝੁਲਕਾ ਡਾਹ ਕੇ ਚਾਹ ਬਣਾ ਰਹੀ ਸੀ। ਉਹਦੇ ਹੱਥ ਨੂੰ ਚੁਆਤੀ ਲੱਗ ਗਈ। ਉਹਨੇ ਕਸੀਸ ਵੱਟੀ ਤੇ ਹੱਥ ਉੱਤੋਂ ਚੁਆਤੀ ਦੀ ਸੁਆਹ ਝਾੜੀ। ਉਹਦੀਆਂ ਅੱਖਾਂ 'ਚ ਪਾਣੀ ਆ ਗਿਆ। ਹਰਦਿਆਲ ਸਿੰਘ ਹਰਖਿਆ ਹੋਇਆ ਬੋਲਿਆ, ਅੱਗੇ ਤੇਰੇ ਚਾਚੇ ਨੇ ਪੂਰੀਆਂ ਪਾ ਦਿੱਤੀਆਂ ਨੇ, ਸਾਰਾ ਟੱਬਰ ਖੇਰੂ ਖੇਰੂ ਹੋ ਕੇ ਬਹਿ ਗਿਆ, ਤੇ ਹੁਣ ਤੂੰ? ਬਾਪੂ ਜੀ, ਮੈਂ ਤਾਂ ਦਾਖਲੇ ਦਾ ਫਾਰਮ ਵੀ ਭਰ ਦਿੱਤਾ ਹੈ। ਅੱਜ ਤਾਂ ਮੈਂ ਫਾਰਮ ਦੇ ਨਾਲ ਭੇਜਣ ਜੋਗੀ ਫੀਸ ਦੀ ਰਕਮ ਲੈਣ ਆਇਆ ਸੀ। ਖਬਰਦਾਰ ਜੇ ਇਸ ਬਾਰੇ ਅੱਗੇ ਕੋਈ ਗੱਲ ਕੀਤੀ। ਊਂ ਤਾਂ ਤੈਨੂੰ ਵੀ ਇਸ ਕੰਜਰਾਂ ਵਾਲੇ ਕੰਮ ਤੋਂ ਬਿਨਾਂ ਕਰਨ ਲਈ ਹੋਰ ਕੁਝ ਨਹੀਂ ਸੁਝਿਆ। ਬੰਦੇ ਦਾ ਪੁੱਤ ਬਣ ਕੇ ਪੜ੍ਹਾਈ ਪੂਰੀ ਕਰ ਤੇ ਕਿਸੇ ਚੱਜ ਦੇ ਪਾਸੇ ਜਾਣ ਬਾਰੇ ਸੋਚ। ਪਿਓ ਦੇ ਫੈਸਲੇ ਸਾਵੇਂ ਸੁਹੇਲ ਨੇ ਸਿਰ ਸੁੱਟ ਲਿਆ। ਗਲਾਸਾਂ 'ਚ ਚਾਹ ਫੜਾਉਣ ਆਈ ਮਾਂ ਨੇ ਪੁੱਤ ਦੇ ਮੁਰਝਾਏ ਹੋਏ ਚਿਹਰੇ ਵੱਲ ਵੇਖਿਆ। ਉਹ ਵੀ ਪੁੱਤ ਦੇ ਫਿਲਮਾਂ 'ਚ ਜਾਣ ਦੇ ਖਿਲਾਫ ਸੀ, ਪਰ ਉਸ ਪਲ ਉਹਨੇ ਸੁਹੇਲ ਦਾ ਪੱਖ ਪੂਰਿਆ। ਹੈਂਜੀ, ਜੇ ਇਹਦੇ ਮਨ 'ਚ ਹੈ ਤਾਂ ਚਾਹ ਪੂਰਾ ਕਰ ਲੈਣ ਦਿਓ। ਫਿਲਮਾਂ ਵਾਲਿਆਂ ਕਿਹੜਾ ਸੰਗਲ ਪਾ ਕੇ ਬੰਨ ਲੈਣਾ? ਇਹ ਕੰਮ ਨਾ ਤੁਰਿਆ ਤਾਂ ਵਾਪਸ ਆ ਜਾਓ। ਹਰਦਿਆਲ ਸਿੰਘ ਖਿਜਿਆ ਬੋਲਿਆ, ਭਾਗਵਾਨ ਨੇ ਜੰਗ ਨੂੰ ਗਏ ਹੋਏ ਫੌਜੀ ਫੇਰ ਵੀ ਪਰਤ ਆਉਂਦੇ ਨੇ, ਪਰ ਫਿਲਮਾਂ ਵਿੱਚ ਕੰਮ ਕਰਨ ਗਏ ਪੁੱਤ ਕਦੇ ਨਹੀਂ ਮੁੜਦੇ। ਨਾ ਸਫਲਤਾ ਉਹਨਾਂ ਨੂੰ ਵਾਪਸ ਮੁੜਨ ਦਿੰਦੀ ਹੈ ਤੇ ਨਾ ਅਸਫਲਤਾ। ਤੂੰ ਸੋਚਦੀ ਹੈ ਮੱਖਣ ਮੁੜਿਆ ਹੋਇਆ ਵਿੱਚੋਂ ਹੈ? ਹਰਦਿਆਲ ਸਿੰਘ ਦੀ ਇਸ ਗੱਲ ਤੋਂ ਪਿੱਛੋਂ ਸ਼ਾਮ ਦੀ ਚੁੱਪ ਵਿੱਚ ਹਨੇਰਾ ਹੌਲੀ ਹੌਲੀ ਘੁਲਣਾ ਸ਼ੁਰੂ ਹੋ ਗਿਆ। ਅੰਗ 4। ਰੋਟੀ ਦੇ ਆਹਰ ਤੋਂ ਵਿਹਲੇ ਹੋ ਕੇ ਜੀਤ ਕੌਰ ਨੇ ਤਾਰਿਆਂ ਦੀ ਛੱਤ ਹੇਠ ਬਿਸਤਰੇ ਵਿਛਾ ਦਿੱਤੇ। ਖੇਤਾਂ ਵਿੱਚ ਝਿੰਗਰਾਂ, ਬੇਂਡਿਆਂ, ਸੱਪ ਸਲੂਪੀਆਂ ਤੇ ਕੀੜਿਆਂ ਮਕੌੜਿਆਂ ਦੀਆਂ ਆਵਾਜ਼ਾਂ ਉੱਚੀਆਂ ਹੋ ਗਈਆਂ। ਅਸਮਾਨ ਉੱਤੇ ਤਾਰੇ ਜਗੂੰ ਬੁਝੂੰ ਕਰਦੇ ਰਹੇ। ਉਹਨਾਂ ਤਾਰਿਆਂ ਨੂੰ ਵੇਖ ਕੇ ਹਰਦਿਆਲ ਸਿੰਘ ਦਾ ਚਿੱਤ ਹੋਰੂੰ ਜੇ ਹੋ ਗਿਆ। ਪਤਾ ਨਹੀਂ ਕਿਹੜੇ ਵੇਲੇ ਕਿਹੜਾ ਤਾਰਾ ਟੁੱਟ ਜਾਏ। ਪਿਛਲੇ ਹਫ਼ਤੇ ਜਦੋਂ ਜੱਗਾ ਮਿਲਣ ਆਇਆ ਸੀ ਤਾਂ ਉਹਦੀਆਂ ਗੱਲਾਂ ਵਿੱਚ ਕੁਝ ਇਹੋ ਜਿਹੀ ਹੀ ਚੇਤਾਵਨੀ ਸੀ। ਉਹਦੇ ਜਾਣ ਪਿੱਛੋਂ ਹਰਦਿਆਲ ਸਿੰਘ ਪਰੇਸ਼ਾਨ ਰਿਹਾ ਸੀ। ਜੱਗਾ ਸੁਹੇਲ ਦਾ ਜਿਗਰੀ ਯਾਰ ਸੀ। ਪੁਲਿਸ 'ਚ ਭਰਤੀ ਹੋਣ ਤੋਂ ਪਿੱਛੋਂ ਬਟਾਲੇ ਦੇ ਸਦਰ ਥਾਣੇ 'ਚ ਤੈਨਾਤ ਸੀ। ਉਹਨੂੰ ਅੰਦਰਲੀਆਂ ਗੱਲਾਂ ਦੀ ਸੋਝ ਸੀ। ਉਹ ਮਿਲਣ ਆਇਆ ਸਹਿਜ ਭਾਈ ਕਈ ਖ਼ਬਰਾਂ ਦੱਸ ਜਾਂਦਾ ਸੀ। ਉਹ ਪੰਜਾਬ ਦੇ ਸੰਤਾਪੇ ਹੋਏ ਦਿਨ ਸਨ। ਅੱਤਵਾਦ ਦੇ ਨਾਂ ਉੱਤੇ ਜਵਾਨੀਆਂ ਦਾ ਘਾਣ ਹੋ ਰਿਹਾ ਸੀ। ਆਮ ਆਦਮੀ ਸਿਰਫ ਮਰ ਜਾਣ ਲਈ ਸੀ। ਜੱਗੇ ਨੇ ਜ਼ੋਰ ਦੇ ਕੇ ਆਖਿਆ ਸੀ, ਤਾਇਆ ਜੀ, ਤੁਸੀਂ ਵਾਪਸ ਪਿੰਡ ਜਾ ਕੇ ਕਿਉਂ ਨਹੀਂ ਰਹਿੰਦੇ? ਹਵਾ ਬਹੁਤ ਮਾੜੀ ਹੈ, ਖੇਤਾਂ 'ਚ ਰਹਿਣਾ ਠੀਕ ਨਹੀਂ। ਹਰਦਿਆਲ ਸਿੰਘ ਉਦੋਂ ਹੱਸਿਆ ਸੀ, ਪੁੱਤ ਸਾਨੂੰ ਕਾਹਦਾ ਡਰ, ਅਸੀਂ ਕਿਹੜਾ ਕਿਸੇ ਦਾ ਕੁਛ ਮਾੜਾ ਕਰਨਾ। ਜੱਗਾ ਗੱਲ ਆਈ ਗਈ ਕਰਨ ਦੇ ਰੌਂ 'ਚ ਨਹੀਂ ਸੀ। ਉਹ ਪਿਛਲੇ ਦਿਨਾਂ ਦੀ ਇੱਕ ਵਾਰਦਾਤ ਦੱਸਣ ਬੈਠ ਗਿਆ। ਹਰਦਿਆਲ ਸਿੰਘ ਦੇ ਖੇਤਾਂ ਤੋਂ 10 ਕੋਹ ਦੀ ਵਿੱਥ ਉੱਤੇ ਸੀ ਬਟਾਲੇ ਦਾ ਸਦਰ ਥਾਣਾ। ਸਦਰ ਥਾਣੇ ਦੇ ਮਾਲਖਾਨੇ ਦੇ ਬਾਹਰ 2 ਅਣਢੱਕੀਆਂ ਲਾਸ਼ਾਂ ਪਈਆਂ ਸਨ। ਉਹ ਕੌਣ ਸਨ? ਉਹ ਉੱਥੇ ਕਿਉਂ ਸਨ?
ਉਹ ਜਦੋਂ ਜਿਉਂਦੇ ਸਨ ਆਪਣੇ ਲਈ ਕਿਹੋ ਜੀ ਜ਼ਿੰਦਗੀ ਕਿਆਸੀ ਸੀ, ਉਹ ਕਿਹੋ ਜਿਹੇ ਸੁਪਨੇ ਵੇਖਦੇ ਹੁੰਦੇ ਸਨ। ਲਾਸ਼ਾਂ ਉੱਤੇ ਪਹਿਰਾ ਦੇ ਰਿਹਾ ਸਿਪਾਹੀ ਜਗਤ ਸਿੰਘ ਬੇਆਰਾਮ ਜਿਹਾ ਕਈ ਕੁਝ ਸੋਚਦਾ ਰਿਹਾ ਤੇ ਫਿਰ ਥੱਕ ਹਾਰ ਕੇ ਪੂਰਾ ਮੂੰਹ ਖੋਲ੍ਹ ਕੇ ਉਬਾਸੀ ਲਈ। ਇੱਕ ਕੁੱਤਾ ਮਿੱਟੀ ਸੁੰਘਦਾ ਸੁੰਘਦਾ ਉੱਥੇ ਪਹੁੰਚ ਗਿਆ ਤੇ ਲਾਸ਼ਾਂ ਦੁਆਲੇ ਲੂਰੀਆਂ ਲੈਣ ਲੱਗ ਪਿਆ। ਸਿਪਾਹੀ ਜਗਤ ਸਿੰਘ ਨੇ ਕੁੱਤੇ ਨੂੰ ਛਚਕਾਰ ਕੇ ਪਰਾਂ ਨਸਾ ਦਿੱਤਾ। ਮਾਲਖਾਨੇ ਦੇ ਲਾਗਲੇ ਕਮਰੇ ਦੇ ਅੰਦਰ ਮਹਿਫਿਲ ਦਾ ਜੋਬਨ ਸੀ। ਸਦਰ ਥਾਣੇ ਦੇ SHO ਇੰਸਪੈਕਟਰ ਸ਼ੇਰ ਸਿੰਘ ਵੜੈਚ ਨੇ ਝੀਕ ਲਾ ਕੇ ਵਿਸਕੀ ਦਾ ਗਲਾਸ ਖਾਲੀ ਕਰ ਦਿੱਤਾ। ਮੁੱਛਾਂ ਉੱਤੇ ਹੱਥ ਫੇਰਦਿਆਂ ਉਸ ਬੁੱਲ ਟੇਰੇ ਜਿਵੇਂ ਕਸੈਲੀ ਦਵਾਈ ਦਾ ਘੁੱਟ ਭਰਿਆ ਗਿਆ ਹੋਵੇ। ਉਹਨੇ ਭੁੰਨੇ ਹੋਏ ਮਾਸ ਦੀ ਡੱਕੀ ਵੱਢੀ ਤੇ ਚਿੱਥਦਾ ਹੋਇਆ ਬੋਲਿਆ, ਹੁਣ ਬਾਹਰ ਲੰਮੇ ਪਿਆਂ ਦਾ ਕੀ ਕਰਨਾ ਹੈ? ਜੋ ਜਨਾਬ ਦਾ ਹੁਕਮ ਹੋਵੇ। ਸਬ ਇੰਸਪੈਕਟਰ ਗੋਬਿੰਦ ਰਾਮ ਨੇ ਇੰਸਪੈਕਟਰ ਸ਼ੇਰ ਸਿੰਘ ਵੜੈਚ ਦੇ ਖਾਲੀ ਗਲਾਸ 'ਚ ਮੁੜ ਸ਼ਰਾਬ ਪਾਈ ਤੇ ਗਲਾਸ ਉਹਦੇ ਵੱਲ ਕਰਦਿਆਂ ਦੱਬੀ ਜ਼ਬਾਨ 'ਚ ਬੋਲਿਆ, ਸਰ, ਮੁੱਲਾਂਪੁਰ ਖੇੜਾ ਤੇ ਮਾੜੀ ਪੰਨੂਆਂ ਵਿੱਚ ਹਾਲੇ ਤੱਕ ਕੋਈ ਪੁਲਿਸ ਮੁਕਾਬਲਾ ਨਹੀਂ ਹੋਇਆ। ਤਾਂ ਫਿਰ ਇਹੀ ਠੀਕ ਰਹੂ। ਇੰਸਪੈਕਟਰ ਸ਼ੇਰ ਸਿੰਘ ਵੜੈਚ ਨੇ ਦੋ ਟੁੱਕ ਫੈਸਲਾ ਕੀਤਾ, ਅੱਜ ਮੁਕਾਬਲਾ ਮਾੜੀ ਪੰਨੂਆਂ ਰੱਖ ਲੈਂਦੇ ਹਾਂ, ਭਲਕ ਦਾ ਭਲਕੇ ਵੇਖੀ ਜਾਓ। ਜਨਾਬ, ਜੇ ਇਹਨਾਂ ਦੋਹਾਂ ਵਿੱਚ ਇੱਕ ਨੂੰ ਭਲਕ ਵਾਸਤੇ ਵੱਖਰਾ ਰੱਖ ਲਈਏ, ASI ਕੁਲਵੰਤ ਸਿੰਘ ਨੇ ਸਲਾਹ ਦਿੱਤੀ, ਇੱਕ ਦਾ ਮੁਕਾਬਲਾ ਵੀ ਕੋਈ ਮੁਕਾਬਲਾ ਹੁੰਦਾ? ਭਲਕ ਲਈ ਕਿਹੜੇ ਬੰਦੇ ਮੁੱਕ ਚੱਲੇ ਨੇ? ਦੋਹਾਂ ਨੂੰ ਹੀ ਲੱਦੋ ਜੀਪ ਉੱਤੇ, ਕੰਮ ਮੁਕਾ ਕੇ ਸੌਣ ਵਾਲੇ ਬਣੀਏ। ਇਹ ਮੁਕਾਬਲਾ ਕਰਨਾ ਕਿੱਥੇ ਹੈ? ਮਾੜੀ ਪੁੰਨੂਆਂ, ਹੋਰ ਕਿੱਥੇ? ਨਹੀਂ ਜਨਾਬ, ਮੇਰਾ ਮਤਲਬ ਸੀ ਉੱਥੇ ਮੁਕਾਬਲੇ ਲਈ ਕਿਹੜੀ ਥਾਂ ਠੀਕ ਰਹੂ, ਗੋਬਿੰਦ ਰਾਮ ਨੇ ਸਪਸ਼ਟ ਕਰ ਲੈਣਾ ਚਾਹਿਆ। ਇੰਸਪੈਕਟਰ ਸ਼ੇਰ ਸਿੰਘ ਵੜੈਚ ਹੱਸਿਆ, ਉਸ ਪਿੰਡ 'ਚ ਕਿਹੜੇ ਫਾਰਮ ਹਾਊਸ ਮੁੱਕ ਗਏ ਨੇ? ਕਿਸੇ ਵੀ ਫਾਰਮ ਹਾਊਸ ਦੇ ਨੇੜੇ ਗੱਡੀਆਂ ਰੋਕ ਲਓ। ਜੀ ਜਨਾਬ, ਸਬ ਇੰਸਪੈਕਟਰ ਗੋਬਿੰਦ ਰਾਮ ਨੇ ਬੂਹੇ 'ਚ ਖਲੋ ਕੇ ਹਾਕ ਮਾਰੀ, ਓਏ ਜੱਗੇ, ਗੱਡੀ ਮੰਗਵਾ ਕੇ ਲਾਸ਼ਾਂ ਲੱਦੋ, ਵੇਲੇ ਨਾਲ ਕੰਮ ਮੁਕਾਈਏ। ਸਿਪਾਹੀ ਜਗਤ ਸਿੰਘ ਨੇ ਜਾ ਕੇ ਹੇਠਲੇ ਅਮਲੇ ਨੂੰ ਸਾਹਿਬ ਦਾ ਹੁਕਮ ਸੁਣਾ ਦਿੱਤਾ। ਉਹ ਪਹਿਲਾਂ ਹੀ ਚੌਕਸੀ ਤੇ ਸਨ। ਤਿੰਨ ਗੱਡੀਆਂ 'ਚ ਦੋ ਲਾਸ਼ਾਂ ਤੇ ਹਥਿਆਰਾਂ ਨਾਲ ਲੈਸ ਸਿਪਾਹੀਆਂ ਨੂੰ ਲੱਦ ਉਹ ਡੱਕੋ ਡੋਲੇ ਖਾਂਦੇ ਮਾੜੀ ਪੰਨੂਆਂ ਦੇ ਰਾਹ ਤੁਰ ਪਏ। ਉਸ ਵੇਲੇ ਰਾਤ ਅੱਧੀਓਂ ਬਹੁਤੀ ਬੀਤ ਚੁੱਕੀ ਸੀ। ਥਾਣੇ ਦੀਆਂ ਰੋਟੀਆਂ ਉੱਤੇ ਪਲ ਰਿਹਾ ਕੁੱਤਾ ਮੂੰਹ ਤਾਂ ਚੁੱਕ ਕੇ ਰੋਇਆ। ਉਸ ਰਾਤ ਹਨੇਰਾ ਲਹੂ ਲੁਹਾਨ ਹੁੰਦਾ ਰਿਹਾ ਸੀ। ਮੋਇਆਂ ਨਾਲ ਜਿਉਂਦਿਆਂ ਦਾ ਮੁਕਾਬਲਾ ਬੜਾ ਗਹਿ ਗੱਚ ਹੋਇਆ ਸੀ। ਉਸ ਫਾਰਮ ਹਾਊਸ ਦਾ ਮਾਲਕ ਮੋਇਆਂ ਵਿੱਚ ਤਾਂ ਸ਼ਾਮਲ ਨਹੀਂ ਸੀ ਹੋ ਸਕਿਆ, ਪਰ ਖਾੜਕੂਆਂ ਨੂੰ ਪਨਾਹ ਦੇਣ ਦੇ ਜੁਰਮ ਵਿੱਚ ਉਹਨੂੰ ਹਿਰਾਸਤ 'ਚ ਲੈ ਲਿਆ ਗਿਆ ਸੀ। ਪੁਲਿਸ ਮੁਕਾਬਲੇ 'ਚ ਮਰੇ ਦੋਹਾਂ ਖਾੜਕੂਆਂ ਦੀ ਸ਼ਨਾਖਤ ਨਹੀਂ ਸੀ ਹੋ ਸਕੀ, ਪਰ ਉਹਨਾਂ ਕੋਲੋਂ ਕਾਫੀ ਮਾਤਰਾ 'ਚ ਹਥਿਆਰ ਤੇ ਗੋਲਾ ਬਾਰੂਦ ਬਰਾਮਦ ਹੋਇਆ ਸੀ। ਪੁਲਿਸ ਅਧਿਕਾਰੀਆਂ ਨੂੰ ਪੂਰਾ ਯਕੀਨ ਸੀ ਕਿ ਉਹਨਾਂ ਦੋਹਾਂ ਦਾ ਕਈ ਵਾਰਦਾਤਾਂ ਵਿੱਚ ਹੱਥ ਸੀ। ਉਹ ਕਈ ਮੌਤਾਂ ਲਈ ਜ਼ਿੰਮੇਵਾਰ ਸਨ ਤੇ ਉਹਨਾਂ ਦੇ ਸਿਰਾਂ ਉੱਤੇ ਇਨਾਮ ਸੀ। ਹਰਦਿਆਲ ਸਿੰਘ ਨੇ ਇਹ ਖਬਰ ਅਖਬਾਰ ਵਿੱਚੋਂ ਪੜ੍ਹੀ ਸੀ। ਜੱਗੇ ਨੇ ਬੈਠਿਆਂ ਉਹਨੇ ਗੱਲ ਨੂੰ ਹੋਪੁਰੇ ਕਰ ਛੱਡਿਆ ਸੀ, ਪਰ ਜੱਗੇ ਦੇ ਜਾਣ ਪਿੱਛੋਂ ਉਹ ਫਿਕਰਮੰਦ ਹੋਇਆ ਸੀ। ਅਚਨਚੇਤੀ ਉਹ ਸੁੱਤਾ ਹੋਇਆ ਬੜਵਾਇਆ ਉੱਠ ਕੇ ਬੈਠ ਗਿਆ। ਉਹਨੇ ਮੱਥੇ ਦੀ ਤਰੇਲੀ ਪੂੰਜੀ ਤੇ ਦੋਹੀਂ ਪਾਸੇ ਵੇਖਿਆ। ਸੁਹੇਲ ਤੇ ਜੀਤ ਕੌਰ ਆਪੋ ਆਪਣੇ ਬਿਸਤਰਿਆਂ 'ਚ ਘੂਕ ਸੁੱਤੇ ਹੋਏ ਸਨ। ਸ਼ਾਇਦ ਇਹ ਹਰਦਿਆਲ ਸਿੰਘ ਦੇ ਮਨ ਦਾ ਵਹਿਮ ਸੀ ਕਿ ਦੂਰ ਕਿਧਰੇ ਉਹਨੇ ਗੱਡੀਆਂ ਦੀ ਆਵਾਜ਼ ਸੁਣੀ ਸੀ। ਇਹ ਵੀ ਹੋ ਸਕਦਾ ਸੀ ਕਿ ਉਹਨੇ ਕੋਈ ਸੁਪਨਾ ਵੇਖਿਆ ਹੋਵੇ। ਉਹਨੇ ਬਿੜਕ ਲੈਣ ਦੀ ਕੋਸ਼ਿਸ਼ ਕੀਤੀ। ਉਹਨੂੰ ਲੱਗਾ ਜਿਵੇਂ ਕੁਝ ਲੋਕ ਭਾਰੇ ਬੂਟਾਂ ਨਾਲ ਖੜੀ ਫਸਲ ਵਿੱਚੋਂ ਲੰਘ ਰਹੇ ਹੋਣ। ਅਚਨਚੇਤੀ ਇੱਕ ਗੋਲੀ ਹਵਾ ਦੀ ਹਿੱਕ ਵਿੱਚ ਚੀਰ ਪਾ ਗਈ ਤੇ ਫਿਰ ਲਗਾਤਾਰ ਗੋਲੀਆਂ ਚੱਲਣ ਲੱਗ ਪਈਆਂ। ਸੁਹੇਲ ਤੇ ਜੀਤ ਕੌਰ ਨੇ ਵੀ ਉੱਠ ਕੇ ਸਹਿਮੀ ਹੋਈ ਰਾਤ ਵੱਲ ਵੇਖਿਆ। ਤਿੰਨੇ ਜਣੇ ਭਮੱਤਰੇ ਹੋਏ ਪੁਲਿਸ ਮੁਕਾਬਲੇ ਚੱਲਦੀਆਂ ਇੱਕ ਤਰਫਾ ਗੋਲੀਆਂ ਦੀਆਂ ਆਵਾਜ਼ਾਂ ਸੁਣਦੇ ਰਹੇ। ਖੇਤਾਂ ਵਿੱਚ ਬਣੇ ਹੋਏ ਘਰ ਪੁਲਿਸ ਦੀ ਮਾਰ ਹੇਠ ਵੀ ਸਨ ਤੇ ਖੜਕੂਆਂ ਦੀ ਮਾਰ ਹੇਠ ਵੀ। ਆਉਣ ਵਾਲੀ ਕਿਸੇ ਹੋਰ ਰਾਤ ਇਹੋ ਜਿਹਾ ਹੀ ਕੋਈ ਮੁਕਾਬਲਾ ਹਰਦਿਆਲ ਸਿੰਘ ਦੇ ਘਰ ਵੀ ਹੋ ਸਕਦਾ ਸੀ। ਹੁਣ ਸੁਹੇਲ ਪਿੰਡ ਨਾ ਹੀ ਰਹੇ ਤਾਂ ਚੰਗਾ। ਪੁਲਿਸ ਵਾਲੇ ਕਿਹਨੂੰ ਕਦੋਂ ਖਾੜਕੂ ਕਹਿ ਦੇਣ, ਕੌਣ ਜਾਣੇ? ਖਾੜਕੂ ਭਾਵੇਂ ਕਿਸੇ ਨੂੰ ਵੀ ਧੂ ਕੇ ਜਦੋਂ ਚਾਹੁਣ ਆਪਣੇ ਟੋਲੇ 'ਚ ਸ਼ਾਮਲ ਕਰ ਲੈਣ, ਬਾਕੀ ਸਾਰੇ ਤਾਂ ਬੇਵੱਸ ਸਨ। ਅਗਲੀ ਸਵੇਰ ਰਾਤ ਹੋਏ ਪੁਲਿਸ ਮੁਕਾਬਲੇ ਦਾ ਹਵਾ 'ਚ ਚਰਚਾ ਸੀ। ਹਰਦਿਆਲ ਸਿੰਘ ਨੇ ਘੂਕ ਸੁੱਤੇ ਸੁਹੇਲ ਨੂੰ ਝੰਝੋੜ ਕੇ ਜਗਾਇਆ, ਉੱਠ ਤਿਆਰ ਹੋ ਕੇ ਵਾਪਸ ਅੰਮ੍ਰਿਤਸਰ ਪਹੁੰਚ। ਇੱਕ ਅੱਧ ਦਿਨ ਵਿੱਚ ਹੀ ਮੈਂ ਰੁਪਏ ਲੈ ਕੇ ਤੇਰੇ ਕੋਲ ਆ ਜਾਊਂ। ਸੁੱਤ ਉਣੀਂਦੇ ਸੁਹੇਲ ਨੇ ਬੈਠ ਕੇ ਅੱਖਾਂ ਮਲੀਆਂ। ਹੁਣ ਮੇਰੇ ਵੱਲ ਇਸ ਤਰ੍ਹਾਂ ਨਾ ਵੇਖ। ਹਰਦਿਆਲ ਸਿੰਘ ਨੇ ਕੋਲ ਹੋ ਕੇ ਉਹਦੇ ਮੋਢੇ ਉੱਤੇ ਹੱਥ ਰੱਖ ਦਿੱਤਾ। ਵੇਖ, ਜੇ ਤੈਨੂੰ ਫਿਲਮਾਂ ਵਾਲੇ ਸਕੂਲ ਦਾਖਲਾ ਮਿਲ ਜਾਏ ਤਾਂ ਵਾਹ ਭਲਾ, ਨਹੀਂ ਤਾਂ ਭਾਵੇਂ ਮੁੰਬਈ ਚਲਿਆ ਜਾਵੀਂ, ਪਰ ਅੱਜ ਤੋਂ ਪਿੱਛੋਂ ਮੁੜ ਪਿੰਡ ਵੱਲ ਨਾ ਵੇਖੀ।
ਸੁਹੇਲ ਨੇ ਡੈਬਰਿਆਂ ਵਾਂਗ ਬਾਰ-ਬਾਰ ਅੱਖਾਂ ਝਮਕੀਆਂ। ਅੰਗ 5। ਸੀਨੀਅਰ ਵਿਦਿਆਰਥੀ ਨਵੇਂ ਆਇਆਂ ਦੀ ਰੈਗਿੰਗ ਕਰਨ ਲਈ ਦਗੜ-ਦਗੜ ਕਰਦੇ ਦੇਰ ਰਾਤ ਤੱਕ ਟੋਲੀਆਂ 'ਚ ਤੁਰੇ ਫਿਰਦੇ ਰਹੇ। ਇੰਸਟੀਚਿਊਟ ਦੇ ਕੈਂਪਸ ਵਿੱਚ ਰੌਲਾ ਪੈਂਦਾ ਰਿਹਾ, ਹਾਸਾ ਗੂੰਜਦਾ ਰਿਹਾ ਤੇ ਫਿਰ ਨੀਂਦ ਦੇ ਆਲਮ ਵਿੱਚ ਇੰਸਟੀਚਿਊਟ ਨੇ ਅੱਖਾਂ ਮੀਟ ਲਈਆਂ। ਸੁਹੇਲ ਲੰਮੇ ਸਫ਼ਰ ਤੇ ਹੰਗਾਮੇ ਦਾ ਥੱਕਿਆ ਹੋਇਆ ਸੀ। ਉਹ ਬੱਤੀ ਬੁਝਾ ਕੇ ਲੰਮਾ ਪੈ ਗਿਆ। ਅਚਨ ਚੇਤੀ ਉਹਨੂੰ ਉਸ ਬੰਦ ਲਿਫਾਫੇ ਦਾ ਚੇਤਾ ਆਇਆ ਜਿਹੜਾ ਤੁਰਨ ਵੇਲੇ ਉਹਦੇ ਚਾਚੇ ਨੇ ਉਹਨੂੰ ਦਿੱਤਾ ਸੀ। ਮੱਖਣ ਸਿੰਘ ਯੂਪੀ ਤੋਂ ਉਚੇਚਾ ਪਹੁੰਚਿਆ ਸੀ। ਉਸ ਲਿਫਾਫੇ 'ਚ ਜ਼ਰੂਰ ਕੋਈ ਖਾਸ ਸੂਚਨਾ ਸੀ। ਉੱਠ ਕੇ ਬੈਠ ਗਿਆ ਤੇ ਹੱਥ ਲੰਮਾ ਕਰਕੇ ਟੇਬਲ ਲੈਂਪ ਬਾਲ ਲਿਆ। ਲਿਫਾਫੇ ਵਿੱਚ ਇੰਸਟੀਚਿਊਟ ਦੇ ਰਸਾਲੇ ਲੈਂਸ ਸਾਈਟ ਦੇ ਕਿਸੇ ਪੁਰਾਣੇ ਅੰਕ ਵਿੱਚ ਛਪੇ ਲੇਖ ਦੀ ਕਤਰਨ ਸੀ। ਸੁਹੇਲ ਨੇ ਲੇਖ ਦੀਆਂ ਕੁਝ ਸਤਰਾਂ ਪੜ੍ਹੀਆਂ ਤੇ ਫਿਰ ਸਿਰਹਾਣਾ ਰੱਖ ਕੇ ਪਲੰਗ ਦੀ ਪਿੱਠ ਨਾਲ ਢੋਲਾ ਲਈ। ਉਹ ਲੇਖ ਫਿਲਮ ਸੰਸਥਾਨ ਦੇ ਮੁੱਢਲੀ ਗਾਥਾ ਸੀ। ਇਹ ਦੁਨੀਆ ਹੁਣ ਉਹਦੀ ਹੋ ਗਈ ਸੀ। ਸੁਹੇਲ ਨੂੰ ਇੰਸਟੀਚਿਊਟ ਦੇ ਇਤਿਹਾਸ ਦੀਆਂ ਉਹਨਾਂ ਗਲੀਆਂ ਵੱਲ ਵੀ ਜਾਣਾ ਚਾਹੀਦਾ ਸੀ ਜਿਹੜੀਆਂ ਹਨੇਰੇ 'ਚ ਗੁਆਚ ਗਈਆਂ ਸਨ। ਉਹ ਉਸ ਲੇਖ ਨੂੰ ਮੁੱਢੋਂ ਸੁੱਢੋਂ ਪੜ੍ਹਨ ਲੱਗ ਪਿਆ। ਉਦੋਂ ਮੁੰਬਈ ਬੰਬਈ ਹੁੰਦਾ ਸੀ। ਸ਼ਹਿਰ ਦੇ ਉਪਨਗਰ ਮਲੁੰਡ ਦੀ ਕੇਲਕਰ ਪਰਫਿਊਮਰੀ ਦਾ ਬੰਦ ਫਾਟਕ ਖੁੱਲ੍ਹਿਆ। ਕਾਲੇ ਸ਼ੀਸ਼ਿਆਂ ਵਾਲੀ ਅੰਬੈਸਡਰ ਕਾਰ ਸਰਕਦੀ ਹੋਈ ਫਾਟਕ ਟੱਪ ਕੇ ਬਾਹਰ ਆ ਗਈ। ਫਾਟਕ 'ਤੇ ਖਲੋਤੇ ਸੰਤਰੀ ਨੇ ਕਾਰ ਪਛਾਣ ਕੇ ਸਲੂਟ ਦਿੱਤਾ। ਕਾਰ ਸ਼ਾਹਰਾਹ ਉੱਤੇ ਪਹੁੰਚੀ ਤਾਂ ਡਰਾਈਵਰ ਨੇ ਕਾਰ ਦਾ ਰੁੱਖ ਪੁਣੇ ਸ਼ਹਿਰ ਵੱਲ ਮੋੜ ਲਿਆ। ਕਾਰ ਸੰਘਣੀ ਆਬਾਦੀ ਤੋਂ ਬਾਹਰ ਆ ਗਈ ਤਾਂ ਪਿਛਲੀ ਸੀਟ 'ਤੇ ਬੈਠੇ SS ਕੇਲਕਰ ਨੇ ਬਰੀਫ ਕੇਸ ਖੋਲ੍ਹ ਕੇ ਇੱਕ ਨਕਸ਼ਾ ਬਾਹਰ ਕੱਢਿਆ ਅਤੇ ਉਹਨੂੰ ਘੋਖਣ ਲੱਗ ਪਿਆ। ਅਸਟੇਟ ਏਜੰਟ ਨੇ ਉਹਨੂੰ ਜਿਸ ਥਾਂ ਦੀ ਦੱਸ ਪਾਈ ਸੀ ਉਹਦੀ ਸਕੀਮ ਵਿੱਚ ਉਹ ਥਾਂ ਬਿਲਕੁਲ ਠੀਕ ਬੈਠਦੀ ਸੀ। ਤੈਅ ਮਾਰ ਕੇ ਉਸ ਨਕਸ਼ਾ ਮੁੜ ਬਰੀਫ ਕੇਸ 'ਚ ਰੱਖ ਦਿੱਤਾ ਅਤੇ ਤਸੱਲੀ ਦਾ ਸਾਹ ਭਰਦਿਆਂ ਅੱਖਾਂ ਮੀਟ ਲਈਆਂ। ਕੇਲਕਰ ਨੇ ਇੱਤਰ ਅਤੇ ਖੁਸ਼ਬੂਆਂ ਦਾ ਧੰਦਾ ਨਿੱਕੇ ਪੈਮਾਨੇ ਤੋਂ ਸ਼ੁਰੂ ਕੀਤਾ ਸੀ ਅਤੇ ਇਸ ਵੇਲੇ ਉਹ ਕੇਲਕਰ ਪਰਫਿਊਮਰੀ ਦਾ ਮਾਲਕ ਸੀ। ਉਹ ਸਫਲਤਾ ਵੱਲ ਪੈਰ ਪੈਰ ਕਰਕੇ ਤੁਰ ਰਿਹਾ ਸੀ। ਹੁਣ ਉਹ ਪੁਣੇ ਜਾ ਰਿਹਾ ਸੀ ਤਾਂ ਇਹ ਵੀ ਅਗਲੇ ਮੁਕਾਮ ਵੱਲ ਪੁੱਟੀ ਪਲਾਂਗ ਸੀ। ਆਪਣੇ 4 ਘੰਟਿਆਂ ਦੇ ਸਫ਼ਰ 'ਚੋਂ ਬਾਰ ਬਾਰ ਨਕਸ਼ੇ ਨੂੰ ਖੋਲ੍ਹ ਕੇ ਘੋਖਦਾ ਰਿਹਾ ਅਤੇ ਫਿਰ ਸਮੇਟਦਾ ਰਿਹਾ। ਪੁਣੇ ਲਾਗੇ ਪਹੁੰਚ ਕੇ ਉਹਨੇ ਨਕਸ਼ਾ ਬਰੀਫ ਕੇਸ 'ਚ ਬੰਦ ਕਰ ਦਿੱਤਾ। ਕਿਰਕੀ ਟੱਪ ਕੇ ਡਰਾਈਵਰ ਨੇ ਕਾਰ ਲਾਅ ਕਾਲਜ ਰੋਡ ਵੱਲ ਮੋੜ ਲਈ। ਉਸ ਪਾਸੇ ਵੱਲ ਦਾ ਇਲਾਕਾ ਉਜਾੜ ਅਤੇ ਬੇਆਬਾਦ ਦਿਸਦਾ ਸੀ। ਕਿਧਰੇ ਕਿਧਰੇ ਨਵੀਂ ਆਬਾਦੀ ਦੇ ਚਿੰਨ੍ਹ ਵੀ ਉੱਭਰ ਰਹੇ ਸਨ। ਪ੍ਰਭਾਤ ਸਟੂਡੀਓ ਪਹੁੰਚ ਕੇ ਕਾਰ ਰੁਕ ਗਈ। ਅਸਟੇਟ ਏਜੰਟ ਪਹਿਲਾਂ ਹੀ ਉੱਥੇ ਖਲੋਤਾ SS ਕੇਲਕਰ ਨੂੰ ਉਡੀਕ ਰਿਹਾ ਸੀ। ਉਹਨੇ ਅਗਾਂਹ ਹੋ ਕੇ ਕਾਰ ਦਾ ਦਰਵਾਜ਼ਾ ਖੋਲ੍ਹਿਆ ਅਤੇ ਕੇਲਕਰ ਨੂੰ ਜੀ ਆਇਆਂ ਆਖਿਆ। SS ਕੇਲਕਰ ਨੇ ਖਲੋ ਕੇ ਆਕੜ ਭੰਨੀ ਅਤੇ ਖੁੱਲ੍ਹੀ ਹਵਾ 'ਚ ਲੰਮਾ ਸਾਹ ਲਿਆ। ਉਹਨੇ ਚੁਫੇਰੇ ਨਜ਼ਰ ਘੁਮਾਈ ਅਤੇ ਫਿਰ ਪ੍ਰਭਾਤ ਸਟੂਡੀਓ ਦੇ ਬੂਹੇ 'ਤੇ ਵਿਕਾਊ ਹੈ ਦੀ ਫੱਟੀ ਲਟਕਰੀ ਵੇਖ ਕੇ ਮੁਸਕਰਾਇਆ। ਆਜ਼ਾਦੀ ਤੋਂ ਪਹਿਲਾਂ ਪੁਣੇ ਦੇ ਪ੍ਰਭਾਤ ਸਟੂਡੀਓ ਦਾ ਓਨਾ ਹੀ ਮਹੱਤਵ ਸੀ ਜਿੰਨਾ ਕਲਕੱਤੇ ਦੇ ਨਿਊ ਥੀਏਟਰਸ ਦਾ ਜਾਂ ਬੰਬਈ ਦੀ ਬੰਬੇ ਟਾਕੀਜ਼ ਦਾ। ਫਿਲਮ ਨਿਰਮਾਤਾ ਅਤੇ ਨਿਰਦੇਸ਼ਕ ਵੀ ਸ਼ਾਂਤਾ ਰਾਮ ਦੀਆਂ ਸ਼ੁਰੂ ਵਾਲੀਆਂ ਫਿਲਮਾਂ ਪ੍ਰਭਾਤ ਸਟੂਡੀਓ ਵਿੱਚ ਹੀ ਬਣੀਆਂ ਸਨ। ਭਾਰਤੀ ਸਿਨੇਮਾ ਦਾ ਨਾਮ ਵਿਸ਼ਵ ਪੱਟ 'ਤੇ ਪ੍ਰਭਾਤ ਥੀਏਟਰਸ ਵਿੱਚ ਬਣੀਆਂ ਫਿਲਮਾਂ ਨੇ ਹੀ ਲਿਖਿਆ ਸੀ। ਫਿਰ ਉਹ ਵਕਤ ਆਇਆ ਜਦੋਂ ਹੋਰ ਸ਼ਹਿਰਾਂ 'ਚ ਬਣੇ ਸਟੂਡੀਓ ਉੱਜੜਨ ਲੱਗ ਪਏ। ਸਾਰੀ ਪੂੰਜੀ ਬੰਬਈ 'ਚ ਜਮ੍ਹਾਂ ਹੋਣ ਲੱਗ ਪਈ। ਫਿਲਮ ਨਿਰਮਾਣ ਨਾਲ ਜੁੜੀਆਂ ਸਰਗਰਮੀਆਂ ਨੂੰ ਬੰਬਈ ਸ਼ਹਿਰ ਰਾਸ ਆ ਗਿਆ ਅਤੇ ਪ੍ਰਭਾਤ ਸਟੂਡੀਓ ਵੀ ਆਪਣਾ ਵੇਲਾ ਵਿਹਾ ਗਿਆ। SS ਕੇਲਕਰ ਦੀ ਫਿਲਮਾਂ ਵਿੱਚ ਕੋਈ ਦਿਲਚਸਪੀ ਨਹੀਂ ਸੀ। ਵੱਡੇ ਗੋਦਾਮ ਵਰਗਾ ਸਟੂਡੀਓ ਉਹਦੇ ਕਿਸੇ ਕੰਮ ਦਾ ਨਹੀਂ ਸੀ, ਪਰ ਸਟੂਡੀਓ ਦੇ ਨਾਲ ਲੱਗਦੀ 21x22 ਏਕੜ ਜ਼ਮੀਨ ਉਹਦੇ ਲਈ ਫਾਇਦੇਮੰਦ ਹੋ ਸਕਦੀ ਸੀ। ਪ੍ਰਭਾਤ ਸਟੂਡੀਓ ਦੇ ਚੌਗਿਰਦੇ ਦੀ ਜ਼ਮੀਨ ਸੰਭਾਲ ਖੁਣੋਂ ਜੰਗਲ ਬਣੀ ਹੋਈ ਸੀ। ਉਸ ਜੰਗਲ ਦਾ ਘਾਹ ਫੂਸ ਫੁੱਲ ਪੌਦੇ ਅਤੇ ਰੁੱਖ ਉਹਦੇ ਇੱਤਰ ਫੈਕਟਰੀ ਵਿੱਚ ਕੱਚੇ ਮਾਲ ਵਜੋਂ ਵਰਤੇ ਜਾ ਸਕਦੇ ਸਨ। SS ਕੇਲਕਰ ਨੇ ਉਸ ਥਾਂ ਦਾ ਸੌਦਾ ਪੱਕਾ ਕਰ ਲਿਆ। ਪ੍ਰਭਾਤ ਸਟੂਡੀਓ ਦੇ ਬੂਹੇ ਉੱਤੋਂ ਵਿਕਾਊ ਹੈ ਦੀ ਤਖਤੀ ਉਤਰ ਗਈ। SS ਕੇਲਕਰ ਨੇ ਪ੍ਰਭਾਤ ਸਟੂਡੀਓ ਖਰੀਦਣ ਵੇਲੇ ਲਾਭ ਆਉਣ ਦੀਆਂ ਸੰਭਾਵਨਾਵਾਂ ਨੂੰ ਵੀ ਘੋਖਿਆ ਸੀ, ਪਰ ਇਹ ਹਿਸਾਬ ਨਹੀਂ ਸੀ ਲਾਇਆ ਕਿ ਬੰਬਈ ਦੀ ਫੈਕਟਰੀ ਦੀ ਸਹੂਲਤ ਅਤੇ ਪੁਣੇ ਵਿੱਚ ਕੱਚੇ ਮਾਲ ਦੀ ਸਹੂਲਤ ਤੋਂ ਲਾਭ ਲੈਣ ਲਈ ਟਰਾਂਸਪੋਰਟ ਦਾ ਖਰਚਾ ਇੱਕ ਵੱਡਾ ਖਰਚਾ ਸੀ। ਪੁਣੇ ਤੋਂ ਇਤਰ ਦੇ ਕੰਮ ਨੂੰ ਤੋਰਨਾ ਬਹੁਤ ਮਹਿੰਗਾ ਪੈ ਜਾਂਦਾ ਸੀ। SS ਕੇਲਕਰ ਨੇ ਆਪਣੇ ਆਪ ਨੂੰ ਮੁੜ ਬੰਬਈ ਤੱਕ ਹੀ ਸੀਮਤ ਕਰ ਦਿੱਤਾ। ਇਹੀ ਉਹਦੇ ਹਿੱਤ ਵਿੱਚ ਸੀ।
ਪ੍ਰਭਾਤ ਸਟੂਡੀਓ ਦੇ ਬੂਹੇ ਉੱਤੇ ਮੁੜ ਵਿਕਾਊ ਹੈ ਦੀ ਤਖਤੀ ਲਟਕ ਗਈ। ਅੰਗ 6। ਕੇਐਲ ਖਾਨਪੁਰ ਨੇ ਕੈਲੀਫੋਰਨੀਆ ਦੀ ਯੂਨੀਵਰਸਿਟੀ ਤੋਂ ਸਿਨੇਮੈਟੋਗ੍ਰਾਫੀ ਦੀ ਮਾਸਟਰ ਡਿਗਰੀ ਹਾਸਲ ਕੀਤੀ ਤਾਂ ਉਹਦੇ ਕੋਲ ਬਹੁਤ ਸਾਰੇ ਸੁਪਨੇ ਸਨ। ਆਪਣੇ ਸੁਪਨੇ ਨਾਲ ਲੈ ਕੇ ਉਹ ਭਾਰਤ ਪਰਤ ਆਇਆ। ਇੱਥੇ ਪਹੁੰਚ ਕੇ ਉਹਨੇ ਸੁਪਨੇ ਬੀਜਣੇ ਸਨ ਪਰ ਜ਼ਮੀਨ ਕਲਰੀ ਸੀ। ਅਧੂਰੇ ਸੁਪਨੇ ਬੋਝ ਵਰਗੇ ਸਨ, ਉਹਨੇ ਪਰਾਂ ਵਗਾ ਮਾਰੇ। ਉਦੋਂ ਫਿਲਮ ਡਿਵੀਜ਼ਨ ਦੇ ਨਿਰਦੇਸ਼ਕ ਦੇ ਰੁਤਬੇ ਉੱਤੇ ਬਿਰਾਜਮਾਨ ਸੀ। ਇੱਕ ਦਿਨ ਅਚਾਨਕ ਉਹਨੂੰ ਮਹਿਸੂਸ ਹੋਇਆ ਕਿ ਉਹਨੇ ਆਪਣੇ ਸੁਪਨੇ ਕਿਤੇ ਵੀ ਨਹੀਂ ਸਨ ਸੁੱਟੇ, ਉਹ ਸੁਪਨੇ ਉਹਦੇ ਕੋਲ ਹੀ ਸਨ। ਉਨੀ ਦਿਨੀ ਕੇਂਦਰ ਸਰਕਾਰ ਨੇ ਫਿਲਮ ਉਦਯੋਗ ਦੀਆਂ ਸਮੱਸਿਆਵਾਂ ਨੂੰ ਲੈ ਕੇ ਇੱਕ ਜਾਂਚ ਕਮਿਸ਼ਨ ਬਿਠਾਇਆ। ਐਸ ਕੇ ਪਾਟਿਲ ਕਮਿਸ਼ਨ ਨੇ ਜਦੋਂ ਆਪਣੀ ਰਿਪੋਰਟ ਪੇਸ਼ ਕੀਤੀ ਤਾਂ ਉਸ ਵਿੱਚ ਇੱਕ ਸੁਝਾਅ ਵੀ ਦਿੱਤਾ ਕਿ ਫਿਲਮ ਨਿਰਮਾਣ ਦੇ ਭਿੰਨ ਭਿੰਨ ਪਹਿਲੂਆਂ ਦੀ ਸਿਖਲਾਈ ਲਈ ਇੱਕ ਸੰਸਥਾ ਹੋਣੀ ਚਾਹੀਦੀ ਹੈ। ਇਸ ਸੰਸਥਾ ਦੀ ਸ਼ੁਰੂਆਤ ਲਈ ਕੇਐਲ ਖਾਨਪੁਰ ਇੱਕ ਗੁੜਿਆ ਹੋਇਆ ਵਿਅਕਤੀ ਸੀ। ਫਿਲਮ ਸੰਸਥਾ ਸ਼ੁਰੂ ਕਰਨ ਲਈ ਯੋਗ ਥਾਂ ਲੱਭਣ ਦੀ ਜ਼ਿੰਮੇਵਾਰੀ ਉਹਨੂੰ ਸੌਂਪੀ ਗਈ। ਪ੍ਰਭਾਤ ਸਟੂਡੀਓ ਦੇ ਬਾਹਰ ਲਟਕ ਰਹੀ ਵਿਕਾਊ ਹੈ ਦੀ ਤਖਤੀ ਕੇਐਲ ਖਾਨਪੁਰ ਦੇ ਧਿਆਨ ਦਾ ਕੇਂਦਰ ਹੋ ਗਈ। ਉਸ ਵੇਲੇ ਫਿਲਮਾਂ ਦੇ ਨਿਰਮਾਣ ਦਾ ਕੰਮ ਮੁੱਖ ਤੌਰ ਉੱਤੇ ਬੰਬਈ 'ਚ ਹੀ ਹੁੰਦਾ ਸੀ। ਕੇਐਲ ਖਾਨਪੁਰ ਨੇ ਇੱਕ ਵਾਰ ਤਾਂ ਮਨ ਬਣਾਇਆ ਕਿ ਫਿਲਮ ਇੰਸਟੀਚਿਊਟ ਦੀ ਸ਼ੁਰੂਆਤ ਬੰਬਈ ਵਿੱਚ ਹੀ ਕੀਤੀ ਜਾਵੇ। ਉਨੀ ਦਿਨੀ ਬੰਬਈ ਵਿੱਚ ਇੱਕ ਇੱਕ ਕਰਕੇ ਕਈ ਸਟੂਡੀਓ ਬੰਦ ਹੋ ਗਏ ਸਨ। ਬੰਦ ਹੋਣ ਵਾਲਿਆਂ 'ਚ ਸੋਹਰਾਬ ਮੋਦੀ ਦਾ ਮਸ਼ਹੂਰ ਸਟੂਡੀਓ ਮਿਨਰਵਾ ਮੂਵੀ ਟੋਨ ਵੀ ਸੀ। ਇਹ ਥਾਵਾਂ ਫਿਲਮ ਇੰਸਟੀਚਿਊਟ ਦੀ ਸ਼ੁਰੂਆਤ ਲਈ ਲੋੜਾਂ ਪੂਰੀਆਂ ਨਹੀਂ ਸਨ ਕਰਦੀਆਂ। ਕਿਸੇ ਵੀ ਸਟੂਡੀਓ ਕੋਲ 2 ਏਕੜ ਤੋਂ ਵੱਧ ਜ਼ਮੀਨ ਨਹੀਂ ਸੀ। ਪ੍ਰਭਾਤ ਸਟੂਡੀਓ ਕੋਲ 22 ਏਕੜ ਜ਼ਮੀਨ ਸੀ। ਉਸ ਜ਼ਮੀਨ ਉੱਤੇ ਸੰਸਥਾ ਦਾ ਨਿਰਮਾਣ ਹੋ ਸਕਦਾ ਸੀ। ਕੇਐਲ ਖਾਨਪੁਰ ਦੇ ਮਨ 'ਚ ਫਿਲਮ ਸੰਸਥਾ ਦਾ ਸੁਪਨਾ ਪੁਰਾਣੇ ਭਾਰਤ ਦੇ ਗੁਰੂਕੁਲ ਵਰਗਾ ਸੀ। ਪ੍ਰਭਾਤ ਸਟੂਡੀਓ ਦੇ ਚੌਗਿਰਦੇ ਦੀ ਹਰਿਆਲੀ, ਦੂਰ ਤੱਕ ਫੈਲੇ ਹੋਏ ਛੋਟੇ ਵੱਡੇ ਰੁੱਖ, ਰੁੱਖਾਂ ਦੇ ਪਿਛੋਕੜ 'ਚ ਦਿਸਦੇ ਪਹਾੜ, ਰੁਣ ਝੁਣ ਕਰਦੀਆਂ ਸ਼ਹਿਰਾਂ ਵਿੱਚੋਂ ਲੰਘਦੀਆਂ ਮੁੱਲਾਂ ਤੇ ਮੁੱਥਾ ਨਾਂ ਦੀਆਂ 2 ਨਦੀਆਂ ਤੇ ਪ੍ਰਭਾਤ ਸਟੂਡੀਓ ਤੋਂ ਨੇੜੇ ਪੈਂਦੀਆਂ ਇਤਿਹਾਸਿਕ ਥਾਵਾਂ, ਸਭ ਦੇ ਰਲਗੱਡ ਨਾਲ ਉਹਦਾ ਸੁਪਨਾ ਤਾਮੀਰ ਹੁੰਦਾ ਸੀ। ਪ੍ਰਭਾਤ ਸਟੂਡੀਓ ਤੇ ਉਹਦੇ ਨਾਲ ਲੱਗਦੀ ਜ਼ਮੀਨ 11 ਲੱਖ ਵਿੱਚ ਖਰੀਦ ਲਈ ਗਈ। ਜਦੋਂ ਚੱਠ ਦਾ ਵੇਲਾ ਆਇਆ ਤਾਂ ਦੋਵੇਂ ਅੱਥਰੀਆਂ ਨਦੀਆਂ ਆਪ ਮੁਹਾਰੀਆਂ ਹੋ ਗਈਆਂ। ਖੜਗਵਾਸਲਾ ਦੇ ਨੇੜੇ ਬਣਿਆ ਬੰਨ੍ਹ ਟੁੱਟ ਗਿਆ ਤੇ ਚਾਰੇ ਪਾਸੇ ਜਲ ਥਲ ਹੋ ਗਈ। ਉਸ ਹੜ੍ਹ 'ਚ ਲੱਖਾਂ ਲੋਕ ਬੇਘਰ ਹੋ ਗਏ, ਸੈਂਕੜੇ ਪਿੰਡ ਰੁੜ ਗਏ। ਕਈਆਂ ਨੇ ਆਖਿਆ ਇਹ ਬਦਸ਼ਗਨੀ ਹੋਈ ਸੀ, ਫਿਲਮ ਇੰਸਟੀਚਿਊਟ ਲਈ ਚੁਣੀ ਹੋਈ ਥਾਂ ਨਹਿਸ਼ ਸੀ। ਕੇਐਲ ਖਾਨਪੁਰ ਨੂੰ ਥਾਂ ਦੀ ਉਸ ਚੋਣ ਬਾਰੇ ਕੋਈ ਦੁਚਿੱਤੀ ਨਹੀਂ ਸੀ। ਉਹਨੇ 300 ਜਿੰਦਰੇ ਖਰੀਦੇ ਤੇ ਪ੍ਰਭਾਤ ਸਟੂਡੀਓ ਦੇ ਕਮਰਿਆਂ ਨੂੰ ਲਾ ਦਿੱਤੇ। ਭਾਰਤੀ ਫਿਲਮ ਸੰਸਥਾਨ ਦੀ ਮੁਲਤਵੀ ਹੋਈ ਝੱਠ 24 ਅਗਸਤ 1961 ਦੇ ਦਿਨ ਹੋ ਗਈ। ਉਹ ਇੱਕ ਇਤਿਹਾਸਕ ਦਿਨ ਸੀ। ਫਿਲਮਕਾਰ ਸੱਤਿਆਜੀਤ ਰੇ ਦੀ ਸਲਾਹ ਨਾਲ ਅਨੁਭਵੀ ਅਭਿਨੇਤਾ ਗਜਾਨਨ ਜਗੀਰਦਾਰ ਨੂੰ ਆਰਜ਼ੀ ਤੌਰ ਉੱਤੇ ਫਿਲਮ ਇੰਸਟੀਚਿਊਟ ਦਾ ਪ੍ਰਿੰਸੀਪਲ ਥਾਪ ਦਿੱਤਾ ਗਿਆ। ਪ੍ਰਿੰਸੀਪਲ ਗਜਾਨਨ ਜਗੀਰਦਾਰ ਚਾਹੁੰਦਾ ਸੀ ਕਿ ਉਹ ਛੁੱਟੀਆਂ 'ਚ ਫਿਲਮਾਂ ਵਿੱਚ ਕੰਮ ਵੀ ਕਰੇ ਅਤੇ ਪੁਣੇ ਆ ਕੇ ਇੰਸਟੀਚਿਊਟ ਦੇ ਪ੍ਰਿੰਸੀਪਲ ਦਾ ਫਰਜ਼ ਵੀ ਨਿਭਾਵੇ। ਪਰ ਸੂਚਨਾ ਅਤੇ ਪ੍ਰਸਾਰਣ ਮੰਤਰਾਲੇ ਨੂੰ ਇਹ ਮਨਜ਼ੂਰ ਨਹੀਂ ਸੀ। ਉਹਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਅਤੇ ਬੰਬਈ ਚਲਿਆ ਗਿਆ। 6-7 ਮਹੀਨੇ ਦਾ ਅਰਸਾ ਫਿਲਮ ਇੰਸਟੀਚਿਊਟ ਬਿਨਾਂ ਪ੍ਰਿੰਸੀਪਲ ਤੋਂ ਰਿਹਾ। ਜਦੋਂ ਫਿਲਮਾਂ ਦੇ ਸਿੱਧੇ ਤਜਰਬੇ ਵਾਲਾ ਕੋਈ ਵੀ ਯੋਗ ਵਿਅਕਤੀ ਪ੍ਰਿੰਸੀਪਲ ਦੇ ਅਹੁਦੇ ਲਈ ਨਾ ਮਿਲਿਆ ਤਾਂ ਵਾਈਸ ਪ੍ਰਿੰਸੀਪਲ ਜਗਤ ਮੁਰਾਰੀ ਨੂੰ ਹੀ ਪ੍ਰਿੰਸੀਪਲ ਥਾਪ ਦਿੱਤਾ ਗਿਆ। ਫਿਲਮ ਇੰਸਟੀਚਿਊਟ ਦੀ ਸਥਾਪਨਾ ਦੇ 2 ਵਰ੍ਹੇ ਪਿੱਛੋਂ ਐਕਟਿੰਗ ਦਾ ਕੋਰਸ ਵੀ ਸ਼ੁਰੂ ਕਰ ਦਿੱਤਾ ਗਿਆ। ਫਿਲਮ ਇੰਸਟੀਚਿਊਟ ਦੇ ਪਹਿਲੇ 10 ਵਰ੍ਹਿਆਂ 'ਚ ਕਈ ਲੋਕ ਟ੍ਰੇਨਿੰਗ ਲੈ ਕੇ ਨਾਮਵਰ ਐਕਟਰ ਬਣੇ, ਡਾਇਰੈਕਟਰ ਬਣੇ, ਸਿਨੇਮੈਟੋਗ੍ਰਾਫਰ ਬਣੇ, ਪਰ ਗੁੰਮਨਾਮੀ ਦੇ ਹਨੇਰੇ 'ਚ ਗੁਆਚ ਗਿਆਂ ਦੀ ਗਿਣਤੀ ਕਈ ਗੁਣਾ ਵੱਡੀ ਸੀ। ਉਹਨਾਂ ਵਿੱਚੋਂ ਸੁਹੇਲ ਆਪਣੇ ਚਾਚੇ ਮੱਖਣ ਸਿੰਘ ਨੂੰ ਜਾਣਦਾ ਸੀ ਅਤੇ ਜਾਂ ਫਿਰ ਚਾਚੇ ਦੇ ਦੋਸਤ ਸ਼ੌਕਤ ਨੂੰ। ਉਹ ਫਿਲਮ ਇੰਸਟੀਚਿਊਟ ਤੋਂ ਡਿਪਲੋਮਾ ਹਾਸਲ ਕਰਨ ਪਿੱਛੋਂ ਬੰਬਈ ਚਲਾ ਗਿਆ ਸੀ। 2 ਕੁ ਵਰ੍ਹਿਆਂ ਦੀ ਅਵਾਰਗੀ ਅਤੇ ਅਸਫਲਤਾ ਤੋਂ ਪਿੱਛੋਂ ਉਹ ਆਪਣੇ ਜੱਦੀ ਸ਼ਹਿਰ ਮੁਰਾਦਾਬਾਦ ਪਰਤ ਗਿਆ ਸੀ। ਹੁਣ ਉੱਥੇ ਉਹ ਪਿੱਤਲ ਦੇ ਭਾਂਡਿਆਂ ਦਾ ਮੰਨਿਆ ਪਰਮੰਨਿਆ ਵਪਾਰੀ ਸੀ। ਸੁਹੇਲ ਉਹਨਾਂ ਗੁੰਮ ਗਿਆਂ ਬਾਰੇ ਸੋਚਣਾ ਨਹੀਂ ਸੀ ਚਾਹੁੰਦਾ, ਇਹ ਸੋਚਣਾ ਉਦਾਸ ਕਰਦਾ ਸੀ। ਅੰਗ 7।
ਅਬਦੁਲ ਰਹਿਮਾਨ ਪ੍ਰਭਾਤ ਸਟੂਡੀਓ ਦੇ ਚੜ੍ਹਤ ਵਾਲੇ ਦਿਨਾਂ ਤੋਂ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ। ਆਖਦੇ ਨੇ ਉਹ ਸੁਨੱਖਾ ਤੇ ਬਾਂਕਾ ਜਵਾਨ ਸੀ। ਪ੍ਰਭਾਤ ਸਟੂਡੀਓ ਦੇ ਉਸ ਵੇਲੇ ਦੇ ਮੈਨੇਜਰ ਦੀ ਧੀ ਉਹਦੇ ਉੱਤੇ ਇਹੋ ਜਿਹੀ ਡੁੱਲੀ ਕਿ ਅਮੀਰੀ ਗਰੀਬੀ ਦੀ ਵਿੱਥ ਉਹਨੂੰ ਯਾਦ ਹੀ ਨਾ ਆਈ। ਸਭ ਰੁਕਾਵਟਾਂ ਦੇ ਬਾਵਜੂਦ ਦੋਹਾਂ ਨੇ ਨਿਕਾਹ ਰਚਾ ਲਿਆ। ਉਹਦੇ ਸਹੁਰੇ ਨੇ ਪਹਿਲਾਂ ਧੀ ਨੂੰ ਬੇਦਖਲ ਕੀਤਾ ਤੇ ਫਿਰ ਅਬਦੁਲ ਰਹਿਮਾਨ ਨੂੰ ਜਲੀਲ ਕਰਨ ਦਾ ਯਤਨ ਕੀਤਾ। ਭੋਗੀ ਹੋਈ ਜ਼ਿਲਤ ਦੇ ਜਵਾਬ ਵਿੱਚ ਅਬਦੁਲ ਰਹਿਮਾਨ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਪੈਸਾ ਇਕੱਠਾ ਕੀਤਾ ਤੇ ਫਿਰ ਫੀਚਰ ਫਿਲਮ ਦਾ ਨਿਰਮਾਣ ਕਰ ਦਿੱਤਾ। ਉਹ ਫਿਲਮ ਸਿਨੇਮਾ ਘਰਾਂ ਤੋਂ ਉਤਰ ਕੇ ਛੇਤੀ ਟੀਨ ਦੇ ਡੱਬਿਆਂ 'ਚ ਬੰਦ ਹੋ ਗਈ। ਫਿਲਮ ਨਾਲ ਹੋਏ ਨੁਕਸਾਨ ਤੋਂ ਪਿੱਛੋਂ ਅਬਦੁਲ ਰਹਿਮਾਨ ਬੁਰੀ ਤਰ੍ਹਾਂ ਟੁੱਟ ਗਿਆ। ਸ਼ਰਾਬ ਉਹਦਾ ਆਸਰਾ ਹੋ ਗਈ ਤੇ ਉਹ ਸ਼ਰਾਬ ਪਤੀ ਤੇ ਪਤਨੀ ਵਿਚਕਾਰ ਕਲੇਸ਼ ਦਾ ਕਾਰਨ ਵੀ ਬਣੀ। ਆਪਣੇ ਮਾਲਕ ਦੀ ਧੀ ਨਾਲ ਅਬਦੁਲ ਰਹਿਮਾਨ ਦੀ ਮੁਹੱਬਤ ਸ਼ਾਇਦ ਜਿਸਮ ਤੋਂ ਅੱਗੇ ਨਹੀਂ ਸੀ ਗਈ। ਬੀਵੀ ਦਾ ਜਿਸਮ ਕੁਝ ਢਲਿਆ ਤਾਂ ਮੁਹੱਬਤ ਵੀ ਕਿਧਰੇ ਗੁਆਚ ਗਈ, ਪਰ ਦੋਹਾਂ ਨੂੰ ਇੱਕੋ ਛੱਤ ਹੇਠ ਰੱਖਣ ਲਈ ਉਹਨਾਂ ਕੋਲ ਬੱਚੇ ਸਨ, ਦੋ ਪੁੱਤ ਤੇ ਇੱਕ ਧੀ, ਤੇ ਵਕਤ ਆਪਣੀ ਤੋਰੇ ਤੁਰਦਾ ਰਿਹਾ। ਅਬਦੁਲ ਰਹਿਮਾਨ ਆਪਣੇ ਧੁਰ ਅੰਦਰ ਕਿਧਰੇ ਬਹੁਤ ਉਦਾਸ ਸੀ, ਬਹੁਤ ਹੀ ਇਕੱਲਾ ਸੀ, ਤਿੜਕਿਆ ਹੋਇਆ ਸੀ ਤੇ ਸ਼ਾਇਦ ਟੁੱਟ ਕੇ ਖਿਲ ਰਿਹਾ ਹੋਇਆ ਸੀ। ਘਰ ਉਹਦੀ ਪਨਾਹ ਨਹੀਂ ਸੀ, ਉਹ ਲੋਕ ਉਹਦੀ ਪਨਾਹ ਸਨ ਜੋ ਉਹਦੇ ਮੂਲ ਨਾਲ ਜੁੜੇ ਹੋਏ ਸਨ। ਅਬਦੁਲ ਰਹਿਮਾਨ ਦਾ ਪਿੱਛਾ ਮਲੇਰਕੋਟਲੇ ਦਾ ਸੀ, ਪਰ ਜ਼ਿੰਦਗੀ ਦੀ ਲੜਾਈ ਹਾਰ ਜਾਣ ਤੋਂ ਪਿੱਛੋਂ ਉਹਨੇ ਮੁੜ ਭੌਂ ਕੇ ਉੱਧਰ ਨਹੀਂ ਸੀ ਵੇਖਿਆ। ਜਦੋਂ ਉਹਨੇ ਆਪਣੇ ਡੋਬੂ ਪਾਣੀਆਂ ਵਿੱਚੋਂ ਸਿਰ ਉੱਪਰ ਚੁੱਕਣ ਲਈ ਫਿਲਮ ਬਣਾਈ ਸੀ ਤਾਂ ਉਸ ਵਿੱਚ ਉਹਦੇ ਕਰੀਬੀਆਂ ਦਾ ਪੈਸਾ ਵੀ ਲੱਗਾ ਸੀ। ਉਹ ਪੈਸਾ ਅਬਦੁਲ ਰਹਿਮਾਨ ਕੋਲੋਂ ਕਦੀ ਵਾਪਸ ਨਹੀਂ ਸੀ ਮੋੜਿਆ ਜਾ ਸਕਿਆ। ਉਹ ਕਿਹੜਾ ਮੂੰਹ ਲੈ ਕੇ ਮਲੇਰਕੋਟਲੇ ਜਾਂਦਾ? ਉਹ ਮਲੇਰਕੋਟਲੇ ਕੋਲੋਂ ਅੱਖਾਂ ਚੁਰਾ ਕੇ ਪੁਣੇ ਬੈਠਾ ਹੋਇਆ ਸੀ। ਪੰਜਾਬ ਤੋਂ ਕੋਈ ਵੀ ਆਵੇ ਤਾਂ ਅਬਦੁਲ ਰਹਿਮਾਨ ਦੀ ਮਲੇਰਕੋਟਲੇ ਲਈ ਤੇਜ਼ ਜਾਗ ਪੈਂਦੀ ਸੀ। ਉਹ ਇਸ ਤਰ੍ਹਾਂ ਮਿਲਦਾ ਸੀ ਜਿਵੇਂ ਆਪਣੇ ਵਿਛੜਿਆ ਹੋਇਆਂ ਨੂੰ ਵਰ੍ਹਿਆਂ ਪਿੱਛੋਂ ਮਿਲ ਰਿਹਾ ਹੋਵੇ ਤੇ ਫਿਰ ਉਹ ਅਜਨਬੀ ਲਈ ਪੂਰੇ ਦਾ ਪੂਰਾ ਵਿਛ ਜਾਂਦਾ ਸੀ। ਅਬਦੁਲ ਰਹਿਮਾਨ ਕੁਝ ਚਿਰ ਸਮਾਨ ਚੁੱਕੀ ਤੁਰੇ ਜਾਂਦੇ ਗਾਇਕਵਾੜ ਨੂੰ ਵੇਖਦਾ ਰਿਹਾ ਤੇ ਫਿਰ ਸੁਹੇਲ ਵੱਲ ਮੁੜਦਿਆਂ ਹੱਸਿਆ। ਇਹ ਆਪਣੇ ਇੰਸਟੀਚਿਊਟ ਦਾ ਮੁੱਧਾ ਸਿੰਘ ਹੈ। ਮੁੱਧਾ ਸਿੰਘ? ਸੁਹੇਲ ਨੂੰ ਕੁਝ ਸਮਝ ਨਹੀਂ ਸੀ ਲੱਗੀ। ਹਾਂ, ਮੁੱਧਾ ਸਿੰਘ ਬੁੱਧਵਾਰ ਪੀਠ ਦੀਆਂ ਤੀਵੀਆਂ ਵਾਂਗੂ ਇਹ ਵੀ ਧੰਦਾ ਕਰਦਾ ਹੈ। ਅਬਦੁਲ ਰਹਿਮਾਨ ਨੇ ਬਜ਼ੁਰਗਾਂ ਵਾਂਗ ਸੁਹੇਲ ਨੂੰ ਸਮਝਾਇਆ, ਤੂੰ ਇਸ ਤੋਂ ਪਰਾਂ ਪਰਾਂ ਹੀ ਰਹੀਂ। ਹੋਸਟਲ ਦੀਆਂ ਪੌੜੀਆਂ ਹੇਠ ਇਹਦੀ ਧੋਬੀ ਦੀ ਦੁਕਾਨ ਹੈ, ਇਹਦੇ ਕੋਲੋਂ ਕੱਪੜੇ ਧਵਾ ਲਏ ਤੇ ਪ੍ਰੈਸ ਕਰਵਾ ਲਏ, ਬਸ ਇੰਨਾ ਕੋਈ ਵਾਹ ਵਾਸਤਾ ਰੱਖੀ ਇਹਦੇ ਨਾਲ। ਅਬਦੁਲ ਰਹਿਮਾਨ ਨੇ ਗੇਟ ਦੀ ਸਿਕਿਉਰਿਟੀ ਵਾਲਿਆਂ ਤੋਂ ਫਰਿਸ਼ਤ ਲੈ ਕੇ ਸੁਹੇਲ ਦੇ ਕਮਰੇ ਦਾ ਨੰਬਰ ਵੇਖਿਆ ਤੇ ਚਾਬੀ ਲੈ ਕੇ ਉਹਨੂੰ ਕਮਰੇ ਤੱਕ ਛੱਡਣ ਤੁਰ ਪਿਆ। ਫਿਲਮ ਇੰਸਟੀਚਿਊਟ ਦੇ ਅੰਦਰ ਜਾ ਰਹੀ ਚੌੜੀ ਸੜਕ ਬੁੱਢੇ ਰੁੱਖਾਂ ਵਿੱਚ ਘਿਰੀ ਹੋਈ ਸੀ। ਉਹ ਰੁੱਖ ਸੜਕ ਵੱਲ ਕੁਝ ਇਸ ਤਰ੍ਹਾਂ ਝੁਕੇ ਹੋਏ ਸਨ ਕਿ ਉਹਨਾਂ ਛਾਂ ਨਾਲੋਂ ਵੱਧ ਹਨੇਰਾ ਕੀਤਾ ਹੋਇਆ ਸੀ। ਸੜਕ ਉੱਤੋਂ ਲੰਘਦਿਆਂ ਸੁਹੇਲ ਨੂੰ ਕੁਝ ਇਸ ਤਰ੍ਹਾਂ ਲੱਗਾ ਜਿਵੇਂ ਕਿਸੇ ਗੁਫਾ ਵਿੱਚੋਂ ਲੰਘ ਰਿਹਾ ਹੋਵੇ। ਗੁਫਾ ਦੀ ਛੱਤ ਉੱਤੋਂ ਬਿੱਠਾਂ ਡਿੱਗ ਰਹੀਆਂ ਸਨ। ਹੁਣ ਤੂੰ ਬਿੱਠਾਂ ਵਾਲੀ ਸੜਕ ਦਾ ਵੀ ਛੇਤੀ ਆਦੀ ਹੋ ਜਾਏਗਾ। ਮੋਢੇ ਉੱਤੇ ਡਿੱਗੀ ਬਿੱਠ ਨੂੰ ਸੁੱਕੇ ਪੱਤੇ ਨਾਲ ਸਾਫ਼ ਕਰਦਿਆਂ ਅਬਦੁਲ ਰਹਿਮਾਨ ਹੱਸਿਆ। ਬੁੱਢੇ ਰੁੱਖਾਂ ਤੋਂ ਬਾਅਦ ਸੜਕ ਦੇ ਖੱਬੇ ਪਾਸੇ ਇੰਸਟੀਚਿਊਟ ਦੀ ਕੈਂਟੀਨ ਸੀ ਤੇ ਕੁਝ ਪਿੱਛੇ ਹਟਵੀਂ ਟੀਵੀ ਵਿੰਗ ਤੇ ਫਿਲਮ ਵਿੰਗ ਦੀ ਇਮਾਰਤ ਸੀ। ਆਖਰ ਵਿੱਚ ਮੁੰਡਿਆਂ ਦਾ ਹੋਸਟਲ ਸੀ। ਸੜਕ ਦੇ ਸੱਜੇ ਪਾਸੇ ਸਿਕਿਉਰਿਟੀ ਵਾਲਿਆਂ ਦੇ ਕਮਰਿਆਂ ਤੋਂ ਪਿੱਛੋਂ ਕੁੜੀਆਂ ਦੇ ਹੋਸਟਲ ਤੇ ਪ੍ਰਿੰਸੀਪਲ ਦੀ ਰਿਹਾਇਸ਼ ਵੱਲ ਜਾਂਦਾ ਰਾਹ ਸੀ। ਸੜਕ ਦੇ ਸੱਜੇ ਪਾਸੇ ਕੈਂਟੀਨ ਦੇ ਐਨ ਸਾਹਮਣੇ ਮੇਨ ਥੀਏਟਰ ਸੀ ਤੇ ਫਿਰ ਬੋਧ ਬਿਰਕ। ਬੋਧ ਬਿਰਕ ਤੋਂ ਬਾਅਦ ਵਿਸ਼ਾਲ ਗੋਦਾਮ ਵਰਗੀ ਪ੍ਰਭਾਤ ਸਟੂਡੀਓ ਦੀ ਇਮਾਰਤ ਸੀ। ਫਿਲਮ ਨਿਰਦੇਸ਼ਨ ਦੇ ਵਿਦਿਆਰਥੀ ਸਿਖਲਾਈ ਦੇ ਆਖਰੀ ਵਰੇ ਇਸ ਸਟੂਡੀਓ ਵਿੱਚ ਆਪੋ ਆਪਣੀ ਡਿਪਲੋਮਾ ਫਿਲਮ ਦੀ ਸ਼ੂਟਿੰਗ ਕਰਦੇ ਸਨ। ਪ੍ਰਭਾਤ ਸਟੂਡੀਓ ਤੋਂ ਅੱਗੇ ਕੁਝ ਨਿੱਕੇ ਸਟੂਡੀਓ ਤੇ ਆਖਰ ਵਿੱਚ ਇੱਕ ਸੁੱਕਿਆ ਹੋਇਆ ਤਲਾਬ ਤੇ ਇੱਕ 2 ਏਕੜ ਦਾ ਜੰਗਲ ਸੀ। ਉਸ ਤਲਾਬ ਤੇ ਜੰਗਲ ਦੀਆਂ ਕਈ ਧਾਰਮਿਕ ਫਿਲਮਾਂ ਵਿੱਚ ਵਰਤੋਂ ਕੀਤੀ ਗਈ ਸੀ। ਹੁਣ ਉਸ ਜੰਗਲ ਵਿੱਚ ਇੱਕ ਸਵਿਮਿੰਗ ਪੂਲ ਵੀ ਬਣਾ ਦਿੱਤਾ ਗਿਆ ਸੀ। ਲੈਬੋਰਟਰੀ, ਐਡੀਟਿੰਗ ਤੇ ਆਡੀਓਗ੍ਰਾਫੀ ਦੇ ਵਿਭਾਗ ਪ੍ਰਭਾਤ ਸਟੂਡੀਓ ਦੀ ਇਮਾਰਤ ਦੇ ਪਿੱਛੇ ਸਨ। ਅਬਦੁਲ ਰਹਿਮਾਨ ਸੁਹੇਲ ਦੇ ਨਾਲ ਹੌਲੀ ਹੌਲੀ ਤੁਰਿਆ ਗਿਆ, ਸਿਗਰਟ ਦੇ ਸੂਟੇ ਲਾਉਂਦਾ ਰਿਹਾ, ਚੁਟਕੀ ਮਾਰ ਕੇ ਸਿਗਰਟ ਦਾ ਗੁੱਲ ਝਾੜਦਾ ਰਿਹਾ ਤੇ ਫਿਰ ਹੋਸਟਲ ਤੱਕ ਪਹੁੰਚ ਕੇ ਅਚਨਚੇਤੀ ਰੁਕ ਗਿਆ। ਹਵਾ ਵਿੱਚ ਧੂੰਆਂ ਛੱਡਦਿਆਂ ਬੋਲਿਆ, ਮੈਂ ਹੁਣ ਜਾਣਾ, ਮੇਰੀ ਡਿਊਟੀ ਹੈ।
ਤੇ ਉਹਨੇ ਕਮਰਾ ਨੰਬਰ 406 ਦੀ ਚਾਬੀ ਸੁਹੇਲ ਵੱਲ ਕਰ ਦਿੱਤੀ। ਅੰਗ 8। ਜਿਸ ਦਿਨ ਅਮਰਪਾਲ ਸ਼ੇਰਗਿੱਲ ਨੇ ਫਿਲਮ ਇੰਸਟੀਚਿਊਟ 'ਚ ਪੈਰ ਧਰਿਆ ਉਸ ਦਿਨ ਉਹਦੀ ਮੁਹੱਬਤ ਦੀ ਤੀਸਰੀ ਬਰਸੀ ਸੀ। ਜਦੋਂ ਅਮਰਪਾਲ ਸ਼ੇਰਗਿੱਲ ਸੈਦਾ ਨੂੰ ਪਹਿਲੀ ਵਾਰ ਮਿਲਿਆ ਸੀ ਤਾਂ ਉਹਨੂੰ ਲੱਗਾ ਸੀ ਸੈਦਾ ਉਹੀ ਕੁੜੀ ਸੀ ਜਿਹਨੂੰ ਉਹ ਇੰਨੀ ਦੇਰ ਤੋਂ ਲੱਭ ਰਿਹਾ ਸੀ, ਪਰ ਸੈਦਾ ਉਹ ਕੁੜੀ ਨਹੀਂ ਸੀ। ਸ਼ਾਇਦ ਉਹ ਕੁੜੀ ਕਿਧਰੇ ਵੀ ਨਹੀਂ ਸੀ। ਸੈਦਾ ਨੂੰ ਆਪਣੇ ਹੋਣ ਵਾਲੇ ਪਤੀ ਵਿੱਚੋਂ ਮੁਹੱਬਤ ਦੀ ਨਹੀਂ ਅਮੀਰੀ ਦੀ ਤਲਾਸ਼ ਸੀ। ਅਮਰਪਾਲ ਸ਼ੇਰਗਿੱਲ ਕੋਲ ਇਹੋ ਜਿਹਾ ਕੁਝ ਨਹੀਂ ਸੀ। ਉਹ ਪਟਿਆਲੇ ਜ਼ਿਲ੍ਹੇ ਦੇ ਇੱਕ ਪਿੰਡ ਮੋਰਾਂਵਾਲੀ ਦਾ ਜੰਮਪਲ ਸੀ। ਉਹ ਇੱਕ ਸਧਾਰਨ ਕਿਸਾਨ ਦਾ ਪੁੱਤਰ ਸੀ। ਉਹ ਜ਼ਿੰਦਗੀ ਕੋਲੋਂ ਬਸ ਇੰਨਾ ਕੁ ਚਾਹੁੰਦਾ ਸੀ ਕਿ ਉਹਦਾ ਅਤੇ ਸੈਦਾਂ ਦਾ ਇੱਕ ਨਿੱਕਾ ਜਿਹਾ ਘਰ ਹੋਵੇ, ਉਸ ਘਰ 'ਚ ਗੋਬਲੇ ਜਿਹੇ ਬਾਲ ਹੋਣ, ਨੇੜੇ ਹੀ ਕਿਧਰੇ ਸਰਕਾਰੀ ਨੌਕਰੀ ਹੋਵੇ ਅਤੇ ਪਿਆਰ ਦੀ ਉਸ ਦੁਨੀਆ ਵਿੱਚ ਉਹ ਹੱਸਦੇ ਖੇਡਦੇ ਜ਼ਿੰਦਗੀ ਭੋਗ ਲੈਣ। ਮੁਹੱਬਤ ਦੇ ਸਾਥ ਨਾਲੋਂ ਵੱਧ ਖੂਬਸੂਰਤ ਵੇਲਾ ਹੋਰ ਹੁੰਦਾ ਵੀ ਕਿਹੜਾ। ਪਰ ਅਮਰਪਾਲ ਸ਼ੇਰਗਿੱਲ ਇੱਕ ਕੋਰਾ ਤੌਲੀਆ ਸੀ। ਸੈਦਾਂ ਨੇ ਉਸ ਤੌਲੀਏ ਨਾਲ ਆਪਣਾ ਭਿੱਜਾ ਜਿਸਮ ਪੂੰਝਿਆ ਸੀ ਅਤੇ ਸੱਤ ਸਮੁੰਦਰੋਂ ਪਾਰ ਤੁਰ ਗਈ ਸੀ। ਸਿਆੜਾਂ ਦਾ ਉੱਡਦਾ ਘੱਟਾ ਮਿਹਣੀ ਵਾਂਗ ਉਹਦੇ ਚਿਹਰੇ ਉੱਤੇ ਚਿਪਕ ਗਿਆ ਸੀ। ਉਸ ਘੱਟੇ ਨਾਲ ਅੱਖਾਂ ਵਿੱਚ ਕੁੱਕਰੇ ਦਾ ਪੈ ਸਕਦੇ ਹਨ, ਪਰ ਚੁਬਾਰੇ ਨਹੀਂ ਸਨ ਉਸਰ ਸਕਦੇ। ਅਮਰਪਾਲ ਸ਼ੇਰਗਿੱਲ ਨੂੰ ਇਹ ਭੇਤ ਸੈਦਾਂ ਸਹਿਜੇ ਹੀ ਸਮਝਾ ਗਈ ਸੀ। ਕੁਝ ਦਿਨ ਉਹ ਆਪਣੇ ਭੋਰੇ 'ਚ ਬੈਠਾ ਬੀਤੇ ਲਈ ਝੂਰਦਾ ਰਿਹਾ ਸੀ ਅਤੇ ਫਿਰ ਅਚਨਚੇਤੀ ਉੱਠ ਕੇ ਖਲੋ ਗਿਆ ਸੀ। ਉਹ ਬੰਦ ਹਨੇਰੇ ਕਮਰੇ 'ਚ ਉਮਰ ਭਰ ਲਈ ਨਹੀਂ ਸੀ ਬੈਠ ਸਕਦਾ। ਹਾਲੇ ਉਹਨੇ ਉਸ ਕੁੜੀ ਦੇ ਜ਼ਰਬਾਂ ਤਕਸੀਮਾਂ ਦੇ ਸ਼ੌਕ ਨੂੰ ਪਹਿਲਾਂ ਧੱਕਾ ਦੇਣਾ ਸੀ ਤਾਂ ਕਿ ਉਹ ਆਪਣੇ ਮਹਿਲਾਂ ਦੀ ਉੱਚੀ ਮਮਟੀ ਤੋਂ ਡਿੱਗੇ ਅਤੇ ਲਹੂ ਲੁਹਾਨ ਹੋ ਜਾਵੇ, ਆਪਣੇ ਜ਼ਖਮਾਂ ਨੂੰ ਪਲੋਸਦਿਆਂ ਉਮਰ ਭਰ ਪਛਤਾਵੇ ਅਤੇ ਅਮਰਪਾਲ ਸ਼ੇਰਗਿੱਲ ਲਈ ਉਹਦੀ ਸਿੱਕ ਬਣੀ ਰਹੇ। ਇਸ ਦਾਈਏ ਤੱਕ ਪਹੁੰਚਣ ਲਈ ਉਹਦੇ ਕੋਲ ਫਿਲਮਾਂ ਦਾ ਰਾਹ ਸੀ। ਮਿਹਨਤ ਅਤੇ ਕਿਸਮਤ ਨੇ ਉਹਦਾ ਸਾਥ ਦਿੱਤਾ ਸੀ। ਉਹ ਫਿਲਮ ਨਿਰਦੇਸ਼ਨ ਦੇ ਕੋਰਸ ਵਿੱਚ ਦਾਖਲਾ ਲੈ ਕੇ ਫਿਲਮ ਇੰਸਟੀਚਿਊਟ ਤੱਕ ਪਹੁੰਚ ਗਿਆ ਸੀ। ਇੰਸਟੀਚਿਊਟ ਵਿੱਚ ਉਹਦੇ ਪਹਿਲੇ ਦਿਨ ਦੀ ਸ਼ਾਮ ਢਲੀ ਤਾਂ ਕੁਝ ਕੁੜੀਆਂ ਮੁੰਡੇ ਉਹਦੇ ਕਮਰੇ 'ਚ ਪਹੁੰਚ ਗਏ। ਇਹ ਸੀਨੀਅਰ ਵਿਦਿਆਰਥੀਆਂ ਦਾ ਨਵੇਂ ਵਿਦਿਆਰਥੀਆਂ ਨਾਲ ਜਾਣ ਪਛਾਣ ਕਰਨ ਦਾ ਤਰੀਕਾ ਸੀ। ਇੱਕ ਵਿਦਿਆਰਥੀ ਨੇ ਹੱਥ ਵਿੱਚ ਫੜੇ ਵਾਕਮੈਨ ਉੱਤੇ ਤਿੱਖੀ ਤਾਲ ਵਾਲੀ ਕੈਸੇਟ ਲਾ ਦਿੱਤੀ ਅਤੇ ਅਮਰਪਾਲ ਸ਼ੇਰਗਿੱਲ ਨੂੰ ਹੁਕਮ ਦਾ ਗਿਆ, ਤੂੰ ਨੱਚਦਿਆਂ ਨੱਚਦਿਆਂ ਇੱਕ ਇੱਕ ਕਰਕੇ ਆਪਣੇ ਕੱਪੜੇ ਉਤਾਰਨੇ ਨੇ, ਯਾਦ ਰੱਖੀ ਜੇ ਕੈਸੇਟ ਕੱਪੜੇ ਉਤਾਰਨ ਤੋਂ ਪਹਿਲਾਂ ਹੀ ਮੁੱਕ ਗਈ ਤਾਂ। ਕਿਸੇ ਵੀ ਕਾਲਜ ਵਿੱਚ ਨਵੇਂ ਵਿਦਿਆਰਥੀਆਂ ਦੀ ਰੈਗਿੰਗ ਇੱਕ ਆਮ ਜਿਹੀ ਗੱਲ ਸੀ, ਪਰ ਫਿਲਮ ਇੰਸਟੀਚਿਊਟ ਦੀ ਰੈਗਿੰਗ ਦਾ ਰੰਗ ਕੁਝ ਵੱਖਰਾ ਸੀ। ਅਮਰਪਾਲ ਸ਼ੇਰਗਿੱਲ ਕੈਸੇਟ ਦੇ ਸੰਗੀਤ ਨਾਲ ਨੱਚਦਾ ਟੱਪਦਾ ਇੱਕ ਇੱਕ ਕਰਕੇ ਕੱਪੜੇ ਉਤਾਰਨ ਲੱਗ ਪਿਆ। ਜਦੋਂ ਤੇੜ ਸਿਰਫ ਕੱਛਾ ਰਹਿ ਗਿਆ ਤਾਂ ਉਹਦੇ ਹੱਥ ਰੁਕ ਗਏ। ਹੁਣ ਕੀ ਹੈ? ਕੁੜੀਆਂ ਦੇ ਸਾਹਮਣੇ ਕਮ ਔਨ ਹਰੀਆ, ਇਹ ਕੁੜੀਆਂ ਤੇਰੀਆਂ ਸੀਨੀਅਰਸ ਨੇ, ਇਹਨਾਂ ਤੋਂ ਕੋਈ ਓਹਲਾ ਨਹੀਂ, ਇੱਕ ਸੀਨੀਅਰ ਵਿਦਿਆਰਥੀ ਦਹਾੜਿਆ। ਕਮ ਔਨ ਚ ਫੇਰ ਇਉਂ ਆਵਾਜ਼ਾਂ ਉੱਠੀਆਂ। ਹੁਕਮ ਦੀ ਤਾਮੀਲ ਤੋਂ ਪਿੱਛੋਂ ਅਮਰਪਾਲ ਸ਼ੇਰਗਿੱਲ ਨੇ ਹੱਥਾਂ ਨਾਲ ਆਪਣਾ ਸਰੀਰ ਢੱਕਣ ਦਾ ਯਤਨ ਕੀਤਾ। ਉਹਦੇ ਲਈ ਅਗਲਾ ਹੁਕਮ ਹੋਇਆ, ਹੁਣ ਤੂੰ ਕੁੜੀਆਂ ਦੇ ਹੋਸਟਲ ਤੋਂ ਪੀਲੇ ਗੁਲਾਬ ਦਾ ਫੁੱਲ ਤੋੜ ਕੇ ਲਿਆਉਣਾ ਹੈ, ਉਹ ਫੁੱਲ ਤੂੰ ਉਸ ਕੁੜੀ ਨੂੰ ਦੇ ਦੇਵੀਂ ਜਿਹੜੀ ਤੈਨੂੰ ਸੋਹਣੀ ਲੱਗੇ। ਅਮਰਪਾਲ ਸ਼ੇਰਗਿੱਲ ਦੀ ਘਬਰਾਹਟ ਵਿੱਚ ਜ਼ੁਬਾਨ ਥਥਲਾਈ। ਮੈਨੂੰ ਤਾਂ ਗਰਲਜ਼ ਹੋਸਟਲ ਦਾ ਰਾਹ ਵੀ ਨਹੀਂ ਆਉਂਦਾ। ਇੱਕ ਜਣਾ ਨਾਲ ਵਾਲੇ ਕਮਰੇ ਤੋਂ ਸੁਹੇਲ ਨੂੰ ਬੁਲਾ ਲਿਆ ਆ, ਇਹਨੇ ਗਰਲਜ਼ ਹੋਸਟਲ ਕੱਲ੍ਹ ਹੀ ਵੇਖ ਲਿਆ ਸੀ, ਇਹ ਤੇਰੇ ਨਾਲ ਚੱਲਿਆ ਜਾਊ। ਬਾਹਰ ਹਨੇਰਾ ਗੂੜਾ ਹੋ ਚੁੱਕਿਆ ਸੀ। ਉਸ ਵੇਲੇ ਹਨੇਰਾ ਅਮਰਪਾਲ ਸ਼ੇਰਗਿੱਲ ਦਾ ਲਿਬਾਸ ਸੀ। ਸੁਹੇਲ ਨੂੰ ਨਾਲ ਲੈ ਕੇ ਉਹ ਸੰਤੋੜ ਗਰਲਜ਼ ਹੋਸਟਲ ਵੱਲ ਨੱਸਿਆ। ਉਹ ਕਦੋਂ ਗਰਲਜ਼ ਹੋਸਟਲ ਤੱਕ ਪਹੁੰਚਿਆ, ਉਹਨੇ ਕਦੋਂ ਫੁੱਲ ਤੋੜਿਆ ਅਤੇ ਕਿਹੜੇ ਵੇਲੇ ਵਾਪਸ ਪਹੁੰਚ ਗਿਆ, ਉਹਨੂੰ ਕੁਝ ਪਤਾ ਨਹੀਂ ਸੀ। ਉਸ ਵੇਲੇ ਉਹਦੇ ਜ਼ਿਹਨ 'ਚ ਧੁੰਦ ਪਸਰੀ ਹੋਈ ਸੀ। ਜਿਹੜੀ ਵੀ ਕੁੜੀ ਨੇੜੇ ਖਲੋਤੀ ਹੋਈ ਸੀ, ਅਮਰਪਾਲ ਸ਼ੇਰਗਿੱਲ ਨੇ ਗੁਲਾਬ ਦਾ ਉਹ ਫੁੱਲ ਉਸੇ ਕੁੜੀ ਨੂੰ ਦੇ ਦਿੱਤਾ। ਅੰਗ 9। ਉਹ ਰਾਤ ਸੁਹੇਲ ਅਤੇ ਅਮਰਪਾਲ ਸ਼ੇਰਗਿੱਲ ਦੀ ਦੋਸਤੀ ਦੀ ਰਾਤ ਸੀ। ਰਣਬੀਰ ਦਾ FTI ਵਿੱਚ ਦਾਖਲਾ ਨਹੀਂ ਸੀ ਹੋ ਸਕਿਆ। ਕੁਝ ਦਿਨ ਸੁਹੇਲ ਨੇ ਆਪਣੇ ਆਪ ਨੂੰ ਬਹੁਤ ਇਕੱਲਿਆ ਮਹਿਸੂਸ ਕੀਤਾ ਸੀ, ਪਰ ਅਮਰਪਾਲ ਸ਼ੇਰਗਿੱਲ ਦੇ ਉੱਥੇ ਹੋਣ ਨੇ ਇਸ ਘਾਟ ਨੂੰ ਇੱਕ ਹੱਦ ਤੱਕ ਪੂਰਿਆਂ ਕੀਤਾ ਸੀ। ਦੁਪਹਿਰੇ ਮੇਨ ਥੀਏਟਰ ਵਾਲੀ ਫਿਲਮ ਮੁੱਕਣ ਤੋਂ ਬਾਅਦ ਉਹਨਾਂ ਕੋਲ ਫੁਰਸਤ ਦੇ ਪਲ ਸਨ। ਉਹਨਾਂ ਕੈਂਟੀਨ ਤੋਂ ਚਾਹ ਲਈ ਅਤੇ ਆਪੋ ਆਪਣੇ ਗਲਾਸ ਚੁੱਕ ਕੇ ਪ੍ਰਭਾਤ ਸਟੂਡੀਓ ਦੇ ਨੇੜੇ ਖੜ੍ਹੇ ਰੁੱਖ ਹੇਠ ਬਣੇ ਥੜੇ ਉੱਤੇ ਜਾ ਬੈਠੇ। ਇਹੀ ਉਹ ਮਸ਼ਹੂਰ ਵਿਜ਼ਡਮ ਟ੍ਰੀ ਸੀ, ਯਾਨੀ ਬੋਧ ਬਿਰਖ।
ਉਹ ਇੱਕ ਆਮ ਜਿਹੇ ਅੰਬ ਦਾ ਰੁੱਖ ਸੀ ਪਰ ਫਿਰ ਵੀ ਆਮ ਨਹੀਂ ਸੀ। ਉਹ ਰੁੱਖ ਨਾਲ ਅਣਗਿਣਤ ਕਹਾਣੀਆਂ ਜੁੜੀਆਂ ਹੋਈਆਂ ਸਨ। ਫਿਲਮਾਂ ਨਾਲ ਜੁੜੇ ਲੋਕ ਉਸ ਰੁੱਖ ਨੂੰ ਜਾਣਦੇ ਸਨ। ਉਸ ਰੁੱਖ ਦੇ ਹਵਾਲੇ ਨਾਲ ਉਹ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਦੇ ਸਨ। ਉਹ ਰੁੱਖ ਫਿਲਮ ਇੰਸਟੀਚਿਊਟ ਦੀਆਂ ਮੁਹੱਬਤਾਂ, ਤੋੜ ਵਿਛੋੜਿਆਂ, ਸੁਪਨਿਆਂ ਦੇ ਬਣਨ ਧਿੜਕਣ ਤੇ ਬੌਧਿਕ ਬਹਿਸਾਂ ਦਾ ਚਸ਼ਮਦੀਦ ਗਵਾਹ ਸੀ। ਇਸੇ ਰੁੱਖ ਹੇਠ ਬੈਠ ਕੇ ਕਈਆਂ ਨੇ ਫਿਲਮਾਂ ਦੇ ਵੱਡੇ ਸਿਤਾਰੇ ਬਣ ਜਾਣ ਦੇ ਦਾਅਵੇ ਕੀਤੇ ਸਨ ਤੇ ਫਿਰ ਗੁੰਮਨਾਮ ਹੋ ਗਏ ਸਨ। ਇਸੇ ਰੁੱਖ ਹੇਠ ਐਕਟਰ ਓਮ ਪੁਰੀ ਨੇ ਨਿਰਾਸ਼ਤਾ 'ਚ ਡੁੱਬ ਕੇ ਆਖਿਆ ਸੀ ਕਿ ਉਹਦਾ ਚਿਹਰਾ ਉਹਨੂੰ ਫਿਲਮਾਂ 'ਚ ਸਫਲ ਨਹੀਂ ਹੋਣ ਦਏਗਾ। ਇਸੇ ਰੁੱਖ ਹੇਠ ਮ੍ਰਿਣਾਲ ਸੇਨ ਤੇ ਸ਼ਿਆਮ ਬੈਨੇਗਲ ਵਰਗਿਆਂ ਫਿਲਮ ਨਿਰਦੇਸ਼ਕਾਂ ਨੇ ਬੈਠ ਕੇ ਫਿਲਮ ਇੰਸਟੀਚਿਊਟ ਦੇ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਹੱਲ ਕਰਨ ਦਾ ਯਤਨ ਕੀਤਾ ਸੀ। ਇਸੇ ਰੁੱਖ ਹੇਠ ਬੈਠ ਕੇ ਸ਼ਬਾਨਾ ਆਜ਼ਮੀ, ਜਯਾ ਬਹਾਦਰੀ ਤੇ ਰਿਹਾਨਾ ਸੁਲਤਾਨ ਵਰਗੀਆਂ ਕਈ ਅਭਿਨੇਤਰੀਆਂ ਨੇ ਫਿਲਮਾਂ 'ਚ ਸਫਲ ਹੋਣ ਦੀ ਕਲਪਨਾ ਕੀਤੀ ਸੀ। ਇਸੇ ਰੁੱਖ ਹੇਠ ਬੈਠਿਆਂ ਮਿਥੁਨ ਚੱਕਰਵਰਤੀ, ਸ਼ਤਰੂਘਨ ਸਿਨਹਾ, ਨਸੀਰੂਦੀਨ ਸ਼ਾਹ ਤੇ ਸੁਰੇਸ਼ ਓਬਰਾਏ ਵਰਗੇ ਹੋਰ ਕਈਆਂ ਨੂੰ ਫਿਲਮਾਂ ਦੂਰ ਦੇਸ਼ ਦੀ ਗੱਲ ਲੱਗਦੀ ਸੀ। ਹੁਣ ਸੁਪਨੇ ਵੇਖਣ ਲਈ ਸੁਹੇਲ ਤੇ ਅਮਰਪਾਲ ਸ਼ੇਰਗਿੱਲ ਵੀ ਉੱਥੇ ਬੈਠੇ ਹੋਏ ਸਨ। ਉਹ ਚਾਹ ਦੀਆਂ ਘੁੱਟਾਂ ਭਰ ਰਹੇ ਸਨ ਕਿ ਚਾਹ ਦਾ ਗਲਾਸ ਫੜੀ ਪ੍ਰੋਫੈਸਰ ਗੁਲਸ਼ਨ ਕਪੂਰ ਵੀ ਉੱਥੇ ਆ ਗਿਆ। ਉਹਨਾਂ ਕੋਲ ਹੀ ਥੜੇ ਉੱਤੇ ਬੈਠ ਗਿਆ। ਸੁਣਾਓ ਕੀ ਹਾਲ ਹੈ ਜੀ, ਲੱਗ ਗਿਆ? ਜੀ ਸਰ, ਮੇਨ ਥੀਏਟਰ ਵਿੱਚ ਅੱਜ ਸ਼ਾਮ ਦੇ ਸ਼ੈਡਿਊਲ ਵਿੱਚ ਅਕੀਰਾ ਕੁਰੂਸਾਵਾ ਦੀ ਫਿਲਮ ਦ ਸੈਵਨ ਸਮੁਰਾਈ ਵਿਖਾਉਣਗੇ, ਵੇਖਿਓ ਜ਼ਰੂਰ। ਯੈਸ ਸਰ, ਮੈਂ ਅਗਲੇ ਹਫ਼ਤੇ ਦੇ ਸ਼ੈਡਿਊਲ ਵਿੱਚ ਇੰਗਮਾਰ ਬ੍ਰੈਗਮੈਨ ਦੀ ਵਾਈਲਡ ਸਟ੍ਰਾਬੈਰੀਜ਼ ਪਾਈ ਹੋਈ ਹੈ, ਉਹ ਫਿਲਮ ਵੀ ਜ਼ਰੂਰ ਵੇਖਿਓ ਅਤੇ ਫਿਰ ਦੋਹਾਂ ਫਿਲਮਾਂ ਦੀ ਸਕ੍ਰਿਪਟ ਵੀ ਲਾਇਬ੍ਰੇਰੀ ਵਿੱਚੋਂ ਕਢਵਾ ਕੇ ਪੜ੍ਹਿਓ। ਜਦੋਂ ਤੁਲਨਾ ਕਰੋਗੇ ਤਾਂ ਬੜਾ ਕੁਝ ਸਿੱਖਣ ਨੂੰ ਮਿਲੂ। ਐਕਟਰ ਜਗੀਰਦਾਰ ਦੇ ਫਿਲਮ ਇੰਸਟੀਚਿਊਟ ਛੱਡਣ ਤੋਂ ਪਿੱਛੋਂ ਪ੍ਰੋਫੈਸਰ ਗੁਲਸ਼ਨ ਕਪੂਰ ਨੇ ਐਕਟਿੰਗ ਦਾ ਚਾਰਜ ਸੰਭਾਲਿਆ ਸੀ। ਬਹੁਤੇ ਲੋਕ ਉਹਨੂੰ ਗਾਂਧੀ ਅਤੇ ਕਮਲਾ ਫਿਲਮ ਦੇ ਐਕਟਰ ਵਜੋਂ ਜਾਣਦੇ ਸਨ। ਉਹ ਕੁਝ ਚਿਰ ਉੱਥੇ ਬੈਠਾ ਨਿੱਕੀਆਂ ਨਿੱਕੀਆਂ ਗੱਲਾਂ ਕਰਦਾ ਰਿਹਾ ਅਤੇ ਫਿਰ ਉੱਠ ਕੇ ਚਲਿਆ ਗਿਆ। ਫਿਲਮ ਇੰਸਟੀਚਿਊਟ ਦੇ ਪ੍ਰੋਫੈਸਰ ਵਿਦਿਆਰਥੀਆਂ ਨੂੰ ਦੋਸਤਾਂ ਵਾਂਗ ਮਿਲਦੇ ਸਨ ਤੇ ਦੋਸਤਾਂ ਵਾਂਗ ਹੀ ਗੱਲਾਂ ਸਾਂਝੀਆਂ ਕਰਦੇ ਸਨ। ਇਹ ਗੱਲ ਸੁਹੇਲ ਤੇ ਅਮਰਪਾਲ ਸ਼ੇਰਗਿੱਲ ਨੂੰ ਚੰਗੀ ਲੱਗਦੀ ਸੀ। ਦ ਸੈਵਨ ਸਮੁਰਾਏ ਤੇ ਵਾਈਲਡ ਸਟ੍ਰਾਬੈਰੀਜ਼ ਸੁਹੇਲ ਤੇ ਅਮਰਪਾਲ ਸ਼ੇਰਗਿੱਲ ਨੇ ਉਚੇਚੀਆਂ ਵੇਖੀਆਂ ਤੇ ਫਿਰ ਲਾਇਬ੍ਰੇਰੀ ਵਿੱਚੋਂ ਉਹਨਾਂ ਦੋਵਾਂ ਫਿਲਮਾਂ ਦੀ ਸਕ੍ਰਿਪਟ ਵੀ ਕਢਵਾ ਲਈ। ਬਰਗਮੈਨ ਦੀ ਸਕ੍ਰਿਪਟ ਸੰਖੇਪ 'ਚ ਲਿਖੀ ਹੋਈ ਸੀ। ਉਹਨੇ ਬਹੁਤ ਸਾਰੇ ਵੇਰਵਿਆਂ ਨੂੰ ਆਪਣੀ ਕਲਪਨਾ ਲਈ ਛੱਡ ਦਿੱਤਾ ਸੀ। ਫਿਲਮ ਦੇ ਕਈ ਦ੍ਰਿਸ਼ ਪੂਰੇ ਦੇ ਪੂਰੇ ਸਕ੍ਰਿਪਟ ਵਿੱਚੋਂ ਗਾਇਬ ਸਨ। ਸੁਹੇਲ ਨੂੰ ਲੱਗਾ ਸ਼ੂਟਿੰਗ ਵੇਲੇ ਕਲਪਨਾ ਬਰਗਮੈਨ ਦੀ ਸਕ੍ਰਿਪਟ ਦਾ ਮਹੱਤਵਪੂਰਨ ਹਿੱਸਾ ਹੋ ਜਾਂਦੀ ਸੀ ਤੇ ਉਹ ਸ਼ੂਟਿੰਗ ਕਰਦਿਆਂ ਸਕ੍ਰਿਪਟ ਨੂੰ ਪਾਸੇ ਰੱਖ ਕੇ ਉਸ ਵੇਲੇ ਦੀ ਕਲਪਨਾ ਨੂੰ ਪਹਿਲ ਦੇ ਦਿੰਦਾ ਸੀ। ਇਹਦੇ ਉਲਟ ਦ ਸੈਵਨ ਸਮੁਰਾਈ ਦੀ ਸਕ੍ਰਿਪਟ ਕਾਗਜ਼ਾਂ ਦਾ ਭਾਰਾ ਭੁਲੰਦਾ ਸੀ, ਵਾਈਲਡ ਸਟ੍ਰਾਬੈਰੀਜ਼ ਦੀ ਸਕ੍ਰਿਪਟ ਤੋਂ ਲਗਭਗ ਚੌਗਣਾ। ਅਕੀਰਾ ਕੁਰੂਸਾਵਾ ਨੇ ਦ੍ਰਿਸ਼ ਸਿਰਜਣ ਲਈ ਕਲਪਨਾ ਨੂੰ ਸ਼ਬਦਾਂ ਵਿੱਚ ਉਤਾਰਿਆ ਹੋਇਆ ਸੀ। ਸਮੁਰਾਈ ਦੀ ਸਕ੍ਰਿਪਟ ਇੰਨੀ ਬਰੀਕੀ 'ਚ ਲਿਖੀ ਹੋਈ ਸੀ ਕਿ ਉਸ ਸਕ੍ਰਿਪਟ ਨੂੰ ਅਕੀਰਾ ਕੁਰੂਸਾਵਾ ਦੀ ਥਾਂ ਕੋਈ ਵੀ ਹੋਰ ਫਿਲਮ ਆ ਦੇਵੇ ਤਾਂ ਵੀ ਨਤੀਜੇ ਚੰਗੇ ਹੀ ਹੋਣੇ ਸਨ। ਕਿਸ ਦ੍ਰਿਸ਼ ਵੇਲੇ ਕੈਮਰਾ ਕਿੱਥੇ ਰੱਖਿਆ ਜਾਵੇ, ਕੈਮਰੇ ਦੇ ਫਰੇਮ 'ਚ ਕੀ ਹੋਵੇ, ਕਿੰਨਾ ਕੁ ਹੋਵੇ, ਕੈਮਰਾ ਕਦੋਂ ਪੈਨ ਹੋਵੇ, ਕਦੋਂ ਕਲੋਜ਼ ਅਪ, ਕਦੋਂ ਮੀਡੀਅਮ ਸ਼ਾਟ, ਕਦੋਂ ਲੌਂਗ ਸ਼ਾਟ, ਕਦੋਂ ਫੇਡ ਆਊਟ, ਗੱਲ ਕਿ ਹਰ ਦ੍ਰਿਸ਼ ਨਾਲ ਹੀ ਅਜਿਹੇ ਵੇਰਵੇ ਸ਼ਾਮਲ ਸਨ। ਤੌਬਾ, ਇੰਨੀ ਮਿਹਨਤ! ਸੁਹੇਲ ਨੂੰ ਲੱਗਾ ਕੀਰਾ ਕੁਰੂਸਾਵਾ ਦੀ ਸਕ੍ਰਿਪਟ ਤੋਂ ਸ਼ਾਟ ਪਲਾਨ ਕਰਨ ਦੀ ਜਾਂਚ ਵੀ ਸਿੱਖੀ ਜਾ ਸਕਦੀ ਸੀ ਤੇ ਨਿਰਦੇਸ਼ਨ ਦੀ ਵੀ। ਉਹਨੇ ਇਹ ਜਾਣ ਲਿਆ ਕਿ ਫਿਲਮ ਇੰਸਟੀਚਿਊਟ 'ਚ ਦਾਖਲਾ ਲੈਣ ਤੋਂ ਪਹਿਲਾਂ ਉਹਨੂੰ ਫਿਲਮ ਵੇਖਣੀ ਨਹੀਂ ਸੀ ਆਉਂਦੀ। ਜਦੋਂ ਸਿਨੇਮਾ ਦੀ ਭਾਸ਼ਾ ਨੂੰ ਸਮਝਣ ਜੋਗਾ ਹੋਇਆ ਤਾਂ ਉਹਨੂੰ ਇਹ ਵੀ ਸਮਝ ਪੈ ਗਈ ਕਿ ਫਿਲਮਾਂ ਅਕੀਰਾ ਕੁਰੂਸਾਵਾ ਤੇ ਇੰਗਮਾਰ ਬਰਗਮੈਨ ਤੱਕ ਹੀ ਸੀਮਤ ਨਹੀਂ ਸਨ। ਫਿਲਮਾਂ ਦਾ ਸੰਸਾਰ ਸਮੁੰਦਰ ਵਰਗਾ ਸੀ, ਉਸ ਸਮੁੰਦਰ ਦੀ ਥਾਂ ਪਾਉਣੀ ਸੰਭਵ ਨਹੀਂ ਸੀ। 4 ਵਰ੍ਹਿਆਂ ਦੇ ਡਿਪਲੋਮਾ ਕੋਰਸ ਦੌਰਾਨ ਤਾਂ ਉਹਦੇ ਕੋਲੋਂ ਚੂਲੀ ਭਰ ਸਮੁੰਦਰ ਦੀ ਵਿਆਖਿਆ ਵੀ ਨਹੀਂ ਸੀ ਹੋ ਸਕਣੀ। ਉਹਦੀ ਜ਼ਿੰਦਗੀ ਦੇ ਧਾਗੇ ਦੀ ਇਹ ਪਹਿਲੀ ਗੁੰਝਲ ਸੀ। ਅਮਰਪਾਲ ਸ਼ੇਰਗਿੱਲ ਨੇ ਜਾਣ ਲਿਆ ਸੀ ਕਿ ਫਿਲਮ ਇੰਸਟੀਚਿਊਟ ਰਾਹੀਂ ਫਿਲਮ ਨਗਰੀ ਤੱਕ ਪਹੁੰਚਣ ਦਾ ਰਾਹ ਬਹੁਤ ਲੰਮਾ ਸੀ। ਉਹਨੂੰ ਤਾਂ ਫੌਰੀ ਨਤੀਜੇ ਚਾਹੀਦੇ ਸਨ। ਉਹ ਚਾਹੁੰਦਾ ਸੀ ਸੈਦਾਂ ਦੁਨੀਆ ਦੇ ਜਿਸ ਹਿੱਸੇ 'ਚ ਵੀ ਬੈਠੀ ਹੋਵੇ ਉਹ ਅਮਰਪਾਲ ਸ਼ੇਰਗਿੱਲ ਨੂੰ ਵੱਡੇ ਪਰਦੇ ਉੱਤੇ ਵੇਖੇ ਤੇ ਫਿਰ ਉਦਾਸ ਹੋਵੇ। ਜਿਹੜੀ ਸਿਖਲਾਈ ਉਹ ਲੈ ਰਿਹਾ ਸੀ ਉਹ ਪਰਦੇ ਉੱਤੇ ਦਿਸਣ ਲਈ ਨਹੀਂ ਸੀ, ਨਿਰਦੇਸ਼ਕ ਬਣਨ ਲਈ ਸੀ। ਉਹ ਕੀ ਕਰੇ?
ਉਹਦਾ ਮਨ ਉਚਾਟ ਹੋ ਗਿਆ। ਉਸ ਸ਼ਾਮ ਸੁਹੇਲ ਤੇ ਅਮਰਪਾਲ ਸ਼ੇਰਗਿੱਲ ਟਹਿਲਦੇ ਹੋਏ ਪੁਰਾਣੇ ਤਲਾਬ ਤੱਕ ਪਹੁੰਚ ਗਏ। ਬਹੁਤ ਦੇਰ ਤੋਂ ਉਸ ਤਲਾਬ ਉੱਤੇ ਕਿਸੇ ਮਿਥਿਹਾਸਿਕ ਫਿਲਮ ਦੀ ਸ਼ੂਟਿੰਗ ਨਹੀਂ ਸੀ ਹੋਈ। ਚੁਫੇਰੇ ਫੈਲੀਆਂ ਹੋਈਆਂ ਝਾੜੀਆਂ ਸੰਘਣੀਆਂ ਹੋ ਗਈਆਂ ਸਨ। ਜੰਗਲ ਦੇ ਰੁੱਖ ਹੋਰ ਫੈਲ ਗਏ ਪ੍ਰਤੀਤ ਹੁੰਦੇ ਸਨ। ਦੂਰ ਤੱਕ ਸੁੱਕੇ ਪੱਤੇ ਖਿਲਰੇ ਹੋਏ ਸਨ। ਸੁੱਕੇ ਪੱਤੇ ਉਹਨਾਂ ਦੇ ਪੈਰਾਂ ਹੇਠ ਚਰ ਚਰ ਕਰਕੇ ਪਿਸ ਰਹੇ ਸਨ। ਉਹਨਾਂ ਪੱਤਿਆਂ ਨੇ ਤਲਾਬ ਦੀਆਂ ਪੌੜੀਆਂ ਨੂੰ ਢੱਕਿਆ ਹੋਇਆ ਸੀ। ਉਹਨਾਂ ਉਤਲੀ ਪੌੜੀ ਤੋਂ ਪੱਤੇ ਪਰਾਂ ਕੀਤੇ ਤੇ ਬੈਠ ਗਏ। ਅਮਰਪਾਲ ਸ਼ੇਰਗਿੱਲ ਨੇ ਝੁੱਕ ਕੇ ਪੈਰਾਂ ਨੇੜੇ ਇੱਕ ਸੁੱਕਾ ਪੱਤਾ ਚੁੱਕਿਆ, ਇੱਕ ਛਿਣ ਉਹ ਪੱਤੇ ਨੂੰ ਵੇਖਦਾ ਰਿਹਾ ਤੇ ਫਿਰ ਭੂਰਾ ਚੂਰਾ ਕਰਕੇ ਸੁੱਟ ਦਿੱਤਾ। ਘਰ ਤਾਂ ਸਭ ਸੁੱਖ ਹੈ ਨਾ, ਸੁਹੇਲ ਨੇ ਪੁੱਛਿਆ। ਹਾਂ, ਫੇਰ ਮੇਰਾ ਤਾਂ ਮੋਹ ਭੰਗ ਹੋ ਗਿਆ ਫਿਲਮ ਇੰਸਟੀਚਿਊਟ ਤੋਂ। ਅਮਰਪਾਲ ਸ਼ੇਰਗਿੱਲ ਦੀ ਚੁੱਪ ਦਾ ਕੜ ਟੁੱਟਾ। ਸੋਚਦਾ ਮੈਂ ਕੀ ਕਰਨ ਆਇਆ ਵਾਂ ਇੱਥੇ, ਕੀ ਸਾਨੂੰ ਇੱਥੋਂ ਜਾਂਦਿਆਂ ਨੂੰ ਹੀ ਮੁੰਬਈ ਵਾਲੇ ਹੱਥਾਂ ਉੱਤੇ ਚੁੱਕ ਲੈਣਗੇ? ਜੇ ਇੰਸਟੀਚਿਊਟ ਦੇ ਡਿਪਲੋਮੇ ਤੋਂ ਪਿੱਛੋਂ ਵੀ ਮੁੰਬਈ ਜਾ ਕੇ ਸਟਰਗਲ ਹੀ ਕਰਨੀ ਪੈਣੀ ਹੈ ਤਾਂ ਫਿਰ ਹੁਣ ਤੋਂ ਹੀ ਕਿਉਂ ਨਾ। ਉੱਚੇ ਉੱਚੇ ਰੁੱਖਾਂ ਦੇ ਪਰਛਾਵਿਆਂ ਨੇ ਤਲਾਬ ਨੂੰ ਢੱਕਿਆ ਹੋਇਆ ਸੀ। ਸੁਹੇਲ ਨੂੰ ਉਸ ਪਲ ਪਰਛਾਵੇਂ ਕਾਲੇ ਹੋ ਗਏ ਪ੍ਰਤੀਤ ਹੋਏ। ਯਾਰ, ਇੱਥੇ ਇੰਨਾ ਕਿੰਨਾ ਕੁਝ ਸਿੱਖਣ ਨੂੰ। ਸੁਹੇਲ ਨੇ ਆਖਿਆ, ਤੈਨੂੰ ਇਹ ਨਹੀਂ ਪਤਾ ਲੱਗਦਾ ਕਿ ਤੂੰ ਕੁਝ ਕਾਲਾ ਪੈ ਗਿਆ ਹੈ? ਅੰਗ 10। ਅਮਰਪਾਲ ਸ਼ੇਰਗਿੱਲ ਨੂੰ ਫਿਲਮ ਅਕੇਵੇਂ ਭਰੀ ਲੱਗੀ। ਉਹ ਥੀਏਟਰ ਦੇ ਹਨੇਰੇ 'ਚ ਕੁਝ ਚਿਰ ਅੱਖਾਂ ਬੰਦ ਕਰੀ ਬੈਠਾ ਰਿਹਾ ਤੇ ਫਿਰ ਉੱਠ ਕੇ ਬਾਹਰ ਆ ਗਿਆ। ਮੰਦਿਰਾ ਵਿਜ਼ਡਮ ਟ੍ਰੀ ਦੇ ਤਣੇ ਨਾਲ ਢੋ ਲਾਈ ਬੈਠੀ ਸਿਗਰਟ ਪੀ ਰਹੀ ਸੀ। ਉਹਨੇ ਲੰਬਾ ਸੂਟਾ ਲਾਇਆ ਤੇ ਸ਼ਰਾਰਤ ਨਾਲ ਧੂਆਂ ਅਮਰਪਾਲ ਸ਼ੇਰਗਿੱਲ ਦੇ ਮੂੰਹ ਵੱਲ ਸੁੱਟਿਆ। ਫਿਲਮ ਇੰਸਟੀਚਿਊਟ ਦੇ ਮੁੰਡੇ ਕੁੜੀਆਂ ਦਾ ਸਾਂਝੀਆਂ ਸਿਗਰਟਾਂ ਪੀਣੀਆਂ, ਧੂਆਂ ਦੇ ਛੱਲੇ ਉਡਾਉਣੇ ਆਮ ਜਿਹੀ ਗੱਲ ਸੀ। ਰੈਗਿੰਗ ਵਾਲੀ ਰਾਤ ਅਮਰਪਾਲ ਸ਼ੇਰਗਿੱਲ ਨੇ ਮੰਦਿਰਾਂ ਨੂੰ ਗੁਲਾਬ ਦਾ ਫੁੱਲ ਦਿੱਤਾ ਸੀ। ਉਸ ਤੋਂ ਪਿੱਛੋਂ ਮੰਦਿਰਾਂ ਅਮਰਪਾਲ ਸ਼ੇਰਗਿੱਲ ਉੱਤੇ ਆਪਣਾ ਕੁਝ ਵਧੇਰੇ ਹੀ ਹੱਕ ਸਮਝਣ ਲੱਗ ਪਈ ਸੀ। ਅਮਰਪਾਲ ਸ਼ੇਰਗਿੱਲ ਨੇ ਹੱਥ ਨਾਲ ਧੂੰਆਂ ਪਰਾਂ ਕੀਤਾ ਤੇ ਉਹਦੇ ਨੇੜੇ ਥੜੇ ਉੱਤੇ ਬੈਠ ਗਿਆ। ਕੀ ਗੱਲ, ਉੱਠ ਆਇਆ? ਮੰਦਿਰਾਂ ਨੇ ਪੁੱਛਿਆ। ਫਿਲਮ ਵੇਖਦਿਆਂ ਮੇਰੇ ਤਾਂ ਸਿਰ ਪੀੜ ਹੋਣ ਲੱਗ ਪਈ ਸੀ। ਲੈ, 2 ਸੂਟੇ ਲਾ ਲੈ। ਮੰਦਿਰਾਂ ਨੇ ਸਿਗਰਟ ਉਹਦੇ ਵੱਲ ਕਰ ਦਿੱਤੀ। ਤੇਰੀ ਸਿਰ ਪੀੜ ਠੀਕ ਹੋ ਜਾਊ। ਤੈਨੂੰ ਤਾਂ ਪਤਾ ਮੈਂ ਸਿਗਰਟ ਨਹੀਂ ਪੀਂਦਾ, ਸਾਡੇ ਧਰਮ ਵਿੱਚ ਹੀ ਤੰਬਾਕੂ ਨੋਸ਼ੀ ਮਨਾ ਹੈ। ਮੈਨੂੰ ਧਰਮ ਦਾ ਦੁਸ਼ਾਂਦਾ ਨਾ ਪਿਆ ਯਾਰ, ਉਹ ਕੁਝ ਖਿਜ ਕੇ ਬੋਲੇ। ਜਦੋਂ ਕੋਈ ਫਿਲਮ ਇੰਸਟੀਚਿਊਟ 'ਚ ਦਾਖਲਾ ਲੈ ਲੈਂਦਾ ਹੈ ਤਾਂ ਉਹ ਆਪਣਾ ਧਰਮ ਦਰਵਾਜ਼ੇ ਤੋਂ ਬਾਹਰ ਛੱਡ ਕੇ ਹੀ ਅੰਦਰ ਆਉਂਦਾ ਹੈ। ਤੂੰ ਵੀ ਸਿਰ ਉੱਤੋਂ ਤਾਂ ਧਰਮ ਦਾ ਭਾਰ ਉਤਾਰ ਹੀ ਦਿੱਤਾ ਹੈ। ਠੀਕ ਹੈ ਠੀਕ ਹੈ, ਪਰ ਤੂੰ ਆਪਣੀ ਸਿਗਰਟ ਪਰਾਂ ਹੀ ਰੱਖ, ਸਿਗਰਟ ਦੇ ਧੂੰਏ ਨਾਲ ਜੀ ਕੱਚਾ ਹੋਣ ਲੱਗ ਪੈਂਦਾ ਹੈ। ਮੰਦਰਾ ਕੁਝ ਛਿਣ ਅਮਰਪਾਲ ਸ਼ੇਰਗਿੱਲ ਦੇ ਚਿਹਰੇ ਨੂੰ ਘੂਰਦੀ ਰਹੀ। ਹੱਥ 'ਚ ਫੜੀ ਸਿਗਰਟ ਦੇ ਧੂੰਏ ਨਾਲ ਉਹਦਾ ਚਿਹਰਾ ਢੱਕਿਆ ਗਿਆ। ਉਹਨੇ ਹੱਥ ਨਾਲ ਧੂੰਆਂ ਪਰਾ ਕਰ ਦਿੱਤਾ ਤੇ ਸਿਗਰਟ ਦਾ ਸੁਲਗ ਰਿਹਾ ਸਿਰਾ ਥੜੇ ਉੱਤੇ ਰਗੜ ਦਿੱਤਾ। ਲੈ, ਬੰਦ ਕਰ ਦਿੱਤੀ ਉਹ ਸਿਗਰਟ, ਹੁਣ ਤਾਂ ਖੁਸ਼ ਹੈ ਨਾ? ਹਾਂ, ਬਹੁਤ। ਉਹ ਕੁਝ ਚਿਰ ਚੁੱਪ ਬੈਠੀ ਉਹਦੇ ਚਿਹਰੇ ਵੱਲ ਵੇਖਦੀ ਰਹੀ ਤੇ ਫਿਰ ਪੁੱਛਿਆ, ਅੱਜ ਸ਼ਾਮੀ ਕੀ ਕਰ ਰਿਹਾ? ਕੁਛ ਵੀ ਨਹੀਂ, ਕਮਰੇ 'ਚ ਰਹੀ, ਮੈਂ ਆਵਾਂਗੀ। ਕਿਉਂ? ਵੀ ਮਸਟ ਹੈਵ ਸਮ ਫਨ ਯਾਰ, ਬੋਰੀਅਤ ਬਹੁਤ ਹਾਵੀ ਹੋ ਰਹੀ ਹੈ। ਉਹ ਕੋਲਾਪੁਰੀ ਚੱਪਲਾਂ ਪਟਕਾਉਂਦੀ ਹੋਈ ਆਪਣੇ ਹੋਸਟਲ ਵੱਲ ਤੁਰ ਪਈ। ਤੁਰਦਿਆਂ ਤੁਰਦਿਆਂ ਉਸ ਪੱਕੀ ਕੀਤੀ, ਭੁੱਲੀ ਨਾ ਮੈਂ ਆਵਾਂਗੀ। ਮੁੰਡੇ ਕੁੜੀਆਂ ਇੱਕ ਦੂਜੇ ਦੇ ਹੋਸਟਲ 'ਚ ਬੇਰੋਕ ਆ ਜਾ ਸਕਦੇ ਸਨ। ਮੁੰਡੇ ਕੁੜੀਆਂ ਦੀ ਆਪਸ 'ਚ ਮਿਲਣ ਲਈ ਹੋਸਟਲ ਅੰਦਰ ਕੋਈ ਵਿਸ਼ੇਸ਼ ਥਾਂ ਨਹੀਂ ਸੀ ਬਣੀ ਹੋਈ। ਉਹ ਸਿੱਧੇ ਇੱਕ ਦੂਜੇ ਦੇ ਕਮਰਿਆਂ 'ਚ ਪਹੁੰਚ ਜਾਂਦੇ ਸਨ। ਕਿਸੇ ਨੂੰ ਕਦੀ ਇਹ ਨਹੀਂ ਸੀ ਲੱਗਾ ਕਿ ਇੰਸਟੀਚਿਊਟ 'ਚ ਕੋਈ ਅਥਾਰਿਟੀ ਵੀ ਸੀ ਜਿਸ ਤੋਂ ਝਿੰਪਣ ਦੀ ਲੋੜ ਸੀ। ਵਿਦਿਆਰਥੀਆਂ ਤੇ ਅਧਿਆਪਕਾਂ ਵਿਚਲੀ ਵਿੱਥ ਨੂੰ ਬਹੁਤ ਪਹਿਲਾਂ ਪੂਰ ਦਿੱਤਾ ਗਿਆ ਸੀ। ਜਦੋਂ ਗਿਰੀਸ਼ ਕਰਨਾਡ ਫਿਲਮ ਇੰਸਟੀਚਿਊਟ ਦਾ ਪ੍ਰਿੰਸੀਪਲ ਬਣਿਆ ਤਾਂ ਬਹੁਤ ਉਮੀਦਾਂ ਜਾਗੀਆਂ ਸਨ। ਗਿਰੀਸ਼ ਕਰਨਾਡ ਨਾਮਵਰ ਰੰਗਕਰਮੀ ਸੀ। ਉਹ ਪ੍ਰਸਿੱਧ ਅਭਿਨੇਤਾ ਵੀ ਸੀ, ਨਿਰਦੇਸ਼ਕ ਵੀ ਤੇ ਨਾਟਕਕਾਰ ਵੀ। ਉਹਨੇ ਇੰਸਟੀਚਿਊਟ 'ਚ ਆਉਣ ਸਾਰ ਹੀ ਮਰਿਆਦਾ ਨੂੰ ਛਿੱਕੇ 'ਤੇ ਟੰਗ ਦਿੱਤਾ ਸੀ। ਉਹ ਵਿਦਿਆਰਥੀਆਂ 'ਚ ਬੈਠ ਕੇ ਸ਼ਰਾਬ ਪੀਣ ਲੱਗ ਪਿਆ ਸੀ। ਹੋਸਟਲ 'ਚ ਪੜ੍ਹਾਈ ਦੀ ਥਾਂ ਸ਼ਰਾਬ ਦੀਆਂ ਮਹਿਫਿਲਾਂ ਬੈਠਣ ਲੱਗ ਪਈਆਂ ਸਨ। ਗਿਰੀਸ਼ ਕਰਨਾਡ ਫਿਲਮ ਇੰਸਟੀਚਿਊਟ 'ਚ 3 ਵਰੇ ਪੂਰੇ ਕਰਕੇ ਤੁਰ ਗਿਆ ਸੀ, ਪਰ ਉਹਦੀ ਪੈੜ ਪਿੱਛੇ ਰਹਿ ਗਈ ਸੀ। ਵਿਦਿਆਰਥੀ ਦਾਰੂ ਦੀਆਂ ਮਹਿਫਿਲਾਂ ਤੋਂ ਅੱਗੇ ਵੀ ਤੁਰ ਪਏ ਸਨ। ਬੁੱਧਵਾਰ ਪੀਠ ਦੀਆਂ ਕੁਝ ਵੇਸਵਾਵਾਂ ਨੂੰ ਵੀ ਹੋਸਟਲ ਦਾ ਰਾਹ ਲੱਭ ਪਿਆ ਸੀ। ਸ਼ਰਾਬ ਤੇ ਸਿਗਰਟ ਤੋਂ ਪਿੱਛੋਂ ਹਸ਼ੀਸ਼ ਵਰਗੇ ਨਸ਼ੇ ਵੀ ਇੰਸਟੀਚਿਊਟ 'ਚ ਪਹੁੰਚ ਗਏ ਸਨ। ਉਸ ਰਾਤ ਜਦੋਂ ਮੰਦਿਰਾ ਬੁਆਇਜ਼ ਹੋਸਟਲ ਦੀਆਂ ਪੌੜੀਆਂ ਚੜ੍ਹ ਰਹੀ ਸੀ ਤਾਂ ਉਹਦੇ ਪੈਰ ਡੋਲ ਰਹੇ ਸਨ। ਰਾਤ ਦੇ ਮੂਡ ਲਈ ਉਹਨੇ ਬਸ 1.5 ਕੁ ਪੈਗ ਹੀ ਲਿਆ ਸੀ। ਪੌੜੀਆਂ ਦੇ ਕੰਧ ਵਾਲੇ ਪਾਸੇ ਵਿਦਿਆਰਥੀਆਂ ਨੇ ਚਿੱਤਰਕਲਾ ਕੀਤੀ ਹੋਈ ਸੀ।
ਵਿਦਿਆਰਥੀਆਂ ਨੇ ਮਨ ਦੇ ਰੰਗਾਂ 'ਚ ਪਤਾ ਨਹੀਂ ਕਿਹੋ ਜਿਹੇ ਆਸਣ ਬਣਾਏ ਹੋਏ ਸਨ ਕਿ ਸਵੇਰ ਦੀ ਧੁੱਪ ਸ਼ਰਮਸਾਰ ਹੋ ਕੇ ਛੇਤੀ ਉੱਥੋਂ ਤਿਲਕ ਜਾਂਦੀ ਸੀ। ਮੰਦਿਰਾ ਪੌੜੀਆਂ ਚੜ੍ਹਦੀ ਚੜ੍ਹਦੀ ਰੁਕ ਗਈ। ਉਹਨੇ ਸਾਹ ਸਾਵਾਂ ਕੀਤਾ ਤੇ ਕੰਧ ਦੀ ਚਿੱਤਰਕਲਾ ਵੇਖਣ ਲੱਗ ਪਈ। ਉਹ ਬਾਰ ਬਾਰ ਤੁਰੀ ਰੁਕੀ, ਤੇਜ਼ ਹੋਏ ਸਾਹਾਂ ਨੂੰ ਕਾਬੂ ਕੀਤਾ ਤੇ ਉਸ ਚਿੱਤਰਕਲਾ ਨੂੰ ਘੋਖਿਆ। ਹੋਸਟਲ ਦੀ ਦੂਜੀ ਮੰਜ਼ਿਲ ਦੇ ਗਲਿਆਰੇ 'ਚ ਬਿਮਾਰ ਜੀ ਬੱਤੀ ਬਲ ਰਹੀ ਸੀ। ਮੰਦਿਰਾਂ ਨੇ ਖਲੋ ਕੇ ਸਾਹਮਣੇ ਵਾਲੇ ਕਮਰਿਆਂ ਦਾ ਨੰਬਰ ਪੜ੍ਹਿਆ। ਉਹਨਾਂ ਕਮਰਿਆਂ ਦੇ ਅੰਦਰ ਬਾਹਰ ਸਾਰਿਆਂ ਦੀ ਆਪੋ ਆਪਣੀ ਦੁਨੀਆ ਸੀ। ਕਿਸੇ ਕਮਰੇ 'ਚ ਗੈਰ ਗੰਭੀਰ ਚਰਚਾ ਚੱਲ ਰਿਹਾ ਸੀ, ਕਿਧਰੇ ਹੋਰ ਮਿਊਜ਼ਿਕ ਦੀ ਕੰਨ ਪਾੜਵੀਂ ਆਵਾਜ਼ ਕੰਨਾਂ 'ਚ ਛੇਕ ਕਰ ਰਹੀ ਸੀ। ਕਿਸੇ ਕਮਰੇ 'ਚ ਸ਼ਰਾਬ ਦੀ ਮਹਿਫਿਲ ਭਰ ਜਵਾਨ ਸੀ ਤੇ ਕਿਸੇ ਵੀ ਪੁਰਾਣੇ ਦਰਵਾਜ਼ੇ ਦੀ ਝੀਤ ਥਾਣੀ ਅੰਦਰ ਝਾਕਿਆ ਜਾ ਸਕਦਾ ਸੀ। ਪਰ ਉਹ ਇਸ ਤਰ੍ਹਾਂ ਨਹੀਂ ਸਨ ਕਰਦੇ। ਉਹਨਾਂ ਨੂੰ ਇੱਕ ਦੂਜੇ ਦੀ ਖਬਰ ਸੀ, ਪਰ ਉਹ ਫਿਰ ਵੀ ਬੇਖਬਰ ਸਨ। ਮੰਦਿਰਾ ਅਮਰਪਾਲ ਸ਼ੇਰਗਿੱਲ ਦੇ ਬੂਹੇ ਅੱਗੇ ਜਾ ਕੇ ਖਲੋ ਗਈ। ਉਹਨੂੰ ਬੂਹਾ ਠਕੋਰਨ ਦੀ ਲੋੜ ਹੀ ਨਾ ਪਈ, ਬੂਹਾ ਢੁੱਕਾ ਹੋਇਆ ਸੀ। ਮੰਦਿਰਾ ਨੇ ਦਰਵਾਜ਼ਾ ਬੰਦ ਕਰਕੇ ਅੰਦਰੋਂ ਚਿਟਕਣੀ ਲਾ ਦਿੱਤੀ। ਉਹਨੇ ਮੋਢੇ ਨਾਲ ਲਟਕ ਰਹੇ ਬੈਗ ਵਿੱਚੋਂ ਕੁਝ ਊਣਾ ਹੋਇਆ ਅਧੀਆ ਕੱਢਿਆ ਤੇ ਸਟੱਡੀ ਟੇਬਲ ਉੱਤੇ ਟਿਕਾ ਦਿੱਤਾ। ਖਾਲੀ ਬੈਗ ਉਸ ਕੁਰਸੀ ਵੱਲ ਸੁੱਟ ਦਿੱਤਾ ਤੇ ਲੰਮੇ ਪਏ ਸ਼ੇਰਗਿੱਲ ਦੇ ਕੋਲ ਹੀ ਬਿਸਤਰੇ ਤੇ ਬੈਠ ਗਈ। ਪਹਿਲੇ ਪੈਗ ਤੋਂ ਪਿੱਛੋਂ ਉਹਨੇ ਦੂਸਰਾ ਪੈਗ ਬਣਾਇਆ, ਲੰਮਾ ਘੁੱਟ ਭਰਿਆ, ਬੋਲੀ, ਮੈਂ ਤਾਂ ਉਸ ਰਾਤ ਤੈਨੂੰ ਸਾਰੇ ਨੂੰ ਹੀ ਵੇਖ ਲਿਆ ਸੀ, ਕੀ ਤੂੰ ਮੈਨੂੰ ਨਹੀਂ ਵੇਖੇਗਾ? ਪਰ ਪਹਿਲੋਂ ਬੱਤੀ ਬੁਝਾ, ਮੈਨੂੰ ਚਾਨਣ 'ਚ ਸੰਗ ਆਉਂਦੀ ਹੈ ਯਾਰ। ਅੰਗ 11। ਜਦੋਂ ਸੁਹੇਲ ਨੂੰ ਮਾਂ ਦੀ ਚਿੱਠੀ ਮਿਲੀ ਉਦੋਂ ਫਿਲਮ ਇੰਸਟੀਚਿਊਟ ਵਿੱਚ ਹੜਤਾਲ ਸੀ। ਹੁਣ ਤੱਕ ਫਿਲਮ ਇੰਸਟੀਚਿਊਟ 'ਚ ਇੰਨੀਆਂ ਹੜਤਾਲਾਂ ਹੋ ਚੁੱਕੀਆਂ ਸਨ ਕਿ ਸੜਕਾਂ ਤੇ ਕੰਧਾਂ ਉੱਤੇ ਹੜਤਾਲ ਦਾ ਸ਼ਬਦ ਪੱਕਾ ਖੁਣਿਆ ਹੋਇਆ ਜਾਪਣ ਲੱਗ ਪਿਆ ਸੀ। ਉੱਥੇ ਹੜਤਾਲ ਦੀ ਪਰੰਪਰਾ ਹਮੇਸ਼ਾ ਤੋਂ ਨਹੀਂ ਸੀ। 1967 ਤੋਂ ਫਿਲਮ ਇੰਸਟੀਚਿਊਟ ਦੇ ਐਕਟਿੰਗ ਦੇ ਕੋਰਸ ਦੀ ਧਾਂਕ ਫੈਲ ਗਈ ਸੀ। ਐਕਟਿੰਗ ਦੇ ਵਿਦਿਆਰਥੀ ਸ਼ਤਰੂਘਨ ਸਿਨਹਾ ਤੇ ਨਵੀਨ ਨਿਸ਼ਚਲ ਕਰਮਵਾਰ ਖਲ ਨਾਇਕ ਤੇ ਨਾਇਕ ਸਥਾਪਿਤ ਹੋ ਗਏ ਸਨ। ਜਯਾ ਬਹਾਦੜੀ ਨੇ ਸਿਨੇਮਾ ਦਰਸ਼ਕਾਂ ਦੇ ਦਿਲਾਂ ਨੂੰ ਮੋਹ ਲਿਆ ਸੀ। ਇਹਨਾਂ ਤਿੰਨਾਂ ਦੀ ਸਫਲਤਾ ਨੇ FTI ਦੇ ਵਿਦਿਆਰਥੀਆਂ ਨੂੰ ਸੁਪਨੇ ਵੀ ਦਿੱਤੇ ਸਨ ਤੇ ਉਹਨਾਂ ਅੰਦਰ ਹੌਮੇ ਵੀ ਜਗਾਈ ਸੀ। ਉਹ ਇੰਸਟੀਚਿਊਟ ਦੇ ਵਿਦਿਆਰਥੀਆਂ ਦੁਆਰਾ ਬਣਾਈਆਂ ਜਾਣ ਵਾਲੀਆਂ ਫਿਲਮਾਂ 'ਚ ਕੰਮ ਕਰਨ ਵੇਲੇ ਬੰਬਈ ਦੇ ਫਿਲਮ ਸਟਾਰ ਵਾਂਗ ਹੀ ਨਖਰੇ ਕਰਦੇ ਸਨ। ਐਕਟਿੰਗ ਦੇ ਵਿਦਿਆਰਥੀ ਦੂਜੇ ਵਿਦਿਆਰਥੀਆਂ ਨੂੰ ਨੀਵੀਂ ਨਜ਼ਰ ਨਾਲ ਵੇਖਣ ਲੱਗ ਪਏ ਸਨ। ਦੋਹਾਂ ਧਿਰਾਂ ਵਿਚਕਾਰ ਡੂੰਘੀ ਖਾਈ ਬਣ ਗਈ ਸੀ। ਡਿਪਲੋਮਾ ਫਿਲਮ ਦੇ ਨਿਰਮਾਣ ਵੇਲੇ ਐਕਟਿੰਗ ਦੇ ਵਿਦਿਆਰਥੀ ਨਿਰਦੇਸ਼ਨ ਤੇ ਤਕਨੀਕੀ ਵਿਦਿਆਰਥੀਆਂ ਲਈ ਤਰ੍ਹਾਂ ਤਰ੍ਹਾਂ ਦੀਆਂ ਦਿੱਕਤਾਂ ਪੈਦਾ ਕਰਦੇ ਸਨ। ਉਹਨਾਂ ਨੇ ਵੀ ਤੰਗ ਆ ਕੇ ਆਪਣੀਆਂ ਫਿਲਮਾਂ ਲਈ ਕਲਾਕਾਰ ਬਾਹਰੋਂ ਲੈਣੇ ਸ਼ੁਰੂ ਕਰ ਦਿੱਤੇ ਸਨ। ਇਸ ਗੱਲ ਦਾ ਐਕਟਿੰਗ ਦੇ ਵਿਦਿਆਰਥੀਆਂ ਨੇ ਵਿਰੋਧ ਕੀਤਾ ਸੀ। ਇਸ ਵਿਰੋਧ ਦੇ ਵਿਕਰਾਲ ਰੂਪ ਧਾਰਨ ਕਰਨ ਨਾਲ ਫਿਲਮ ਇੰਸਟੀਚਿਊਟ ਦੀ ਪਹਿਲੀ ਹੜਤਾਲ ਹੋਈ ਸੀ। ਪਹਿਲੀ ਹੜਤਾਲ ਤੋਂ ਪਿੱਛੋਂ ਨਿੱਕੀਆਂ ਨਿੱਕੀਆਂ ਗੱਲਾਂ ਵੀ ਹੜਤਾਲ ਦਾ ਕਾਰਨ ਬਣਦੀਆਂ ਰਹੀਆਂ ਸਨ। ਨਿੱਤ ਦੀਆਂ ਹੜਤਾਲਾਂ ਦਾ ਵੱਡਾ ਨੁਕਸਾਨ ਇਹ ਹੋਇਆ ਸੀ ਕਿ 1974 ਵਿੱਚ ਐਕਟਿੰਗ ਦਾ ਕੋਰਸ ਹੀ ਖਤਮ ਕਰ ਦੇਣਾ ਪਿਆ। ਇਸ ਵਾਰ ਦੀ ਹੜਤਾਲ ਸਿਲੇਬਸ ਵਿੱਚ ਤਰਮੀਮ ਕਰਵਾਉਣ ਲਈ ਸੀ। ਹੜਤਾਲ ਕਾਰਨ ਇੰਸਟੀਚਿਊਟ 'ਚ ਛੁੱਟੀਆਂ ਕਰ ਦਿੱਤੀਆਂ ਗਈਆਂ ਸਨ। ਹੋਸਟਲ ਲਗਭਗ ਖਾਲੀ ਹੋ ਚੁੱਕਿਆ ਸੀ। ਬਹੁਤ ਸਾਰੇ ਵਿਦਿਆਰਥੀ ਘਰਾਂ ਨੂੰ ਚਲੇ ਗਏ ਸਨ। ਅਮਰਪਾਲ ਸ਼ੇਰਗਿੱਲ ਇਸ ਹੜਤਾਲ ਦਾ ਪੂਰਾ ਲਾਭ ਲੈਣ ਲਈ ਮੁੰਬਈ ਗਿਆ ਹੋਇਆ ਸੀ। ਉੱਥੇ ਉਹਨੇ ਫਿਲਮਾਂ 'ਚ ਦਾਖਲ ਹੋਣ ਲਈ ਰਾਹ ਲੱਭਣਾ ਸੀ। ਸੁਹੇਲ ਬਹੁਤ ਇਕੱਲਾ ਮਹਿਸੂਸ ਕਰ ਰਿਹਾ ਸੀ। ਉਹ ਮਾਂ ਦੀ ਚਿੱਠੀ ਕੱਢ ਕੇ ਪੜ੍ਹਨ ਲੱਗ ਪਿਆ। ਹਾਲਾਤ ਬਹੁਤ ਖਰਾਬ ਨੇ, ਅੱਤਵਾਦ ਘਰਾਂ ਤੱਕ ਪਹੁੰਚ ਗਿਆ ਹੈ, ਤੇਰਾ ਦੋਸਤ ਰਣਬੀਰ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ, ਸੰਧੂਆਂ ਦੇ ਪ੍ਰੀਤੂ ਨੂੰ ਪੁਲਿਸ ਚੁੱਕ ਕੇ ਲੈ ਗਈ ਹੈ, ਲੱਗਦਾ ਕਿਸੇ ਦਿਨ ਉਹਦੇ ਮੁਕਾਬਲੇ ਦੀ ਖਬਰ ਵੀ ਛਪੂ। ਬੋਲਿਆਂ ਦਾ ਨਾਮਾ ਖਾੜਕੂਆਂ 'ਚ ਜਾ ਰਲਿਆ। ਜਿਹੜਾ ਕੋਈ ਚੁੱਪ ਚਾਪ ਜਿਉਣਾ ਚਾਹਵੇ ਉਹਨਾਂ ਨੂੰ ਕੋਈ ਜਿਉਣ ਨਹੀਂ ਦਿੰਦਾ। ਜਿਨ੍ਹਾਂ ਦੇ ਘਰ ਖੇਤਾਂ ਵਿੱਚ ਨੇ ਉਹਨਾਂ ਨੂੰ ਤਾਂ ਖਾੜਕੂ ਆਰਾਮ ਨਾਲ ਰਹਿਣ ਦਿੰਦੇ ਨੇ ਤੇ ਨਾ ਪੁਲਿਸ। ਤੂੰ ਛੁੱਟੀਆਂ 'ਚ ਪਿੰਡ ਆਉਣ ਬਾਰੇ ਬਿਲਕੁਲ ਵੀ ਨਾ ਸੋਚੀ, ਤੂੰ ਉੱਥੇ ਹੀ ਰਹੀਂ। ਤੂੰ ਜਿੰਨਾ ਕੁ ਚਿਰ ਵੀ ਉੱਥੇ ਹੈ ਬਚਿਆ ਹੋਇਆ। ਮਾਂ ਨੇ ਹੋਰ ਵੀ ਬੜਾ ਕੁਝ ਲਿਖਿਆ ਸੀ। ਧਿਆਨ ਲਾ ਕੇ ਪੜ੍ਹਨ ਦੀ ਹਦਾਇਤ ਸੀ, ਸਿਹਤ ਦਾ ਖਿਆਲ ਰੱਖਣ ਦੀ ਚੇਤਾਵਨੀ ਸੀ, ਨਲਾਇਕ ਵਿਦਿਆਰਥੀਆਂ ਤੋਂ ਪਰਾਂ ਪਰਾਂ ਰਹਿਣ ਦੀ ਸਿੱਖਿਆ ਸੀ। ਸੁਹੇਲ ਜ਼ਿੰਦਗੀ ਤੋਂ ਪਰਾਂ ਪਰਾਂ ਕਿਸ ਤਰ੍ਹਾਂ ਹੋ ਜਾਵੇ? ਪਿਛਲੇ ਦਿਨੀ ਕਿੰਨਾ ਕੁਝ ਵਾਪਰ ਗਿਆ ਸੀ। ਮੰਦਿਰਾ ਲਿਵਰ ਸਿਰੋਸਿਸ ਤੋਂ ਪੀੜਤ ਸੀ। ਸ਼ਰਾਬ ਦੀ ਬਹੁਤਾਤ ਤੇ ਨਸ਼ਿਆਂ ਦੀ ਅੱਤ ਨੇ ਉਹਦੇ ਜਿਸਮ ਨੂੰ ਛਾਨਣੀ ਕਰ ਦਿੱਤਾ ਸੀ। ਉਹ ਹਸਪਤਾਲ 'ਚ ਜ਼ੇਰੇ ਇਲਾਜ ਸੀ। ਇੱਕ ਹੋਰ ਕੁੜੀ ਸਾਦਗੀ ਚਾਵਲਾ ਸਮੈਕ ਦੀ ਅੱਧ ਵੱਧ ਮਿਕਦਾਰ ਲੈਣ ਨਾਲ ਮਰ ਗਈ ਸੀ। ਕੁਝ ਇਹ ਵੀ ਆਖਦੇ ਸਨ ਕਿ ਉਹਨੇ ਖੁਦਕੁਸ਼ੀ ਕਰ ਲਈ ਸੀ।
ਉਹਦੀ ਮੌਤ ਨੂੰ ਲੈ ਕੇ ਕੈਂਪਸ ਵਿੱਚ ਕਈ ਤਰ੍ਹਾਂ ਦੇ ਹਵਾੜੇ ਸਨ। ਕੋਈ ਆਖਦਾ ਸੀ ਸਾਦਗੀ ਚਾਵਲਾ ਨੇ ਦੇ ਪ੍ਰੇਮੀ ਨੇ ਅਚਾਨਕ ਕੈਂਪਸ ਵਿੱਚ ਪਹੁੰਚ ਕੇ ਉਹਦੇ ਤੌਰ ਤਰੀਕੇ ਵੇਖੇ ਸਨ ਤੇ ਫਿਰ ਹਮੇਸ਼ਾ ਲਈ ਉਹਦੇ ਨਾਲੋਂ ਤੋੜ ਵਿਛੋੜਾ ਕਰ ਲਿਆ ਸੀ। ਕਿਸੇ ਹੋਰ ਨੇ ਦੱਸਿਆ ਕਿ ਜਦੋਂ ਸਾਦਗੀ ਚਾਵਲਾ ਆਪਣੇ ਦੋਸਤ ਨਾਲ ਹੋਸਟਲ ਦੇ ਕਮਰੇ ਵਿੱਚ ਸੀ ਤਾਂ ਕਿਸੇ ਹੋਰ ਮੁੰਡੇ ਨੇ ਨੰਗੀ ਹਾਲਤ ਵਿੱਚ ਉਹਦੀਆਂ ਤਸਵੀਰਾਂ ਉਤਾਰ ਲਈਆਂ ਸਨ। ਅਬਦੁਲ ਰਹਿਮਾਨ ਨੇ ਸੁਹੇਲ ਨੂੰ ਦੱਸਿਆ ਸੀ ਕਿ ਇਹੋ ਜਿਹੀਆਂ ਮਿਲਦੀਆਂ ਜੁਲਦੀਆਂ ਘਟਨਾਵਾਂ ਕੈਂਪਸ ਵਿੱਚ ਪਹਿਲਾਂ ਵੀ ਹੋਈਆਂ ਸਨ। ਹੁਣ ਮਾਂ ਦੀ ਚਿੱਠੀ ਵਿਚਲੀਆਂ ਖਬਰਾਂ ਨੇ ਤਾਂ ਸੁਹੇਲ ਨੂੰ ਸੋਹਣੀ ਕਰ ਦਿੱਤਾ ਸੀ। ਉਹਦੇ ਨਾਲ ਗੁੱਲੀ ਡੰਡਾ ਖੇਡ ਕੇ ਵੱਡੇ ਹੋਏ ਬੇਲੀਆਂ ਦੇ ਮੱਥੇ ਉੱਤੇ ਜ਼ਿੰਦਗੀ ਨੇ ਕਿਹੋ ਜਿਹੀ ਇਬਾਰਤ ਲਿਖ ਦਿੱਤੀ ਸੀ। ਜਦੋਂ ਰਣਬੀਰ ਨੂੰ ਫਿਲਮ ਇੰਸਟੀਚਿਊਟ 'ਚ ਦਾਖਲਾ ਨਹੀਂ ਸੀ ਮਿਲਿਆ ਤਾਂ ਉਹ ਨਿਰਾਸ਼ ਨਹੀਂ ਸੀ ਹੋਇਆ। ਉਸ ਆਖਿਆ ਸੀ, ਜਦੋਂ ਵੀ ਫਿਲਮਾਂ 'ਚ ਤੇਰਾ ਪੈਰ ਧਰਾਵਾ ਹੋਇਆ ਤਾਂ ਤੂੰ ਮੈਨੂੰ ਬੁਲਾ ਲਏਂਗਾ, ਮੈਨੂੰ ਪਤਾ। ਸੁਹੇਲ ਦਾ ਜੀ ਕੀਤਾ ਉਹ ਉੱਜੜੇ ਘਰਾਂ ਦੀਆਂ ਕੰਧਾਂ ਉੱਤੇ ਸਿਰ ਰੱਖ ਕੇ ਰੋਵੇ, ਪਰ ਉਹਦੇ ਪੈਰਾਂ ਕੋਲੋਂ ਤਾਂ ਪਿੰਡ ਦਾ ਰਾਹ ਹੀ ਖੋਹ ਲਿਆ ਗਿਆ ਸੀ। ਇਸ ਵਾਰ ਦੀ ਹੜਤਾਲ ਬਹੁਤੀ ਲੰਮੀ ਨਹੀਂ ਸੀ ਹੋਈ, ਮਾਮਲਾ ਨਜਿੱਠ ਲਿਆ ਗਿਆ ਸੀ, ਹੜਤਾਲ ਮੁੱਕ ਗਈ ਸੀ, ਪਰ ਘਰਾਂ ਨੂੰ ਗਏ ਹੋਏ ਵਿਦਿਆਰਥੀ ਹਾਲੇ ਵਾਪਸ ਨਹੀਂ ਸਨ ਮੁੜੇ। ਪੜ੍ਹਾਈ ਮੁੜ ਸ਼ੁਰੂ ਹੁੰਦਿਆਂ ਕੁਝ ਦਿਨ ਹੋਰ ਲੰਘ ਜਾਣੇ ਸਨ। ਉਹ ਉਕਤਾਇਆ ਹੋਇਆ ਸੀ, ਕੰਟੀਨ ਵੱਲ ਸੁਹੇਲ ਦਾ ਇਹ ਤੀਜਾ ਫੇਰਾ ਸੀ। ਚਾਹ ਦੀਆਂ ਘੁੱਟਾਂ ਭਰਦਿਆਂ ਉਹ ਅਖਬਾਰ ਦੀਆਂ ਸੁਰਖੀਆਂ ਵੇਖਣ ਲੱਗ ਪਿਆ। ਉਹਨੂੰ ਆਪਣੇ ਪਿੱਛੇ ਆ ਕੇ ਖਲੋ ਗਏ ਪ੍ਰੋਫੈਸਰ ਸਤੀਸ਼ ਕੁਮਾਰ ਦਾ ਪਤਾ ਹੀ ਨਾ ਲੱਗਾ। ਉਹਨੇ ਸੁਹੇਲ ਦੇ ਮੋਢੇ ਉੱਤੇ ਹੱਥ ਰੱਖ ਦਿੱਤਾ ਤੇ ਹੱਸਿਆ, ਇਸ ਪੁਰਾਣੀ ਅਖਬਾਰ ਵਿੱਚੋਂ ਕੀ ਲੱਭ ਰਿਹਾ? ਉਹ ਝੇਂਪ ਗਿਆ, ਬਸ ਸਰ ਐਵੇਂ ਹੀ, ਜੇ ਤੇਰੇ ਕੋਲ ਕੁਝ ਵਿਹਲਾ ਵੇਲਾ ਹੋਵੇ ਤਾਂ ਤੂੰ ਮੇਰੀ ਮਦਦ ਕਰ ਸਕਦਾ। ਸਰ ਹੁਕਮ ਕਰੋ, ਚੱਲ ਮੇਰੇ ਕਮਰੇ 'ਚ ਚੱਲਦੇ ਹਾਂ। ਹੜਤਾਲ ਮੁੱਕਣ ਪਿੱਛੋਂ ਆਡੀਓਗ੍ਰਾਫੀ ਵਿਭਾਗ ਦਾ ਮੁਖੀ ਪ੍ਰੋਫੈਸਰ ਸਤੀਸ਼ ਕੁਮਾਰ ਬਹੁਤ ਰੁੱਝ ਗਿਆ ਸੀ। ਫਿਲਮ ਇੰਸਟੀਚਿਊਟ ਦੇ ਕੋਰਸਾਂ ਦਾ ਨਵਾਂ ਸਿਲੇਬਸ ਲਿਖਣ ਦੀ ਜ਼ਿੰਮੇਵਾਰੀ ਉਹਦੇ ਸਿਰਾਂ ਪਈ ਸੀ। ਉਹਨੇ ਸੁਹੇਲ ਨੂੰ ਆਪਣੇ ਸਾਹਮਣੇ ਕੁਰਸੀ 'ਤੇ ਬਿਠਾ ਲਿਆ। ਉਹ ਸਿਰ ਸੁੱਟ ਕੇ ਪੁਰਾਣੇ ਸਿਲੇਬਸ ਦੇ ਵਰਕਿਆਂ ਉੱਤੇ ਲੀਕਾਂ ਮਾਰ ਫੇਰਨ ਲੱਗ ਪਿਆ। ਜਦੋਂ ਉਹਨੇ ਬਹੁਤ ਲੀਕਾਂ ਮਾਰ ਲਈਆਂ ਤਾਂ ਸਿਰ ਚੁੱਕ ਕੇ ਬੋਲਿਆ, ਸੁਹੇਲ ਆਪਾਂ ਹੁਣ ਰਲ ਕੇ ਨਵਾਂ ਸਿਲੇਬਸ ਲਿਖਾਂਗੇ। ਨਵਾਂ ਸਿਲੇਬਸ ਲਿਖਣ ਵੇਲੇ ਵੀ ਪ੍ਰੋਫੈਸਰ ਸਤੀਸ਼ ਕੁਮਾਰ ਨੇ ਨਵੀਂ ਹੜਤਾਲ ਦੀ ਸੰਭਾਵਨਾ ਉੱਤੇ ਲੀਕ ਨਹੀਂ ਸੀ ਫੇਰੀ। ਅੰਗ 12। ਸੁਪਨਿਆਂ ਦਾ ਦੌਰ ਮੁੱਕਣ ਪਿੱਛੋਂ ਮੱਖਣ ਸਿੰਘ ਮੁੜ ਕਦੀ ਫਿਲਮ ਇੰਸਟੀਚਿਊਟ ਨਹੀਂ ਸੀ ਆਇਆ। ਉਹਦੇ ਟਰੱਕ ਪੁਣੇ ਦਾ ਮਾਲ ਵੀ ਢੋਂਦੇ ਸਨ। ਉਹ ਆਪਣੇ ਟਰੱਕ ਵਿੱਚ ਬੈਠ ਕੇ ਕਦੀ ਵੀ ਪੁਣੇ ਆ ਸਕਦਾ ਸੀ, ਪਰ ਉਹ ਆਪਣੇ ਅਤੀਤ ਨਾਲ ਅੱਖਾਂ ਮਿਲਾਉਣ ਤੋਂ ਗੁਰੇਜ਼ ਕਰਦਾ ਸੀ। ਬੀਤਿਆ ਉਹਨੂੰ ਹਾਰੇ ਹੋਏ ਹੋਣ ਦਾ ਅਹਿਸਾਸ ਦਿੰਦਾ ਸੀ, ਪਰ ਹੁਣ ਉਹਨੂੰ ਇੱਕ ਭਿਆਨਕ ਖਬਰ ਦਾ ਬੋਝ ਚੁੱਕ ਕੇ ਪੁਣੇ ਆਉਣਾ ਹੀ ਪੈਣਾ ਸੀ। ਟਰੱਕ ਉਹਨੂੰ ਫਿਲਮ ਇੰਸਟੀਚਿਊਟ ਦੇ ਬੂਹੇ ਅੱਗੇ ਉਤਾਰ ਕੇ ਚਲਾ ਗਿਆ। ਡਰਾਈਵਰ ਨੇ ਲੱਦਿਆ ਹੋਇਆ ਸਮਾਨ ਉਤਾਰ ਕੇ ਵਾਪਸੀ ਲਈ ਮਾਲ ਚੁੱਕਣਾ ਸੀ। ਵਾਪਸੀ ਦਾ ਸਫ਼ਰ ਉਹਨੇ ਭਲਕੇ ਸ਼ੁਰੂ ਕਰਨਾ ਸੀ, ਉਹ ਇੱਕ ਰਾਤ ਸੁਹੇਲ ਕੋਲ ਗੁਜ਼ਾਰ ਸਕਦਾ ਸੀ। ਦੁਪਹਿਰ ਦਾ ਵੇਲਾ ਸੀ, ਇੰਸਟੀਚਿਊਟ 'ਚ ਪੁਰਾਣੇ ਦਿਨਾਂ ਵਾਲੀ ਰੌਣਕ ਨਹੀਂ ਸੀ, ਬੋਧ ਬਿਰਖ ਹੇਠਲਾ ਥੜਾ ਸੁੰਨਾ ਸੀ। ਫਿਲਮ ਇੰਸਟੀਚਿਊਟ ਜ਼ਰਾ ਵੀ ਨਹੀਂ ਸੀ ਬਦਲਿਆ, ਸਾਰਾ ਕੁਝ ਪਹਿਲਾਂ ਵਾਂਗ ਹੀ ਦਿਸ ਰਿਹਾ ਸੀ। ਉਹੀ ਬੋਧ ਬਿਰਖ, ਉਹੀ ਪ੍ਰਭਾਤ ਸਟੂਡੀਓ, ਉਹੀ ਮੇਨ ਥੀਏਟਰ। ਉਦੋਂ ਬੋਧ ਬਿਰਖ ਦੀ ਹਵਾ ਵਿੱਚ ਉਹਨਾਂ ਦੇ ਸੁਪਨੇ ਹੁੰਦੇ ਸਨ, ਹੁਣ ਉੱਥੇ ਗੁਆਚੇ ਹੋਏ ਨਾਵਾਂ ਦੇ ਧੱਬੇ ਸਨ। ਉਹ ਜਿਨ੍ਹਾਂ ਦੇ ਹਨੇਰੇ ਦੀਆਂ ਛੱਲਾਂ 'ਚ ਹੱਥ ਪੈਰ ਮਾਰੇ ਸਨ ਤੇ ਫਿਰ ਡੁੱਬ ਗਏ ਸਨ, ਰੁੱਖ ਦੀ ਹਵਾ ਉਹਨਾਂ ਅਣਗਿਣਤ ਕਬਰਾਂ ਦਾ ਸੁਰਾਗ ਦੇ ਰਹੀ ਸੀ। ਅੱਜ ਮੱਖਣ ਸਿੰਘ ਸੁਹੇਲ ਲਈ ਵੀ ਕਬਰਾਂ ਦਾ ਸੁਰਾਗ ਲੈ ਕੇ ਆਇਆ ਸੀ। ਵਾਪਰਿਆ ਹੋਇਆ ਕੁਝ ਵੀ ਨਵਾਂ ਨਹੀਂ ਸੀ, ਅੱਤਵਾਦ ਦੀ ਅੱਗ 'ਚ ਸੜ ਰਹੇ ਅਣਗਿਣਤ ਘਰਾਂ ਦੀ ਇਹੋ ਬਾਤ ਸੀ। ਬਾਤ ਨੂੰ ਲੱਗੇ ਹੋਏ ਮੋਤੀ ਝੜ ਜਾਂਦੇ ਸਨ ਤੇ ਬਾਤ ਮੁੱਕ ਜਾਂਦੀ ਸੀ। ਖਾੜਕੂ ਪਹਿਲਾਂ ਵੀ ਰਾਤ ਬਰਾਤੇ ਹਰਦਿਆਲ ਸਿੰਘ ਹੋਰਾਂ ਦੇ ਫਾਰਮ ਹਾਊਸ 'ਚ ਪਹੁੰਚ ਜਾਂਦੇ ਸਨ। AK-47 ਦੀ ਨੋ ਕੁੱਤੇ ਉਹ ਆਪਣੀ ਟਹਿਲ ਸੇਵਾ ਕਰਵਾਉਂਦੇ ਸਨ, ਆਰਾਮ ਕਰਦੇ ਸਨ ਤੇ ਫਿਰ ਮੂੰਹ ਮੁਨੇਰੇ ਤੁਰ ਜਾਂਦੇ ਸਨ। ਘਰ ਦੇ ਜੀ ਨਾ ਖਾੜਕੂਆਂ ਨੂੰ ਵਰਜਣ ਜੋਗੇ ਸਨ ਤੇ ਨਾ ਪੁਲਿਸ ਨੂੰ ਦੱਸਣ ਜੋਗੇ, ਉਹਨਾਂ ਨੂੰ ਦੋਹੀ ਪਾਸੇ ਮੌਤ ਵਿਖਾਈ ਦਿੰਦੀ ਸੀ। ਹੁਣ ਉਹ ਸਾਹ ਤਾਂ ਲੈ ਹੀ ਰਹੇ ਸਨ। ਪੁਲਿਸ ਨੂੰ ਪਤਾ ਨਹੀਂ ਕਿੱਥੋਂ ਖਾੜਕੂਆਂ ਦੀ ਉਸ ਠਾਰ ਦੀ ਭਿਣਕ ਪੈ ਗਈ ਤੇ ਫਿਰ ਪੱਕੀ ਸੂਹ ਵੀ ਮਿਲ ਗਈ। ਉਸ ਰਾਤ ਜਦੋਂ ਪੁਲਿਸ ਨੇ ਹਰਦਿਆਲ ਸਿੰਘ ਦੇ ਫਾਰਮ ਹਾਊਸ ਦਾ ਘੇਰਾ ਘੱਤ ਲਿਆ, ਉਸ ਵੇਲੇ ਖਾੜਕੂ ਭੋਜਨ ਤੋਂ ਪਿੱਛੋਂ ਗੂੜੀ ਨੀਂਦ 'ਚ ਲੈ ਗਏ ਸਨ। ਉਹਨਾਂ ਦਾ ਇੱਕ ਸਾਥੀ ਪਹਿਰੇ ਉੱਤੇ ਸੀ। ਉਸ ਰਾਤ ਹਨੇਰਾ ਖਾੜਕੂਆਂ ਦੀ ਪਨਾਹ ਸੀ। ਉਸ ਰਾਤ ਦੇ ਮੁਕਾਬਲੇ ਵਿੱਚ 2 ਖਾੜਕੂ ਮਾਰੇ ਗਏ ਤੇ 2 ਨਸਣ 'ਚ ਸਫਲ ਹੋ ਗਏ। ਨਸਣ ਵਾਲਿਆਂ ਵਿੱਚ ਉਸ ਟੋਲੇ ਦਾ ਮੁਖੀ ਵੀ ਸੀ ਤੇ ਮਰਨ ਵਾਲਿਆਂ 'ਚ ਮੁਖੀ ਦਾ ਨਿੱਕਾ ਭਰਾ। ਜੰਗਲ ਦੇ ਰਾਜ ਵੇਲੇ ਸੰਭਾਵਨਾ ਇਹ ਸੀ ਕਿ ਹਰਦਿਆਲ ਸਿੰਘ ਦੇ ਘਰ ਦੇ ਜੀ ਤੇ ਹੋਰ ਕਰੀਬੀ ਰਿਸ਼ਤੇਦਾਰ ਵੀ ਦੇਸ਼ ਧਰੋਹੀ ਹੋਣ ਦਾ ਇਲਜ਼ਾਮ ਮੱਥੇ ਧਰ ਕੇ ਜੇਲ੍ਹ ਦੀਆਂ ਹਨੇਰੀਆਂ ਗੁੰਮ ਕੋਠੜੀਆਂ 'ਚ ਹਮੇਸ਼ਾ ਲਈ ਦਫ਼ਨ ਹੋ ਜਾਂਦੇ।
ਪਰ ਪੂਰਾ ਪਿੰਡ ਹੀ ਉਹਨਾਂ ਦੀ ਮਦਦ ਲਈ ਵੇਲੇ ਨਾਲ ਬੜ ਪਿਆ। ਮੁੱਲਾਪੁਰ ਖੇੜਾ ਦੇ ਮੋਤਬਰ ਉਹਨਾਂ ਦੇ ਜਾਮਨ ਬਣੇ। ਪੁਲਿਸ ਦੇ ਦਰਬਾਰ ਵੱਡੀ ਰਕਮ ਦਾ ਚੜਾਵਾ ਚਾੜਿਆ ਗਿਆ ਤੇ ਹਰਦਿਆਲ ਸਿੰਘ ਕਿਆਂ ਦੀ ਮੁਕਤੀ ਹੋ ਗਈ। ਖਾੜਕੂਆਂ ਦੇ ਦਰਬਾਰ 'ਚ ਹਰਦਿਆਲ ਸਿੰਘ ਮੁਖਬਰ ਹੀ ਰਿਹਾ। ਉਹਦਾ ਖਾਮਿਆਜ਼ਾ ਤਾਂ ਭੁਗਤਣਾ ਹੀ ਪੈਣਾ ਸੀ। ਉਹ ਇੱਕ ਰਾਤ ਪ੍ਰਾਹੁਣੇ ਬਣ ਕੇ ਆਏ ਤੇ ਆਉਣ ਸਾਰੀ ਵਿਹੜੇ ਵਿੱਚ ਲਾਸ਼ਾਂ ਵਿਛਾ ਦਿੱਤੀਆਂ। ਫਿਰ ਉਹ ਲਾਸ਼ਾਂ ਧੋ ਕੇ ਕਮਰੇ 'ਚ ਲੈ ਗਏ। ਉਹਨਾਂ ਲਾਸ਼ਾਂ ਉੱਤੇ ਮਿੱਟੀ ਦਾ ਤੇਲ ਛਿੜਕਿਆ, ਕੁਝ ਬਾਰੂਦ ਦੀ ਵਰਤੋਂ ਕੀਤੀ ਤੇ ਫਿਰ ਉਸ ਚਿਤਾ ਨੂੰ ਅੱਗ ਦੇ ਦਿੱਤੀ। ਅੱਗ ਕੁਝ ਇਹੋ ਜਿਹੀ ਭੜਕੀ ਕਿ ਘਰਾਂ ਦੀਆਂ ਛੱਤਾਂ ਉੱਡ ਗਈਆਂ। ਲੋਹੇ ਦੇ ਗਾਰਡਰ ਅੱਗ ਦੇ ਸੇਕ ਨਾਲ ਦੂਰੇ ਹੋ ਗਏ ਤੇ ਬਾਕੀ ਰਹਿ ਗਏ ਉਸ ਘਰ ਦੇ ਧੁਆਂਕੇ ਹੋਏ ਕੰਧਾਂ, ਕੌਲੇ ਜਾਂ ਫਿਰ ਮਲਬੇ ਦੇ ਢੇਰ। ਖਬਰ ਮਿਲਣ ਉੱਤੇ ਮੱਖਣ ਸਿੰਘ ਤਾਬੜ ਤੋੜ ਪਿੰਡ ਪਹੁੰਚਿਆ ਸੀ। ਉਸ ਮਲਬੇ ਦੇ ਢੇਰ ਵਿੱਚੋਂ ਉਹਨੇ ਆਪਣੇ ਭਰਾ ਤੇ ਭਰਜਾਈ ਦੇ ਫੁੱਲ ਚੁਣੇ ਸਨ। ਸੁਹੇਲ ਨੇ ਜਿਹੜੇ ਘਰ ਵਿੱਚ ਮਾਂ ਦੀਆਂ ਲੋਰੀਆਂ ਸੁਣੀਆਂ ਸਨ, ਉਹ ਘਰ ਹੁਣ ਉੱਥੇ ਨਹੀਂ ਸੀ। ਜਿਹੜੇ ਵਿਹੜੇ ਵਿੱਚ ਸੁਹੇਲ ਗੁੱਲੀ ਡੰਡਾ ਖੇਡਦਾ ਹੁੰਦਾ ਸੀ, ਮੱਖਣ ਸਿੰਘ ਉਹਨੂੰ ਉਸ ਵਿਹੜੇ ਦਾ ਹਾਲ ਦੱਸਣ ਤੁਰਿਆ ਸੀ। ਉਹ ਬੋਧ ਬਿਰਖ ਤੱਕ ਤਾਂ ਪਹੁੰਚ ਗਿਆ ਸੀ, ਪਰ ਉਸ ਤੋਂ ਅੱਗੇ ਉਹਦੇ ਕੋਲੋਂ ਪੈਰ ਹੀ ਨਾ ਪੁੱਟਿਆ ਗਿਆ। ਉਹ ਨਿਢਾਲ ਜਿਹਾ ਬੋਧ ਬਿਰਖ ਦੇ ਥੜੇ ਉੱਤੇ ਬੈਠ ਗਿਆ। ਅੰਗ 13। ਪ੍ਰੋਫੈਸਰ ਸਤੀਸ਼ ਕੁਮਾਰ ਨੂੰ ਚਾਹ ਦੀ ਤਲਬ ਮਹਿਸੂਸ ਹੋਈ ਤਾਂ ਉੱਠ ਕੇ ਕੈਂਟੀਨ ਵੱਲ ਤੁਰ ਪਿਆ। ਪ੍ਰਭਾਤ ਸਟੂਡੀਓ ਲਾਗੋਂ ਲੰਘਣ ਵੇਲੇ ਉਸ ਵੇਖਿਆ ਬੋਧ ਬਿਰਖ ਹੇਠ ਕੋਈ ਹਾਰਿਆ ਖੁੱਟਿਆ ਵਾਂਗ ਬੈਠਾ ਸੀ। ਦੂਰੋਂ ਉਹਨੂੰ ਉਹ ਪੁਰਾਣੇ ਬੇਲੀ ਮੱਖਣ ਸਿੰਘ ਵਰਗਾ ਜਾਪਿਆ। ਕੁਝ ਨੇੜੇ ਹੋਇਆ ਤਾਂ ਪਛਾਣ ਅੱਖਾਂ 'ਚ ਚਮਕੀ। ਉਹ ਹੁੱਬ ਕੇ ਉਹਦੇ ਵੱਲ ਔਲਿਆ, ਓਏ ਤੂੰ ਮੱਖਣ ਹੀ ਹੈ ਨਾ? ਮੱਖਣ ਸਿੰਘ ਨੇ ਸਿਰ ਉੱਪਰ ਚੁੱਕਿਆ। ਉਸ ਵੇਲੇ ਮੱਖਣ ਸਿੰਘ ਦਾ ਚਿਹਰਾ ਭਿਆਨਕ ਅੱਗ ਤੋਂ ਪਿੱਛੋਂ ਧੁਖਦੇ ਹੋਏ ਜੰਗਲ ਵਰਗਾ ਸੀ। ਕੁਝ ਧੁਆਂਖਿਆ ਧੁਆਂਖਿਆ, ਕੁਝ ਧੂੰਆਂ ਧੂੰਆਂ। ਪ੍ਰੋਫੈਸਰ ਸਤੀਸ਼ ਕੁਮਾਰ ਦਾ ਆਪਣੇ ਯਾਰ ਮੱਖਣ ਸਿੰਘ ਨੂੰ ਵਰ੍ਹਿਆਂ ਪਿੱਛੋਂ ਮਿਲਣ ਦਾ ਚਾਅ ਬੁੱਝ ਗਿਆ। ਉਹਨੂੰ ਖੁੜਕਿਆ, ਕਿਧਰੇ ਕੁਝ ਗੜਬੜ ਜ਼ਰੂਰ ਸੀ, ਗੱਲ ਕੀ ਹੈ? ਉਸ ਪੁੱਛਿਆ। ਉਹ ਨਿੱਕੇ ਬਾਲ ਵਾਂਗ ਪ੍ਰੋਫੈਸਰ ਸਤੀਸ਼ ਕੁਮਾਰ ਦੇ ਮੋਢੇ ਨਾਲ ਲੱਗ ਪਿਆ। ਮੱਖਣ ਸਿੰਘ ਤੇ ਪ੍ਰੋਫੈਸਰ ਸਤੀਸ਼ ਕੁਮਾਰ ਨੇ ਫਿਲਮ ਇੰਸਟੀਚਿਊਟ ਦੀ ਪੜ੍ਹਾਈ ਇਕੱਠਿਆਂ ਪੂਰੀ ਕੀਤੀ ਸੀ। ਦੋਹਾਂ ਦੇ ਅਧਿਐਨ ਖੇਤਰ ਵੱਖਰੇ ਸਨ, ਪਰ ਉਹ ਵਿਸ਼ੇ ਦੋਸਤੀ ਦੇ ਆੜੇ ਨਹੀਂ ਸਨ ਆਉਂਦੇ। ਸਤੀਸ਼ ਕੁਮਾਰ ਨੇ ਆਪਣਾ ਡਿਪਲੋਮਾ ਆਡੀਓਗ੍ਰਾਫੀ 'ਚ ਹਾਸਲ ਕੀਤਾ ਸੀ। ਆਪਣੇ ਹੋਰਨਾਂ ਸਾਥੀਆਂ ਵਾਂਗ ਸਤੀਸ਼ ਕੁਮਾਰ ਵੀ ਫਿਲਮਾਂ 'ਚ ਪੈਰ ਜਮਾਉਣਾ ਚਾਹੁੰਦਾ ਸੀ, ਪਰ ਛੇਤੀ ਪਰੇਸ਼ਾਨ ਹੋ ਗਿਆ। ਉਹਨੂੰ ਕੰਮ ਤਾਂ ਮਿਲਦਾ ਸੀ, ਪਰ ਕੀਤੇ ਹੋਏ ਕੰਮ ਦੇ ਪੈਸੇ ਲਈ ਲੈਣੇ ਨਹੀਂ ਸਨ ਆਉਂਦੇ। ਫਿਲਮ ਇੰਡਸਟਰੀ 'ਚ ਬਹੁਤ ਸਾਰੇ ਲੋਕ ਇਹੋ ਜਿਹੇ ਸਨ ਜਿਹੜੇ ਕੰਮ ਦੀ ਅਦਾਇਗੀ ਸਿਰਫ ਉਸੇ ਨੂੰ ਹੀ ਕਰਦੇ ਸਨ ਜਿਹੜਾ ਉਹਨਾਂ ਕੋਲੋਂ ਪੈਸੇ ਕਢਵਾ ਸਕਦਾ ਹੋਵੇ। ਲੋਕ ਉਹਦੇ ਪੈਸੇ ਮਾਰ ਜਾਂਦੇ ਸਨ। ਉਹ ਥੱਕ ਹਾਰ ਕੇ ਪੁਣੇ ਪਰਤ ਆਇਆ। ਇੱਥੇ ਉਹਨੂੰ ਆਡੀਓਗ੍ਰਾਫੀ ਵਿਭਾਗ 'ਚ ਨੌਕਰੀ ਮਿਲ ਗਈ। ਪੁਰਾਣੇ ਦਿਨਾਂ ਦਾ ਯਾਰ ਪ੍ਰੋਫੈਸਰ ਸਤੀਸ਼ ਕੁਮਾਰ ਨੂੰ ਮੁੱਦਤ ਬਾਅਦ ਮਿਲਿਆ ਸੀ। ਉਹ ਪਹਿਲਾਂ ਵਾਂਗ ਹੀ ਗੱਲਾਂ ਕਰਨਾ ਚਾਹੁੰਦਾ ਸੀ, ਪਰ ਮੱਖਣ ਸਿੰਘ ਕੋਲ ਤਾਂ ਮਸਾਣਾ ਦਾ ਬੋਝ ਸੀ ਜਿਹੜਾ ਉਹਨੇ ਸਿਰ ਉੱਤੇ ਚੁੱਕਿਆ ਹੋਇਆ ਸੀ। ਪ੍ਰੋਫੈਸਰ ਸਤੀਸ਼ ਕੁਮਾਰ ਪੂਰੀ ਘਟਨਾ ਸੁਣ ਕੇ ਬਹੁਤ ਦੇਰ ਤੱਕ ਘਬਰਾਇਆ ਰਿਹਾ। ਜਦੋਂ ਮਨ ਕੁਝ ਸਾਵਾਂ ਹੋਇਆ ਤਾਂ ਬੋਲਿਆ, ਇਹ ਖਬਰ ਸੁਹੇਲ ਨੂੰ ਦੱਸੇ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ, ਉਹਨੂੰ ਸੱਚ ਦੇ ਰੂਬਰੂ ਹੋ ਲੈਣ ਦੇ। ਚੱਲ ਉੱਠ, ਪਹਿਲਾਂ ਪਾਣੀ ਪੀ, ਚਾਹ ਪੀ, ਆਪਣੇ ਆਪ ਨੂੰ ਕੁਝ ਸੰਭਾਲ, ਫਿਰ ਕੈਂਟੀਨ ਤੋਂ ਹੀ ਸਿੱਧੇ ਸੁਹੇਲ ਵੱਲ ਚੱਲੇ ਚੱਲਾਂਗੇ। ਅੱਜ ਤੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀ ਕਿ ਸੁਹੇਲ ਤੇਰਾ ਭਤੀਜਾ ਹੈ। ਸੁਹੇਲ ਕਮਰੇ 'ਚ ਇਕੱਲਾ ਸੀ। ਜਿਹੜੀ ਹਵਾ ਮੱਖਣ ਸਿੰਘ ਨਾਲ ਲੈ ਕੇ ਤੁਰਿਆ ਸੀ, ਖਬਰ ਦੀ ਬੂ ਉਸ ਹਵਾ 'ਚ ਸੀ। ਉਹਦੇ ਕੁਝ ਵੀ ਕਹਿਣ ਤੋਂ ਪਹਿਲਾਂ ਉਹ ਬੂ ਸੁਹੇਲ ਤੱਕ ਪਹੁੰਚ ਗਈ। ਉਹਨੇ ਡੈਂਬਰਿਆਂ ਵਾਂਗ ਮੱਖਣ ਸਿੰਘ ਵੱਲ ਵੇਖਿਆ। ਮੱਖਣ ਸਿੰਘ ਨੇ ਹਾਦਸੇ ਦੇ ਵੇਰਵੇ ਛੋਹ ਲਏ ਸਨ, ਉਹਦੇ ਬੁੱਲ ਹਿੱਲ ਰਹੇ ਸਨ। ਉਹ ਲਗਾਤਾਰ ਬੋਲ ਰਿਹਾ ਸੀ, ਪਰ ਉਹਦੀ ਆਵਾਜ਼ ਸੁਹੇਲ ਤੱਕ ਨਹੀਂ ਸੀ ਪਹੁੰਚ ਰਹੀ। ਉਹ ਸੁੰਨ ਹੋਇਆ ਬੈਠਾ ਸੀ। ਮਾਂ ਪਿਓ ਦੀ ਮੌਤ ਦੀ ਖਬਰ ਸੁਣ ਕੇ ਉਹਦੀਆਂ ਅੱਖਾਂ 'ਚ ਅੱਥਰੂ ਨਹੀਂ ਸਨ ਆਏ, ਸਗੋਂ ਦੂਰ ਤੱਕ ਬੀਆਬਾਨ ਪਸਰ ਗਿਆ ਸੀ। ਮੱਖਣ ਸਿੰਘ ਦੇ ਚੁੱਪ ਹੋਣ ਪਿੱਛੋਂ ਪ੍ਰੋਫੈਸਰ ਸਤੀਸ਼ ਕੁਮਾਰ ਕੁਝ ਬੋਲਣ ਲੱਗ ਪਿਆ ਸੀ, ਪਰ ਉਹਦੀ ਆਵਾਜ਼ ਵੀ ਹਵਾ ਵਿੱਚ ਹੀ ਘੁਲ ਗਈ ਸੀ। ਉਸ ਰਾਤ ਸੁਹੇਲ ਦੇ ਕਮਰੇ ਵੀ ਹਵਾ ਵੀ ਗੁੰਮ ਸੁੰਮ ਹੀ ਰਹੀ। ਉਹਦਾ ਵਜੂਦ ਵੀ ਸੋਕੇ ਦੀ ਮਾਰ ਹੇਠ ਆ ਗਿਆ। ਤੜਕ ਸਾਰ ਤੁਰਨ ਵੇਲੇ ਮੱਖਣ ਸਿੰਘ ਨੇ ਸੁਹੇਲ ਨੂੰ ਚੇਤਾਵਨੀ ਦਿੱਤੀ, ਵੇਖ ਤੂੰ ਹਾਲੇ ਪਿੰਡ ਜਾਣ ਬਾਰੇ ਨਾ ਸੋਚੀ, ਤੇਰਾ ਉੱਥੇ ਜਾਣਾ ਖਤਰੇ ਤੋਂ ਖਾਲੀ ਨਹੀਂ। ਹੁਣ ਤੂੰ ਉੱਥੇ ਜਾਣਾ ਵੀ ਕਿਹਦੇ ਕੋਲ ਹੈ? ਤੂੰ ਪਹਿਲਾਂ ਕੁਝ ਵਿੱਥ ਪੈ ਲੈਣ ਦੇ, ਵਿੱਥ ਪੈਣ ਪਿੱਛੋਂ ਹੀ ਤੂੰ ਕੁਝ ਸਾਫ਼ ਸੋਚ ਸਕੇਂਗਾ। ਮੈਂ ਫੇਰ ਆਊਂਗਾ, ਮੈਂ ਤਾਂ ਹੁਣ ਆਉਂਦਾ ਹੀ ਰਹੂੰਗਾ। ਤੂੰ ਆਪਣੇ ਆਪ ਨੂੰ ਇਕੱਲਾ ਨਾ ਸੋਚੀ। ਚੰਗਾ ਫਿਰ, ਚੰਗਾ। ਉਹਨੇ ਸੁਹੇਲ ਦਾ ਸਿਰ ਪਲੋਸਿਆ, ਕੁਝ ਰੁਪਏ ਉਹਦੀ ਜੇਬ 'ਚ ਪਾ ਦਿੱਤੇ ਤੇ ਕਾਹਲੀ ਨਾਲ ਉੱਥੋਂ ਤੁਰ ਪਿਆ।
उस हादसे नूं वापरिया बहुत दिन बीत चुके सन, पर दिनां दी उह वित सुहेल लई नहीं सी। ਉਹ ਨਿਡਾਲ ਜਿਹਾ ਸਾਰਾ ਦਿਨ ਬਿਸਤਰੇ 'ਚ ਹੀ ਪਿਆ ਰਿਹਾ। ਅਬਦੁਲ ਰਹਿਮਾਨ ਨੂੰ ਪਤਾ ਨਹੀਂ ਕਿੱਥੋਂ ਸੂਹ ਲੱਗੀ ਸੀ, ਡਿਊਟੀ ਤੋਂ ਵਿਹਲਾ ਹੋ ਕੇ ਉਹ ਸੁਹੇਲ ਦੇ ਕਮਰੇ 'ਚ ਪਹੁੰਚ ਗਿਆ। ਉਸ ਵੇਲੇ ਸ਼ਾਮ ਦਾ ਧੁੰਦਲਕਾ ਕਮਰੇ 'ਚ ਹਨੇਰਾ ਬਣ ਕੇ ਫੈਲਿਆ ਹੋਇਆ ਸੀ। ਸੁਹੇਲ ਕੰਧਾਂ ਵੱਲ ਵੇਖ ਰਿਹਾ ਸੀ। ਅਬਦੁਲ ਰਹਿਮਾਨ ਨੇ ਕਮਰੇ 'ਚ ਵੜਨ ਸਾਰੇ ਬੂਹਾ ਬੰਦ ਕਰ ਦਿੱਤਾ ਤੇ ਚਿਟਕਣੀ ਲਾ ਦਿੱਤੀ। ਹੱਥ 'ਚ ਫੜਿਆ ਟਿਫਨ ਉਹਨੇ ਮੇਜ਼ ਉੱਤੇ ਰੱਖ ਦਿੱਤਾ। ਕੁਰਸੀ ਉੱਤੇ ਬੈਠ ਕੇ ਉਸ ਸਿਗਰਟ ਦਾ ਲੰਬਾ ਸੂਟਾ ਖਿੱਚਿਆ ਤੇ ਚੁਟਕੀ ਮਾਰ ਕੇ ਗੁੱਲ ਝਾੜ ਦਿੱਤਾ। ਉਹ ਇੱਕ ਛਿਣ ਸੁਹੇਲ ਨੂੰ ਘੂਰਦਾ ਰਿਹਾ, ਮੱਥੇ ਉੱਤੇ ਹੱਥ ਰੱਖ ਕੇ ਉਹਦਾ ਤਾਪ ਵੇਖਿਆ ਤੇ ਪੁੱਛਿਆ, ਅੱਜ ਤੂੰ ਕਲਾਸਾਂ ਵੀ ਨਹੀਂ ਲਾਈਆਂ, ਨਾ ਤੂੰ ਸਵੇਰੇ ਬ੍ਰੈਕਫਾਸਟ ਖਾਧਾ ਹੈ ਤੇ ਨਾ ਦੁਪਹਿਰ ਦਾ ਖਾਣਾ, ਆਖਿਰ ਗੱਲ ਕੀ ਹੈ? ਕੁਛ ਵੀ ਨਹੀਂ, ਅਰਕਾਂ ਦੇ ਭਾਰ ਉੱਠ ਕੇ ਸੁਹੇਲ ਨੇ ਕੰਧ ਦੀ ਢੋਅ ਲਾ ਲਈ। ਹੂੰ, ਅਬਦੁਲ ਰਹਿਮਾਨ ਨੇ ਇੱਕ ਪਲ ਕੁਝ ਸੋਚਿਆ ਤੇ ਫਿਰ ਜੇਬ 'ਚੋਂ ਪਊਆ ਕੱਢਿਆ ਤੇ ਦੋ ਗਲਾਸਾਂ 'ਚ ਸ਼ਰਾਬ ਉਂਡੇਲ ਦਿੱਤੀ। ਖਾਲੀ ਪਊਆ ਉਸ ਕੂੜੇਦਾਨ 'ਚ ਸੁੱਟ ਦਿੱਤਾ। ਗਲਾਸਾਂ 'ਚ ਪਾਣੀ ਪਾ ਕੇ ਉਸ ਇੱਕ ਗਲਾਸ ਸੁਹੇਲ ਵੱਲ ਕਰ ਦਿੱਤਾ। ਲੈ ਪੀ, ਮੈਂ ਤਾਂ ਸ਼ਰਾਬ ਅੱਜ ਤੱਕ ਕਦੇ ਨਹੀਂ ਪੀਤੀ, ਮੈਨੂੰ ਪਤਾ, ਪਰ ਅੱਜ ਪੀਣੀ ਪਊ। ਅਬਦੁਲ ਰਹਿਮਾਨ ਦੇ ਬੋਲਾਂ 'ਚ ਹੁਕਮ ਵਰਗਾ ਲਹਿਜਾ ਸੀ। ਸੁਹੇਲ ਨੇ ਆਗਿਆਕਾਰੀ ਬੱਚੇ ਵਾਂਗ ਅਬਦੁਲ ਰਹਿਮਾਨ ਦੇ ਹੱਥੋਂ ਗਲਾਸ ਫੜ ਲਿਆ ਤੇ ਸ਼ਰਾਬ ਦਾ ਇੱਕ ਲੰਮਾ ਘੁੱਟ ਭਰਿਆ। ਤੂੰ ਇਸ 'ਚ ਪਾਣੀ ਹੋਰ ਪਾ ਲੈ, ਤੇਰੇ ਲਈ ਇਹ ਕੌੜੀ ਹੋਊ। ਸੁਹੇਲ ਨੇ ਪਾਣੀ ਪਾ ਕੇ ਗਲਾਸ ਉੱਤੋਂ ਤੱਕ ਭਰ ਲਿਆ। ਅਬਦੁਲ ਰਹਿਮਾਨ ਨੇ ਟਿਫਨ ਖੋਲ੍ਹ ਕੇ ਡੱਬੇ ਉਹਦੇ ਵੱਲ ਸਰਕਾ ਦਿੱਤੇ। ਨਾਲ ਨਾਲ ਬੁਰਕੀ ਤੋੜ ਕੇ ਵੀ ਖਾਂਦਾ ਰਹੋ, ਖਾਲੀ ਪੇਟ ਸ਼ਰਾਬ ਖਰਾਬ ਕਰੋ। ਸੁਹੇਲ ਨੇ ਅਬਦੁਲ ਰਹਿਮਾਨ ਦਾ ਇਹ ਹੁਕਮ ਵੀ ਮੰਨ ਲਿਆ। ਕੁਝ ਚਿਰ ਦੋਵੇਂ ਚੁੱਪ ਬੈਠੇ ਰਹੇ। ਸੁਹੇਲ ਉਂਗਲ ਨੁਗਲ ਕਰਕੇ ਰੋਟੀ ਖਾਂਦਾ ਰਿਹਾ ਤੇ ਕਦੀ ਕਦਾਈ ਸ਼ਰਾਬ ਦਾ ਘੁੱਟ ਭਰਦਾ ਰਿਹਾ। ਅਬਦੁਲ ਰਹਿਮਾਨ ਨੇ ਨਵੀਂ ਸਿਗਰਟ ਸੁਲਗਾਈ, ਇੱਕ ਲੰਬਾ ਸੂਟਾ ਲਾਇਆ ਤੇ ਬੋਲਿਆ, ਹੁਣ ਦੱਸ, ਘਰ ਦਾ ਸੁੱਖ ਸਾਂਦ ਹੈ ਨਾ? ਸੁਹੇਲ ਬੇਚੈਨੀ ਜਿਹੀ 'ਚ ਹਿੱਲਿਆ। ਘਰ ਸੁੱਖ ਸਾਂਦ ਹੈ ਨਾ? ਅਬਦੁਲ ਰਹਿਮਾਨ ਨੇ ਸਵਾਲ ਦੁਹਰਾਇਆ। ਘਰ? ਸੁਹੇਲ ਦਾ ਹੱਥ ਕੰਬਿਆ, ਸ਼ਰਾਬ ਛਲ ਕੇ ਉਹਦੇ ਉੱਤੇ ਡਿੱਗ ਪਈ। ਉਹਨੇ ਗਲਾਸ ਮੇਜ਼ ਉੱਤੇ ਰੱਖ ਦਿੱਤਾ ਤੇ ਡੱਡੋ ਲਿੱਕਾ ਹੋਇਆ ਬੋਲਿਆ, ਚਾਚਾ ਘਰ ਤਾਂ ਹੁਣ ਕਿਤੇ ਵੀ ਨਹੀਂ। ਫਿਰ ਪਤਾ ਨਹੀਂ ਕੀ ਹੋਇਆ, ਅਚਨਚੇਤੀ ਕੋਈ ਕੜ ਟੁੱਟਾ ਤੇ ਸੁਹੇਲ ਦੀਆਂ ਅੱਖਾਂ ਦੇ ਬੀਆਬਾਨਾਂ 'ਚ ਸੈਲਾਬ ਫੈਲ ਗਿਆ। ਅੰਗ 14। ਫਿਲਮ ਇੰਸਟੀਚਿਊਟ ਦੇ ਮਿਰਗ ਜਾਲ ਵਰਗੇ ਦਿਨ ਹੌਲੀ ਹੌਲੀ ਬੀਤ ਰਹੇ ਸਨ। ਜ਼ਿੰਦਗੀ ਆਪਣੀ ਤੋਰੇ ਤੁਰ ਰਹੀ ਸੀ। ਮੰਦਿਰਾ ਹਸਪਤਾਲ ਵਿੱਚੋਂ ਰਾਜ਼ੀ ਹੋ ਕੇ ਆ ਗਈ ਸੀ। ਉਹ ਕੁਝ ਦਿਨ ਠੀਕ ਵੀ ਰਹੀ ਸੀ, ਪਰ ਮੁੜ ਨਸ਼ਿਆਂ 'ਚ ਉਲਝ ਗਈ ਸੀ। ਇੱਕ ਦਿਨ ਉਹਦੇ ਮਾਂ ਪਿਓ ਆਏ ਤੇ ਪੜ੍ਹਾਈ ਛੁਡਵਾ ਕੇ ਉਹਨੂੰ ਕਲਕੱਤੇ ਲੈ ਗਏ। ਇਹ ਉਹਦੇ ਸੁਪਨਿਆਂ ਦਾ ਆਖਰੀ ਬੂਹਾ ਸੀ ਜਿਹਦੇ ਅੱਗੇ ਉੱਚੀ ਕੰਧ ਸੀ। ਅਬਦੁਲ ਰਹਿਮਾਨ ਪਹਿਲਾਂ ਸ਼ਰਾਬ ਪੀਂਦਾ ਹੁੰਦਾ ਸੀ, ਹੁਣ ਸ਼ਰਾਬ ਉਹਨੂੰ ਪੀਣ ਲੱਗ ਪਈ ਸੀ। ਬੋਧ ਬਿਰਖ ਹੇਠ ਥੜੇ ਉੱਤੇ ਬੈਠ ਕੇ ਹਾਲੇ ਵੀ ਵਿਦਿਆਰਥੀ ਕੈਂਟੀਨ ਦੀ ਧੁਆਂਕੀ ਹੋਈ ਚਾਹ ਪੀਂਦੇ ਸਨ, ਸਿਗਰਟਾਂ ਫੂਕਦੇ ਸਨ, ਧੂੰਏ ਦੇ ਛੱਲਿਆਂ ਨਾਲ ਖੇਡਦੇ ਸਨ ਤੇ ਸੈਲੂਲਾਈਟ ਦੇ ਸੁਪਨੇ ਵੇਖਦੇ ਸਨ। ਅਮਰਪਾਲ ਸ਼ੇਰਗਿੱਲ ਨੇ ਫਿਲਮ ਇੰਸਟੀਚਿਊਟ ਨੂੰ ਅਲਵਿਦਾ ਕਹਿ ਦਿੱਤੀ ਸੀ। ਪਿਛਲੀ ਹੜਤਾਲ ਵੇਲੇ ਉਹ ਆਪਣੇ ਭਵਿੱਖ ਦਾ ਖੁਰਾ ਖੋਜ ਲੱਭਣ ਮੁੰਬਈ ਗਿਆ ਸੀ। ਉਹ ਮੁੜ ਵਾਪਸ ਨਹੀਂ ਸੀ ਆਇਆ। ਮੁੰਬਈ ਨੇ ਉਹਨੂੰ ਹੌਲੀ ਜਿਹੀ ਕੰਨ 'ਚ ਕਿਹਾ ਸੀ ਕਿ ਅਗਲੇ ਭਲਕ ਉਹਦੇ ਲਈ ਕੁਝ ਹੋਣ ਵਾਲਾ ਹੈ। ਉਸ ਭਲਕ ਦੀ ਉਡੀਕ 'ਚ ਉੱਥੇ ਹੀ ਬੈਠਾ ਹੋਇਆ ਸੀ। ਉਹਦਾ ਸਮਾਨ ਵੀ ਕਈ ਮਹੀਨੇ ਸੁਹੇਲ ਦੇ ਕਮਰੇ 'ਚ ਹੀ ਪਿਆ ਰਿਹਾ ਸੀ। ਸੁਹੇਲ ਨੇ ਪਿੱਛੇ ਜਿਹੇ ਉਸ ਦਾ ਸਮਾਨ ਕਿਸੇ ਰਾਹੀਂ ਮੁੰਬਈ ਭੇਜਿਆ ਸੀ। ਆਖਰੀ ਸਾਲ ਦੇ ਵਿਦਿਆਰਥੀ ਡਿਪਲੋਮਾ ਫਿਲਮ ਬਣਾਉਣ ਵਿੱਚ ਰੁੱਝ ਗਏ ਸਨ। ਨਿੱਕੇ ਵੱਡੇ ਅਭਿਆਸਾਂ ਤੋਂ ਪਿੱਛੋਂ ਉਹਨਾਂ ਦਾ ਆਖਰੀ ਅਭਿਆਸ ਸੀ। ਡਿਪਲੋਮਾ ਫਿਲਮਾਂ ਦੇ ਨਿਰਮਾਣ ਨੂੰ ਲੈ ਕੇ ਵਿਦਿਆਰਥੀਆਂ ਵਿੱਚ ਉਤਸ਼ਾਹ ਸੀ। ਉਹ ਫਿਲਮਾਂ ਦਾ ਯੱਗ ਸੀ। ਇਸ ਯੱਗ 'ਚ ਹਿੱਸਾ ਪਾਉਣ ਲਈ ਹਰ ਕੋਈ ਬੇਚੈਨ ਸੀ। ਐਕਟਿੰਗ ਦਾ ਕੋਰਸ ਬੰਦ ਹੋ ਜਾਣ ਕਾਰਨ ਵਿਦਿਆਰਥੀ ਥੀਏਟਰ ਦੇ ਅਦਾਕਾਰਾਂ ਉੱਤੇ ਨਿਰਭਰ ਕਰਨ ਲੱਗ ਪਏ ਸਨ। ਇਸ ਵਾਰ ਅਦਾਕਾਰਾਂ ਦੀ ਮਸਰੂਫੀਅਤ ਕੁਝ ਇਸ ਕਦਰ ਹੋਈ ਸੀ ਕਿ ਕਈ ਵਿਦਿਆਰਥੀਆਂ ਨੂੰ ਕਲਾਕਾਰ ਮਿਲਣੇ ਮੁਹਾਲ ਹੋ ਗਏ ਸਨ। ਇੱਕ ਦਿਨ ਫਾਈਨਲ ਵਰੇ ਦਾ ਇੱਕ ਵਿਦਿਆਰਥੀ ਸੁਹੇਲ ਕੋਲ ਆਇਆ ਤੇ ਉਹਨੂੰ ਆਪਣੇ ਡਿਪਲੋਮਾ ਫਿਲਮ 'ਚ ਕੰਮ ਕਰਨ ਲਈ ਆਖਿਆ। ਸੁਹੇਲ ਦੇ ਮਨ ਵਿੱਚ ਐਕਟਰ ਬਣਨ ਦੀ ਲੁਕੀ ਹੋਈ ਰੀਤ ਜਾਗ ਪਈ। ਉਹਨੇ ਆਪਣੇ ਸੀਨੀਅਰ ਨੂੰ ਹੁੰਗਾਰਾ ਭਰ ਦਿੱਤਾ। ਹਾਲੇ ਉਸ ਫਿਲਮ ਦੀ ਸ਼ੂਟਿੰਗ ਮੁੱਕੀ ਵੀ ਨਹੀਂ ਸੀ ਕਿ ਦੋ ਹੋਰ ਵਿਦਿਆਰਥੀਆਂ ਨੇ ਸੁਹੇਲ ਨੂੰ ਆਪਣੀ ਫਿਲਮ 'ਚ ਕੰਮ ਕਰਨ ਲਈ ਮਨਾ ਲਿਆ। ਸੁਹੇਲ ਦੇ ਕੰਮ ਨੂੰ ਸਾਰਿਆਂ ਨੇ ਸਲਾਹਿਆ। ਕੁਝ ਦੋਸਤਾਂ ਸੁਹੇਲ ਨੂੰ ਹੀਰੋ ਕਹਿ ਕੇ ਬੁਲਾਉਣ ਲੱਗ ਪਏ। ਡਿਪਲੋਮਾ ਫਿਲਮਾਂ ਦੀ ਸ਼ੂਟਿੰਗ ਵੇਲੇ ਸੁਹੇਲ ਨੂੰ ਵਿਲੱਖਣ ਤਜਰਬਾ ਹੋਇਆ।
ਭਾਵੇਂ ਤਿੰਨਾਂ ਡਿਪਲੋਮਾ ਫਿਲਮਾਂ ਵਿੱਚ ਉਹਨੇ ਐਕਟਰ ਵਜੋਂ ਹੀ ਕੰਮ ਕੀਤਾ ਸੀ, ਪਰ ਉਹਨੇ ਨਿਰਮਾਣ ਦੇ ਸਾਰੇ ਪੱਖ ਨੇੜਿਓਂ ਵੇਖੇ ਸਨ। ਉਹਨੂੰ ਜਾਪਿਆ ਜੇ ਸਮੁੰਦਰ ਦੀ ਕੁਝ ਥਾਂ ਪਾਉਣੀ ਹੈ ਤਾਂ ਉਹਨੂੰ ਕੋਰਸ ਪੂਰਾ ਕਰਕੇ ਮੁੰਬਈ ਜਾਣ ਬਾਰੇ ਸੋਚਣਾ ਚਾਹੀਦਾ ਸੀ। ਸੁਹੇਲ ਦੀ ਖੈਰ ਸੁੱਖ ਜਾਣਨ ਲਈ ਮੱਖਣ ਸਿੰਘ ਗਾਹੇ ਬਗਾਏ ਪੁਣੇ ਪਹੁੰਚ ਜਾਂਦਾ ਸੀ। ਪੰਜਾਬ 'ਚ ਤੱਤੀਆਂ ਹਵਾਵਾਂ ਵਗ ਰਹੀਆਂ ਸਨ। ਮੱਖਣ ਸਿੰਘ ਦੀਆਂ ਦੱਸੀਆਂ ਖਬਰਾਂ ਸੁਹੇਲ ਨੂੰ ਬੇਆਰਾਮ ਕਰਦੀਆਂ ਸਨ। ਸੁਹੇਲ ਨੂੰ ਸੋਧਣ ਦੇ ਹਵਾੜੇ ਪਹਿਲਾਂ ਤੋਂ ਹੀ ਹਵਾ 'ਚ ਸਨ। ਇਸ ਵਾਰ ਦਹਿਸ਼ਤਗਰਦਾਂ ਨੇ ਪਿੰਡ ਦੀ ਸੱਥ ਵਿੱਚ ਖਲੋ ਕੇ ਸੁਹੇਲ ਦਾ ਫਸਤਾ ਵੱਢਣ ਦੀ ਗੱਲ ਆਖੀ ਸੀ। ਦਹਿਸ਼ਤਗਰਦਾਂ ਦੇ ਡਰੋਂ ਸੁਹੇਲ ਦੇ ਖੇਤਾਂ ਦੀ ਖੜੀ ਫਸਲ ਦੀ ਕਟਾਈ ਲਈ ਪਿੰਡ ਦਾ ਕੋਈ ਬੰਦਾ ਤਿਆਰ ਨਹੀਂ ਸੀ ਹੋਇਆ। ਇੱਕ ਦਿਨ ਸੁਹੇਲ ਨੂੰ ਦਹਿਸ਼ਤਗਰਦਾਂ ਦੀ ਉਸੇ ਜਥੇਬੰਦੀ ਦੇ ਪੈਡ ਉੱਤੇ ਹੱਥ ਨਾਲ ਲਿਖੀ ਚਿੱਠੀ ਮਿਲੀ। ਹਰਦਿਆਲ ਸਿੰਘ ਦੀ ਗੱਦਾਰੀ ਦੀ ਸਜ਼ਾ ਮੁੱਕੀ ਨਹੀਂ। ਸੁਹੇਲ ਆਪਣੀ ਜਾਨ ਦੀ ਖੈਰ ਮਨਾਵੇ, ਉਹ ਕਿਸੇ ਵੇਲੇ ਵੀ ਪੂਨੇ ਪਹੁੰਚ ਜਾਣਗੇ। ਦਹਿਸ਼ਤਗਰਦਾਂ ਨੇ ਸੁਹੇਲ ਨੂੰ ਪੂਨੇ 'ਚ ਬੈਠੇ ਨੂੰ ਲੱਭ ਲਿਆ ਸੀ। ਪਿਛਲੇ ਦਿਨੀ ਪੂਨੇ ਵਿੱਚ ਹੀ ਫੌਜ ਦੇ ਜਨਰਲ ਵੈਦਿਆ ਦੀ ਹੱਤਿਆ ਹੋਈ ਸੀ। ਜੇ ਸੁਰੱਖਿਆ ਗਾਰਡ ਦੇ ਹੁੰਦਿਆਂ ਜਨਰਲ ਵੈਦਿਆ ਨੂੰ ਮਾਰ ਸਕਦੇ ਹਨ ਤਾਂ ਸੁਹੇਲ ਦੀ ਔਕਾਤ ਹੀ ਕੀ ਸੀ? ਖਾੜਕੂਆਂ ਦੀ ਚਿੱਠੀ ਨੇ ਸੁਹੇਲ ਦਾ ਮੁੰਬਈ ਜਾਣਾ ਲਗਭਗ ਤੈਅ ਕਰ ਦਿੱਤਾ। ਸੁਹੇਲ ਦੀ ਚਿੱਠੀ ਮਿਲਣ 'ਤੇ ਮੱਖਣ ਸਿੰਘ ਉਹਦੇ ਕੋਲ ਤਾਬੜ ਤੋੜ ਪਹੁੰਚਿਆ। ਉਹਨੇ ਸੁਹੇਲ ਦੇ ਫੈਸਲੇ ਉੱਤੇ ਮੋਹਰ ਲਾ ਦਿੱਤੀ। ਦਹਿਸ਼ਤਗਰਦਾਂ ਦੀਆਂ ਨਜ਼ਰਾਂ ਤੋਂ ਗੁਆਚਣ ਲਈ ਮੁੰਬਈ ਇੱਕ ਯੋਗ ਥਾਂ ਸੀ। ਮੁੰਬਈ ਜਾਣ ਦੇ ਫੈਸਲੇ ਨਾਲ ਕਈ ਲੋੜਾਂ ਸੁਹੇਲ ਸਾਵੇਂ ਮੂੰਹ ਅੱਡ ਕੇ ਖਲੋ ਗਈਆਂ ਸਨ। ਉਹ ਲੋੜਾਂ ਰੁਪਏ ਪੈਸੇ ਨਾਲ ਪੂਰੀਆਂ ਹੁੰਦੀਆਂ ਸਨ। ਵੇਲਾ ਪਿੰਡ ਵਾਲੀ ਜ਼ਮੀਨ ਦੀ ਫਰੋਖਤ ਦਾ ਵੀ ਨਹੀਂ ਸੀ। ਅੱਤਵਾਦੀਆਂ ਦੇ ਡਰੋਂ ਨਾ ਉਹ ਜ਼ਮੀਨ ਕਿਸੇ ਨੇ ਹਿੱਸੇ ਉੱਤੇ ਲੈਣੀ ਸੀ ਅਤੇ ਨਾ ਠੇਕੇ ਉੱਤੇ। ਮੱਖਣ ਸਿੰਘ ਮੁੰਬਈ ਦੀਆਂ ਲੋੜਾਂ ਨੂੰ ਜਾਣਦਾ ਸੀ। ਉਸ ਆਖਿਆ, ਜਿੰਨੇ ਰੁਪਈਆਂ ਦੀ ਲੋੜ ਹੋਵੇ ਤੂੰ ਮੈਥੋਂ ਲੈ ਲਈ, ਹਿਸਾਬ ਬਾਅਦ 'ਚ ਹੁੰਦਾ ਰਹੋ, ਤੂੰ ਨਿਸ਼ਚਿੰਤ ਹੋ ਕੇ ਮੁੰਬਈ ਰਹਿ। ਮੱਖਣ ਸਿੰਘ ਦੇ ਜਾਣ ਪਿੱਛੋਂ ਸੁਹੇਲ ਮੁੰਬਈ ਜਾਣ ਦੀ ਤਿਆਰੀ 'ਚ ਰੁੱਝ ਗਿਆ। ਸਭ ਤੋਂ ਪਹਿਲਾਂ ਉਹਨੇ ਕਾਗਜ਼ ਪੈਨ ਲੈ ਕੇ ਅਮਰਪਾਲ ਸ਼ੇਰਗਿੱਲ ਨੂੰ ਚਿੱਠੀ ਲਿਖਣੀ ਸ਼ੁਰੂ ਕੀਤੀ। ਭਾਊ, ਮੈਂ ਆ ਰਿਹਾ ਵਾਂ। ਆਖਿਰਕਾਰ ਸੁਹੇਲ ਦਾ ਫਿਲਮ ਇੰਸਟੀਚਿਊਟ ਤੋਂ ਜਾਣ ਦਾ ਵੇਲਾ ਆ ਗਿਆ। ਬਹੁਤ ਬਿਰਕ ਕੋਲੋਂ ਲੰਘਣ ਵੇਲੇ ਉਹਦੇ ਪੈਰ ਥੰਮ ਗਏ। ਉਸ ਰੁੱਖ ਹੇਠ ਅਣਗਿਣਤ ਯਾਦਾਂ ਸਨ, ਅਣਗਿਣਤ ਸੁਪਨੇ ਸਨ। ਇੱਥੋਂ ਤੁਰਨ ਵੇਲੇ ਯਾਦਾਂ ਨੇ ਵੀ ਉਹਦੇ ਨਾਲ ਜਾਣਾ ਸੀ ਅਤੇ ਸੁਪਨਿਆਂ ਨੇ ਵੀ। ਬਹੁਤ ਬਿਰਖ ਨੇ ਇੱਥੇ ਰਹਿਣਾ ਸੀ ਅਣਗਿਣਤ ਹੋਰਾਂ ਦੇ ਸੁਪਨਿਆਂ ਨੂੰ ਪਨਾਹ ਦੇਣ ਲਈ। ਰੁੱਖ ਹੇਠ ਬੈਠ ਕੇ ਹਿੰਦੁਸਤਾਨ ਦਾ ਮਹਾਨ ਫਿਲਮਕਾਰ ਰਿਤਵਿਕ ਕਟਕ ਕਲਾਸ ਲੈਂਦਾ ਹੁੰਦਾ ਸੀ। ਜਦੋਂ ਰਿਤਵਿਕ ਕਟਕ ਨੂੰ ਗਰੀਬੀ ਨੇ ਨੱਪ ਲਿਆ ਤਾਂ ਉਹ ਆਪਣੀ ਨਿਰਾਸ਼ਤਾ ਨੂੰ ਸ਼ਰਾਬ 'ਚ ਡੋਬਣ ਲੱਗ ਪਿਆ ਸੀ। ਉਹਦੀ ਪ੍ਰਤਿਭਾ ਨੂੰ ਬਚਾਉਣ ਦੇ ਉਪਰਾਲੇ ਵਜੋਂ 1961 ਵਿੱਚ ਉਹਨੂੰ ਇੰਸਟੀਚਿਊਟ ਵਿੱਚ ਡਾਇਰੈਕਟਰ ਦਾ ਅਹੁਦਾ ਦੇ ਦਿੱਤਾ ਗਿਆ ਸੀ। ਪਰ ਉਹਦੀ ਸ਼ਰਾਬ ਪੀਣ ਦੀ ਆਦਤ ਫਿਰ ਵੀ ਛੁੱਟੀ ਨਹੀਂ ਸੀ। ਰਿਤਵਿਕ ਕਟਕ ਦੀ ਪ੍ਰਤਿਭਾ ਦੀ ਲਾਗ ਉੱਥੇ ਕਿਸੇ ਨੂੰ ਨਹੀਂ ਸੀ ਲੱਗੀ। ਉਹਦੀ ਗਰੀਬੀ ਨੇ ਉਹਦੀ ਪ੍ਰਤਿਭਾ ਸਮੇਂ ਜਿਹੜਾ ਅੜਿੱਕਾ ਡਾਇਆ ਸੀ, ਉਹਦੀ ਪੀੜ ਵੀ ਕਿਸੇ ਤੱਕ ਨਹੀਂ ਸੀ ਪਹੁੰਚੀ। ਪਰ ਸ਼ਰਾਬ ਦੀ ਲਾਗ ਉੱਥੋਂ ਦੇ ਦਿਖਾਵੇ ਦੇ ਬੁੱਧੀਜੀਵੀਆਂ ਤੱਕ ਪਹੁੰਚ ਗਈ ਸੀ। ਸੁਹੇਲ ਨੇ ਅੱਗੇ ਹੋ ਕੇ ਥੜੇ ਨੂੰ ਹੱਥ ਲਾਇਆ ਅਤੇ ਫਿਰ ਮੱਥੇ ਨੂੰ ਛੁਆ ਲਿਆ। ਸਦਰ ਦਰਵਾਜ਼ੇ 'ਤੇ ਪਹੁੰਚ ਕੇ ਸੁਹੇਲ ਨੇ ਆਖਰੀ ਸਲਾਮ ਕਹਿ ਦੇਣਾ ਸੀ, ਪਰ ਰਿਸ਼ਤਿਆਂ ਦੇ ਧਾਗੇ ਨੂੰ ਇੱਕ ਝਟਕੇ ਨਾਲ ਤੋੜ ਦੇਣਾ ਇੰਨਾ ਆਸਾਨ ਨਹੀਂ ਸੀ। ਉੱਥੇ ਅਬਦੁਲ ਰਹਿਮਾਨ ਖੜਾ ਸੀ। ਤੋਰਨ ਆਏ ਦੋਸਤ ਵੀ ਉੱਥੋਂ ਤੱਕ ਪਹੁੰਚ ਕੇ ਰੁਕ ਗਏ। ਭਾਵੁਕਤਾ ਦੇ ਬੱਦਲ ਕੁਝ ਹੋਰ ਸੰਘਣੇ ਹੋ ਗਏ। ਉਹਨਾਂ ਦੀਆਂ ਗੱਲਾਂ ਨੇ ਚੁੱਪ ਦਾ ਝੁੰਬਲ ਮਾਟਾ ਮਾਰ ਲਿਆ। ਸੁਹੇਲ ਨੇ ਤੁਰੀ ਜਾਂਦੀ ਟੈਕਸੀ ਵਿੱਚੋਂ ਪਿੱਛੇ ਭੌਂ ਕੇ ਵੇਖਿਆ। ਉਹਦੇ ਦੋਸਤ ਕੁਝ ਕਦਮ ਤੁਰ ਕੇ ਚੱਡੇ ਦੀ ਕੈਫੇਟੇਰੀਆ ਵੈਨ ਤੱਕ ਆ ਗਏ ਸਨ। ਉਹਨਾਂ ਸੁਹੇਲ ਲਈ ਹੱਥ ਹਿਲਾਇਆ ਸੀ। ਅਬਦੁਲ ਰਹਿਮਾਨ ਨੇ ਸੁਹੇਲ ਲਈ ਹੱਥ ਨਹੀਂ ਸੀ ਹਿਲਾਇਆ। ਉੱਥੇ ਕੋਈ ਖਲੋਤਾ ਰਿਹਾ ਸੀ ਜਿੱਥੇ ਉਹ ਸੁਹੇਲ ਨੂੰ ਪਹਿਲੀ ਵਾਰੀ ਮਿਲਿਆ ਸੀ। ਫਰਕ ਬਸ ਇੰਨਾ ਕੋਈ ਸੀ ਕਿ ਇੱਕ ਵਾਰ ਉਹਨੇ ਲੰਮਾ ਸੂਟਾ ਖਿੱਚ ਕੇ ਸਿਗਰਟ ਦਾ ਗੁੱਲ ਨਹੀਂ ਸੀ ਝਾੜਿਆ। ਮੁੰਬਈ ਵਿੱਚ ਵਕਤ ਸੁਹੇਲ ਨੂੰ ਉਡੀਕਦਾ ਸੀ। ਕੌਣ ਜਾਣੇ ਉੱਥੇ ਵਕਤ ਉਹਦੇ ਲਈ ਥਾਲੀ ਵਿੱਚ ਕੀ ਪਰੋਸ ਕੇ ਬੈਠਾ ਹੋਵੇ। ਵਕਤ ਨੇ ਉਹ ਥਾਲੀ ਢੱਕੀ ਹੋਈ ਸੀ। ਧੰਨਵਾਦ।